अवगुण मंजन गुण रव है, मन सुख वसै आए पौड़ी। आपे आप वरतदा, आप ताड़ी लाई आना, आपे ही उपदेश दा, गुरमुख पति आई आना। एक आपे उजड़ पाए आना, एक भगती लाए आना। जैसे आप बुझाए सो बुझसी, आपे नाए लाई आना। नानक नाम ते आईऐ, सच्ची वड्याई। वाह वाह सच्चे पातशाह, तू सच्ची नाई। सौदा राम कली की वार, महला पंजवा। एक ओंकार सतगुर प्रसाद। श्लोक महला पंजवा। जैसा सतगुर सुनीदा, तैसो ही मैं डीठ। विछड़िया मेले प्रभु, हर दरगह का बसीठ। हर नामो मंत्र दृढ़ाएंदा, कट्टे होमै रोग। नानक सतगुर तना मिलाया, जना तुरे पया संजोग। महला पंजवा। एक सज्जन सब सज्जना, एक वैरी सब वाद। गुरपूरै दे खालिया, विण नावै सब बाद। साकत दुरजन भरमिया, जो दूजे लगै। साकत दुरजन भरमिया, जो लगै दूजै साध। जन नानक हर प्रभ बुझिया, गुर सतगुर कै प्रसाद। पौड़ी। थटन हारै थाट, आपे ही थटिया। आपे पूरा साहू, आपे ही खटिया। आपे कर पसार, आपे रंग रटिया। कुदरत कीम ना पाए, अलख ब्रह मटिया। अगम अथाह बेअंत, परै परटिया। आपे वड पात साहू, आप वजीर रटिया। कोई ना जानै कीम, केवड मटिया। सच्चा साहिब आप, गुरमुख प्रगटिया। श्लोक महला पंजवा। सुन सज्जन प्रीतम मेरिया, मैं सतगुर देहो दिखाल। हौ तिस देवा मन अपना, नित हृदय रखा संभाल। इकस सतगुर बाहरा, त्रिग जीवन संसार। जन नानक सतगुर तना मिलायोन, जन सद ही वरतै नाल। महला पंजवा। मेरे अंतर लोचा मिलन की, क्यों पावा प्रभ तोहे। कोई सज्जन कोई ऐसा सज्जन लोड़ लहो, जो मेले प्रीतम मोहे। गुरपूरै मिलाया, जत देखा तत सोए। जन नानक सो प्रभ सेविया, तिस जेवड़ अवर ना कोय। पौड़ी। देवण हार दातार, कित मुख सा लाहीऐ। जिस रखै कृपा धार, रिजक समाहीऐ। कोई ना किसही वस, सबना एक धार। पाले बालक वाग, दे कै आप कर। करदा अनद बिनोद, किशु ना जानीऐ। सर्ब धार समरथ, हों तिस कुर्बानीऐ। गाइए रात दिनंता, गावण जोगिया। जो गुर की पैरी पाही, तिनी हर रस भोगिया। श्लोक महला पंजवा। भीड़ों मोकलाई कीती आना, सब रखे कुटुंबै नाल। कारज आप सवारे आना, सो प्रभ सदा सुभाल। प्रभ मात पिता कंठ लाए दा, लाहुड़े बालक पाल। दयाल होए सब जी अजंतर, हर नानक नदर निहाल। महला पंजवा। विण तुध होर जे मंगणा, सिर दुखां कै दुख। देह नाम संतोखिया,
ਉਤਰੈ ਮਨ ਕੀ ਭੁੱਖ। ਗੁਰ ਵਣ ਤਿਣ ਹਰਿਆ ਕੀਤਿਆ, ਨਾਨਕ ਕਿਆ ਮਨੁੱਖ। ਪੌੜੀ ਸੋ ਐਸਾ ਦਾਤਾਰ ਮਨਹੁ ਨਾ ਵੀਸਰੈ, ਘੜੀ ਨਾ ਮੋਹਤ ਚਸਾ ਤਿਸ ਬਿਨ ਨਾ ਸਰੈ। ਅੰਤਰ ਬਾਹਰ ਸੰਗ ਕਿਆ ਕੋ ਲੋਕ ਕਰੈ, ਜਿਸ ਪਤ ਰਖੈ ਆਪ ਸੋ ਭਵ ਜਲ ਤਰੈ। ਭਗਤ ਗਿਆਨੀ ਤਪਾ ਜਿਸ ਕਿਰਪਾ ਕਰੈ, ਸੋ ਪੂਰਾ ਪ੍ਰਧਾਨ ਜਿਸਨੋ ਬਲ ਧਰੈ। ਜਿਸ ਹਜਰਾਏ ਆਪ ਸੋਈ ਅਜਰ ਜਰੈ, ਤਿਸ ਹੀ ਮਿਲਿਆ ਸੱਚ ਮੰਤਰ ਗੁਰ ਮਨ ਧਰੈ। ਸ਼ਲੋਕ ਮਹੱਲਾ ਪੰਜਵਾ। ਧਨ ਸੂ ਰਾਗ ਸੁਰੰਗੜੀ ਆਲਾਪਤ ਸਭ ਤਿਖ ਜਾਏ। ਧਨ ਸੋ ਜੰਤ ਸੁਹਾਵੜੀ ਜੋ ਗੁਰਮੁਖ ਜਪਦੇ ਨਾਉ। ਜਿਨੀ ਇੱਕ ਮਨ ਇੱਕ ਆਰਾਧਿਆ ਤਿਨ ਸਦਬਲ ਹਾਰੈ ਜਾਉ। ਤਿਨ ਕੀ ਧੂੜ ਹਮ ਬਾਂਸ ਦੇ ਕਰਮੀ ਪੱਲੇ ਪਾਏ। ਜੋ ਰਤੇ ਰੰਗ ਗੋਬਿੰਦ ਕੈ ਹੋਂ ਤਨ ਬਲਹਾਰੈ ਜਾਉ। ਆਖਾ ਬਿਰਥਾ ਜੀ ਕੀ ਹਰ ਸੱਜਣ ਮਿਲ ਲਹਰਾਏ। ਗੁਰ ਪੂਰੈ ਮੇਲ ਆਇਆ ਜਨਮ ਮਰਨ ਦੁਖ ਜਾਏ। ਜਨ ਨਾਨਕ ਪਾਇਆ ਅਗਮ ਰੂਪ ਅਨੰਤ ਨ ਕਾਹੂ ਜਾਏ। ਮਹੱਲਾ ਪੰਜਵਾ। ਧਨ ਸੋ ਵੇਲਾ ਘੜੀ ਧਨ, ਧਨ ਮੂਰਤ ਪਲਸਾਰ। ਧਨ ਸੋ ਦਿਨ ਸਸੰਜੋਗੜਾ ਜਿਤ ਡਿਠਾ ਗੁਰ ਦਰਸਾਰ। ਮਨ ਕੀ ਇੱਛਾ ਪੂਰੀਆ ਹਰ ਪਾਇਆ ਅਗਮ ਅਪਾਰ। ਹਉਮੈ ਟੁੱਟਾ ਮੋਹੜਾ ਇੱਕ ਸੱਚ ਨਾਮ ਆਧਾਰ। ਜਨ ਨਾਨਕ ਲੱਗਾ ਸੇਵ ਗੁਰ, ਜਨ ਨਾਨਕ ਲੱਗਾ ਸੇਵ ਹਰ। ਉਦਰਿਆ ਸਗਲ ਸੰਸਾਰ। ਪੌੜੀ ਸਿਫਤ ਸਲਾਹਣ ਭਗਤ ਵਿਰਲੇ ਦਿੱਤੀ ਅੰਨ। ਸੌਪੈ ਜਿਸ ਭੰਡਾਰ ਫਿਰ ਪੁੱਛ ਨਾ ਲੀਤੀ ਅੰਨ। ਜਿਸਨੋ ਲੱਗਾ ਰੰਗ ਸੇ ਰੰਗ ਰਤਿਆ। ਉਹਨਾਂ ਏਕੋ ਨਾਮ ਆਧਾਰ ਏਕਾ ਉਨ ਭਤਿਆ। ਉਹਨਾਂ ਪਿੱਛੇ ਜਗ ਪੁੰਚੈ ਭੋਗਾਈ। ਉਹਨਾਂ ਪਿਆਰਾ ਰੱਬ ਉਹਨਾਂ ਹਾ ਜੋਗਾਈ। ਜਿਸ ਮਿਲਿਆ ਗੁਰਿਆਏ ਤਿਨ ਪ੍ਰਭ ਜਾਣਿਆ। ਹਉ ਬਲਹਾਰੀ ਤਿਨ ਜੇ ਖਸਮੈ ਭਾਣਿਆ। ਸ਼ਲੋਕ ਮਹੱਲਾ ਪੰਜਵਾ। ਹਰ ਇੱਕ ਸੈ ਨਾਲ ਮੈਂ ਦੋਸਤੀ, ਹਰ ਇੱਕ ਸੈ ਨਾਲ ਮੈਂ ਰੰਗ। ਹਰ ਇੱਕੋ ਮੇਰਾ ਸੱਜਣੋ, ਹਰ ਇੱਕ ਸੈ ਨਾਲ ਮੈਂ ਸੰਗ। ਹਰ ਇੱਕ ਸੈ ਨਾਲ ਮੈਂ ਗੋਸਟੇ, ਮੋਹ ਮੈਲਾ ਕਰੈ ਨਾ ਭੰਗ। ਜਾਣੈ ਬਿਰਥਾ ਜੀ ਕੀ ਕਦੇ ਨਾ ਮੋੜੈ ਰੰਗ। ਹਰ ਇੱਕੋ ਮੇਰਾ ਮਸਲਤੀ, ਭੰਨਣ ਘੜਨ ਸਮਰੱਥ। ਹਰ ਇੱਕੋ ਮੇਰਾ ਦਾਤਾਰ ਹੈ, ਸਿਰ ਦਾਤਿਆ ਜਗ ਹੱਥ। ਹਰ ਇੱਕ ਸੈ ਦੀ ਮੈਂ ਟੇਕ ਹੈ, ਜੋ ਸਿਰ ਸਭਨਾ ਸਮਰੱਥ। ਸਤਿਗੁਰ ਸੰਤ ਮਿਲਾਇਆ, ਮਸਤਕ ਧਰ ਕੈ ਹੱਥ। ਵੱਡਾ ਸਾਹਿਬ ਗੁਰੂ ਮਿਲਾਇਆ, ਜਿਨ ਤਾਰਿਆ ਸਗਲ ਜਗਤ। ਮਨ ਕੀ ਇੱਛਾ ਪੂਰੀਆ, ਪਾਇਆ ਧੁਰ ਸੰਜੋਗ। ਨਾਨਕ ਪਾਇਆ ਸਚ ਨਾਮ, ਸਦ ਹੀ ਭੋਗੇ ਭੋਗ। ਮਹੱਲਾ ਪੰਜਵਾ। ਮਨ ਮੁਖਾ ਘੇਰੀ ਦੋਸਤੀ, ਮਾਇਆ ਕਾਸਨ ਬੰਦ। ਵੇਖਦਿਆਂ ਹੀ ਭੱਜ ਜਾਨ, ਕਦੇ ਨ ਪਾਇਨ ਬੰਦ। ਜਿਚਰ ਪਹਿਨਨ ਖਾਵਨੇ, ਤਿਚਰ ਰੱਖਨ ਗੰਢ। ਜਿਤ ਦਿਨ ਕਿਛ ਨਾ ਹੋਵਈ, ਤਿਤ ਦਿਨ ਬੋਲਨ ਗੰਧ। ਜੀ ਕੀ ਸਾਰ ਨ ਜਾਣਨੀ, ਮਨ ਮੁਖ ਅਗਿਆਨੀ ਅੰਧ। ਕੂੜਾ ਗੰਢ ਨ ਚੱਲਾਈ, ਚਿੱਕੜ ਪੱਥਰ ਬੰਦ। ਅੰਧੇ ਆਪ ਨ ਜਾਣਨੀ, ਫਕੜ ਪਿਟਨ ਧੰਦ। ਝੂਠੈ ਮੋਹਿ ਲਪਟਾਇਆ, ਹਉ ਹਉ ਕਰਤ ਬਿਹੰਦ। ਕਿਰਪਾ ਕਰੇ ਜਿਸ ਆਪਣੀ, ਧੁਰ ਪੂਰਾ ਕਰਮ ਕਰੇ।
ਜਨ ਨਾਨਕ ਸੇ ਜਨ ਉਪਰੇ, ਜੋ ਸਤਿਗੁਰ ਸਰਣ ਪਰੇ। ਪੌੜੀ। ਜੋ ਰਤੇ ਦੀਦਾਰ ਸੇਈ ਸੱਚ ਹਾਕ, ਜਿਨੀ ਜਾਤਾ ਖਸਮ ਕਿਉ ਲੱਭੈ ਤਨਾ ਖਾਕ। ਮਨ ਮੈਲਾ ਵੇਕਾਰ ਹੋਵੈ ਸੰਗ ਪਾਕ, ਦਸੈ ਸੱਚਾ ਮਹਲ ਖੁੱਲੇ ਭਰਮ ਤਾਕ। ਜਸਹਿ ਖਾਲੇ ਮਹਿਲ ਤਿਸ ਨਾ ਮਿਲੈ ਧਾਕ, ਮਨ ਤਨ ਹੋਏ ਨਿਹਾਲ ਬਿੰਦਕ ਨਜ਼ਰ ਝਾਕ। ਮਨ ਤਨ ਹੋਏ ਨਿਹਾਲ ਬਿੰਦਕ ਨਦਰ ਝਾਕ। ਨੌ ਨਿਧ ਨਾਮ ਨਿਧਾਨ ਗੁਰ ਕੈ ਸ਼ਬਦ ਲਾਗ, ਤਿਸੈ ਮਿਲੈ ਸੰਤ ਖਾਕ। ਮਸਤਕ ਜਿਸੈ ਭਾਗ। ਸ਼ਲੋਕ ਮਹੱਲਾ ਪੰਜਵਾ। ਹਰਿ ਰਾਖੀ ਕੂ ਸਚ ਮੈਨ ਸੁਣਾਈ, ਜੋ ਤੋ ਕਰੈ ਉਦਾਹਰਣ। ਸੁੰਦਰ ਬਚਨ ਤੁਮ ਸੁਣੋ ਸ਼ਬੀਲੀ, ਫਿਰ ਤੈਂਡਾ ਮਨ ਸਾਧਾਰਣ। ਦੁਰਜਨ ਸੇਤੀ ਨਿਹੁ ਰਚਾਇਓ, ਦਸ ਵਿਖਾਂ ਮੈਂ ਕਾਰਣ। ਊਣੀ ਨਾਹੀ ਝੂਣੀ ਨਾਹੀ, ਨਾਹੀ ਕਿਸੈ ਵਹੂਣੀ। ਫਿਰ ਸ਼ੈਲ ਸ਼ਬੀਲਾ ਛੱਡ ਗਵਾਇਓ, ਦੁਰਮਤ ਕਰਮ ਵਹੂਣੀ। ਨਾ ਹੋਂ ਭੁੱਲੀ ਨਾ ਹੋਂ ਚੁੱਕੀ, ਨਾ ਮੈਂ ਨਾਹੀ ਦੋਸਾ। ਜਿਤਹ ਲਾਈ ਤਿਤਹ ਲੱਗੀ, ਤੂੰ ਸੁਣ ਸੱਚ ਸੰਦੇਸਾ। ਸਾਈ ਸੁਹਾਗਣ ਸਾਈ ਭਾਗਣ, ਜੈ ਪਿਰ ਕਿਰਪਾ ਧਾਰੀ। ਪਿਰ ਔਗਣ ਤਿਸ ਕੇ ਸਭ ਗਵਾਏ, ਗਲ ਸੇਤੀ ਲਾਏ ਸਵਾਰੀ। ਕਰਮਹੀਣ ਧਨ ਕਰੈ ਬੇਨੰਤੀ, ਕਦ ਨਾਨਕ ਆਵੈ ਵਾਰੀ। ਸਭ ਸੁਹਾਗਣ ਮਾਨ ਹਰਲਿਆ, ਇਕ ਦੇਵਹੁ ਰਾਤ ਮੁਰਾਰੀ। ਮਹੱਲਾ ਪੰਜਵਾ। ਕਾਹੇ ਮਨ ਤੂ ਡੋਲਤਾ, ਹਰ ਮਨਸਾ ਪੂਰਨ ਹਾਰ। ਸਤਿਗੁਰ ਪੁਰਖ ਧਿਆਏ ਤੂ, ਸਭ ਦੁੱਖ ਵਿਸਾਰਨ ਹਾਰ। ਹਰ ਨਾਮਾ ਆਰਾਧ ਮਨ, ਸਭ ਕਿਲ ਵਿਖ ਜਾਹੇ ਵਿਕਾਰ। ਜਿਨ ਕਾ ਪੂਰਬ ਲਿਖਿਆ, ਤਿਨ ਰੰਗ ਲੱਗਾ ਨਿਰੰਕਾਰ। ਓਨੀ ਛੱਡਿਆ ਮਾਇਆ ਸੁਆਵੜਾ, ਧਨ ਸੰਚਿਆ ਨਾਮ ਅਪਾਰ। ਅਠੇ ਪਹਿਰ ਇਕ ਤੈ ਲਿਵੈ, ਮੰਨੇਨ ਹੁਕਮ ਅਪਾਰ। ਜਨ ਨਾਨਕ ਮੰਗੈ ਦਾਨ ਏਕ, ਦੇਹੁ ਦਰਸ ਮਨ ਪਿਆਰ। ਪੌੜੀ। ਜਿਸ ਤੂੰ ਆਵਹਿ ਚਿਤ, ਤਿਸਨੋ ਸਦਾ ਸੁਖ। ਜਿਸ ਤੂੰ ਆਵਹਿ ਚਿਤ, ਤਿਸ ਜਮ ਨਾਹਿ ਦੁਖ। ਜਿਸ ਤੂੰ ਆਵਹਿ ਚਿਤ, ਤਿਸ ਕੇ ਕਾੜਿਆ। ਜਿਸ ਦਾ ਕਰਤਾ ਮਿੱਤਰ, ਸਭ ਕਾਜ ਸਵਾਰਿਆ। ਜਿਸ ਤੂੰ ਆਵਹਿ ਚਿਤ, ਸੋ ਪ੍ਰਵਾਣ ਜਾਨਾ। ਜਿਸ ਤੂੰ ਆਵਹਿ ਚਿਤ, ਬਹੁਤਾ ਤਿਸ ਧਾਨਾ। ਜਿਸ ਤੂੰ ਆਵਹਿ ਚਿਤ, ਸੋ ਵੱਡ ਪਰਵਾਰਿਆ। ਜਿਸ ਤੂੰ ਆਵਹਿ ਚਿਤ, ਤਿਨ ਕੁਲ ਉਧਾਰਿਆ। ਸ਼ਲੋਕ ਮਹੱਲਾ ਪੰਜਵਾ। ਅੰਦਰੋਂ ਅੰਨਾ ਬਾਹਰੋਂ ਅੰਨਾ, ਕੂੜੀ ਕੂੜੀ ਗਾਵੈ। ਦੇਹੀ ਧੋਵੈ ਚੱਕਰ ਬਣਾਏ, ਮਾਇਆ ਨੂੰ ਬਹੁਤਾਵੈ। ਅੰਦਰ ਮੈਲ ਨ ਉਤਰੈ ਹਉਮੈ, ਫਿਰ ਫਿਰ ਆਵੈ ਜਾਵੈ। ਨੀਂਦ ਵਿਆਪਿਆ ਕਾਮ ਸੰਤਾਪਿਆ, ਮੁਖੋ ਹਰ ਹਰ ਕਹਾਵੈ। ਬੈਸਨੋ ਨਾਮ ਕਰਮ ਹੋ ਜੁਗਤਾ, ਤੋਹ ਕੁੱਟੇ ਕਿਆ ਫਲ ਪਾਵੈ। ਹੰਸਾਂ ਵਿੱਚ ਬੈਠਾ ਬੱਗ ਨਾ ਬਣਾਈ, ਨਿਤ ਬੈਠਾ ਮੱਛੀ ਨੂੰ ਤਾਰ ਲਾਵੈ। ਜਾ ਹੰਸ ਸਭਾ ਵਿਚਾਰ ਕਰ ਦੇਖਣਾ, ਤਾਂ ਬੱਗਾ ਨਾਲ ਜੋੜ ਕਦੇ ਨਾ ਆਵੈ। ਹੰਸਾ ਹੀਰਾ ਮੋਤੀ ਚੁਗਣਾ, ਬੱਗ ਡੱਡਾ ਭਾਲਣ ਜਾਵੈ। ਉਡਰਿਆ ਵਿਚਾਰਾ ਬਗੁਲਾ, ਮਤ ਹੋਵੈ ਮੰਝ ਲਖਾਵੈ। ਜਿਤ ਕੋ ਲਾਇਆ ਤਿਤ ਹੀ ਲਾਗਾ, ਕਿਸ ਦੋਸ ਦਿਚੈ ਜਾਂ ਹਰ ਏਵੈ ਭਾਵੈ। ਸਤਿਗੁਰ ਸਰਵਰ ਰਤਨੀ ਭਰਪੂਰੇ, ਜਿਸ ਪ੍ਰਾਪਤ ਸੋ ਪਾਵੈ। ਸਿੱਖ ਹੰਸ ਸਰਵਰ ਇਕੱਠੇ ਹੋਏ,
ਸਤਿਗੁਰ ਕੈ ਹੁਕਮ ਆਵੈ। ਰਤਨ ਪਦਾਰਥ ਮਾਨਕ ਸਰਵਰ ਭਰ ਪੂਰੇ। ਖਾਏ ਖਰਚ ਰਹੇ ਟੋਟ ਨਾ ਆਵੈ। ਸਰਵਰ ਹੰਸ ਦੂਰ ਨਾ ਹੋਈ। ਕਰਤੇ ਏਵੈ ਭਾਵੈ। ਜਨ ਨਾਨਕ ਜਿਸ ਦੇ ਮਸਤਕ ਭਾਗ ਧੁਰ ਲਿਖਿਆ। ਸੋ ਸਿੱਖ ਗੁਰੂ ਪਹਿਆਵੈ। ਆਪ ਤਰਿਆ ਕਟੰਬ ਸਭ ਤਾਰੇ। ਸਭਾ ਸ੍ਰਿਸ਼ਟ ਛਡਾਵੈ। ਮਹੱਲਾ ਪੰਜਵਾ। ਪੰਡਿਤ ਆਖਾਏ ਬਹੁਤੀ ਰਾਹੀ। ਕੋਰੜ ਮੋਠ ਜਨੇਹਾ। ਅੰਦਰ ਮੋਹ ਨਿਤ ਭਰਮ ਵਿਆਪਿਆ। ਤਿਸ ਟਸ ਨਾਹੀ ਦੇਹਾ। ਕੂੜੀ ਆਵੈ ਕੂੜੀ ਜਾਵੈ। ਮਾਇਆ ਕੀ ਨਿਤ ਜੋਹਾ। ਸੱਚ ਕਹੇ ਤਾਂ ਛੋਹੁ ਆਵੈ। ਅੰਤਰ ਬਹੁਤਾ ਰੋਹਾ। ਵਿਆਪਿਆ ਦੁਰਮਤ ਕੁਬੁੱਧ ਕਮੂੜਾ। ਮਨ ਲਾਗਾ ਤਿਸ ਮੋਹਾ। ਠੱਗੈ ਸੇਤੀ ਠੱਗ ਰਲ ਆਇਆ। ਸਾਥ ਪੇ ਇੱਕੋ ਜਿਹਾ। ਸਤਿਗੁਰ ਸਰਾਫ ਨਦਰੀ ਵਿੱਚ ਦੋ ਕੱਢੈ। ਤਾਂ ਉਗੜ ਆਇਆ ਲੋਹਾ। ਬਹੁ ਤੇਰੀ ਥਾਈ ਰਲਾਏ ਰਲਾਏ ਦਿੱਤਾ ਉਗੜਿਆ। ਪੜਦਾ ਅੱਗੇ ਆਏ ਖਲੋਹਾ। ਸਤਿਗੁਰ ਕੀ ਜੇ ਸਰਣੀ ਆਵੈ। ਫਿਰ ਮਨੂਰਹ ਕੰਚਨ ਹੋਹਾ। ਸਤਿਗੁਰ ਨਿਰਵੈਰ ਪੁੱਤਰ ਸਤਰ ਸਮਾਨੇ। ਔਗਣ ਕੱਟੇ ਕਰੇ ਸੁਧ ਦੇਹਾ। ਨਾਨਕ ਜਿਸ ਧੁਰ ਮਸਤਕ ਹੋਵੈ ਲਿਖਿਆ। ਤਿਸ ਸਤਿਗੁਰ ਨਾਲ ਸਨੇਹਾ। ਅੰਮ੍ਰਿਤ ਬਾਣੀ ਸਤਿਗੁਰ ਪੂਰੇ ਕੀ। ਜਿਸ ਕਿਰਪਾਲ ਹੋਵੈ ਤਿਸ ਹਿਰਦੈ ਵਸੇਹਾ। ਆਵਣ ਜਾਣਾ ਤਿਸ ਕਾ ਕਟੀਐ। ਸਦਾ ਸਦਾ ਸੁਖ ਹੋਹਾ। ਪੌੜੀ। ਜੋ ਤੁਧ ਭਾਣਾ ਜੰਤ ਸੋ ਤੁਧ ਬੁੱਝਾਈ। ਜੋ ਤੁਧ ਭਾਣਾ ਜੰਤ ਸੋ ਦਰਗਹਿ ਸਿਜਾਈ। ਜਿਸਨੋ ਤੇਰੀ ਨਦਰ ਹਉਮੈ ਤਿਸ ਗਈ। ਜਿਸਨੋ ਤੂੰ ਸੰਤੁਸ਼ਟ ਕਲਮਲ ਤਿਸ ਖਾਈ। ਜਿਸ ਕੈ ਸੁਆਮੀ ਵੱਲ ਨਿਰਭਉ ਸੋ ਭਈ। ਜਿਸਨੋ ਤੂੰ ਕਿਰਪਾਲ ਸੱਚਾ ਸੋ ਥਿਆਈ। ਜਿਸਨੋ ਤੇਰੀ ਮਇਆ ਨਾ ਪੋਹੈ ਅਗਨਾਈ। ਤਿਸਨੋ ਸਦਾ ਦਇਆਲ ਜਿਨ ਗੁਰ ਤੇ ਮਤ ਲਈ। ਸ਼ਲੋਕ ਮਹੱਲਾ ਪੰਜਵਾ। ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ। ਸਦਾ ਸਦਾ ਜਪੀ ਤੇਰਾ ਨਾਮ। ਸਤਿਗੁਰ ਪਾਏ ਪੈ ਮਨ ਤਨ ਅੰਤਰ ਵਸ। ਦੁਖਾ ਨਾਸ ਹੋਏ। ਹੱਥ ਦੇ ਆਪ ਰਖ ਵਿਆਪੈ ਭਉ ਨਾ ਕੋਏ। ਗੁਣ ਗਾਵਾਂ ਦਿਨ ਰੈਣ ਏਤੈ ਕੰਮ ਲਾਈ। ਸੰਤ ਜਨਾ ਕੈ ਸੰਗ ਹਉਮੈ ਰੋਗ ਜਾਏ। ਸਰਬ ਨਿਰੰਤਰ ਖਸਮ ਏਕੋ ਰਵ ਰਹਿਆ। ਗੁਰ ਪ੍ਰਸਾਦੀ ਸੱਚ ਸੱਚੋ ਸੱਚ ਲਹਿਆ। ਦਇਆ ਕਰੋ ਦਇਆਲ ਆਪਣੀ ਸਿਫਤ ਦੇਹੁ। ਦਰਸ਼ਨ ਦੇਖ ਨਿਹਾਲ ਨਾਨਕ ਪ੍ਰੀਤ ਏਹ। ਮਹੱਲਾ ਪੰਜਵਾ। ਏਕੋ ਜਪੀਐ ਮਨੈ ਮਾਹੇ। ਇਕਸ ਕੀ ਸਰਣਾਈ। ਇਕਸ ਸਿਉ ਕਰ ਪਿਰਹੜੀ। ਦੂਜੀ ਨਾਹੀ ਜਾਈ। ਇੱਕੋ ਦਾਤਾ ਮੰਗੀਐ ਸਭ ਕੁਛ ਪੱਲੇ ਪਾਈ। ਮਨ ਤਨ ਸਾਸ ਗਰਾਸ ਪ੍ਰਭ ਇੱਕੋ ਇੱਕ ਧਿਆਈ। ਅੰਮ੍ਰਿਤ ਨਾਮ ਨਿਧਾਨ ਸੱਚ ਗੁਰਮੁਖ ਪਾਇਆ ਜਾਈ। ਵਡਭਾਗੀ ਤੇ ਸੰਤ ਜਨ ਜਨ ਮਨ ਉਠਾ ਆਈ। ਜਲ ਥਲ ਮਹੀਲ ਰਵ ਰਹਿਆ ਦੂਜਾ ਕੋਈ ਨਾਹੀ। ਨਾਮ ਧਿਆਈ ਨਾਮ ਉਚਰਾ ਨਾਨਕ ਖਸਮ ਰਜਾਏ। ਪੌੜੀ। ਜਿਸਨੋ ਤੂੰ ਰਖਵਾਲਾ ਮਾਰੇ ਤਿਸ ਕੌਣ। ਜਿਸਨੋ ਤੂੰ ਰਖਵਾਲਾ ਜਿਤਾ ਤਨੈ ਭੈਣ। ਜਿਸਨੋ ਤੇਰਾ ਅੰਗ ਤਿਸ ਮੁਖ ਉਜਲਾ। ਜਿਸਨੋ ਤੇਰਾ ਅੰਗ ਸੋ ਨਿਰਮਲੀ ਹੂੰ ਨਿਰਮਲਾ। ਜਿਸਨੋ ਤੇਰੀ ਨਦਰ ਨਾ ਲੇਖਾ ਪੁੱਛੀਐ। ਜਿਸਨੋ ਤੇਰੀ ਖੁਸ਼ੀ ਤਿਨ ਨੌ ਨਿਧ ਪੁੰਚੀਐ। ਜਿਸਨੋ ਤੂੰ ਪ੍ਰਭ ਵੱਲ ਤਿਸ ਕਿਆ ਮੋਹ ਛੰਦਗੀ। ਜਿਸਨੋ ਤੇਰੀ ਮਿਹਰ ਸੋ ਤੇਰੀ ਬੰਦਗੀ। ਸ਼ਲੋਕ ਮਹੱਲਾ ਪੰਜਵਾ। ਹੋ ਕਿਰਪਾਲ ਸੁਆਮੀ ਮੇਰੇ ਸੰਤਾਂ ਸੰਗ ਵਿਹਾਵੇ। ਤੁਧਹੁ ਭੁੱਲੇ ਸੇ ਜਮ ਜਮ ਮਰਦੇ।
ਤਿਨ ਕਦੇ ਨ ਚੁੱਕਨ ਹਾਵੇ। ਮਹੱਲਾ ਪੰਜਵਾ। ਸਤਿਗੁਰ ਸਿਮਰਹੁ ਆਪਣਾ ਘਟ ਅਵ ਘਟ ਘਟ ਘਾਟ। ਹਰ ਹਰ ਨਾਮ ਜਪੰਤਿਆ ਕੋਈ ਨ ਬੰਧੈ ਵਾਟ। ਪੌੜੀ। ਤਥੈ ਤੂੰ ਸਮਰੱਥ ਜਿਥੈ ਕੋਇ ਨਾਹੀ। ਉਥੈ ਤੇਰੀ ਰਖ ਅਗਨੀ ਉਦਰ ਮਾਹੀ। ਸੁਣ ਕੈ ਜਮ ਕੇ ਦੂਤ ਨਾਏ ਤੇਰੇ ਛੱਡ ਜਾਹੀ। ਭਾਉ ਜਲ ਬਿਖਮਸ ਗਾਹੋ ਗੁਰ ਸਬਦੀ ਪਾਰ ਪਾਹੀ। ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇ ਖਾਹੀ। ਕਲ ਮਹਿ ਹੋ ਪੋਨਾ ਗੁਣ ਗੋਵਿੰਦ ਗਾਹੀ। ਸਭ ਸੈਨੋ ਕਿਰਪਾਲ ਸੰਭਾਲੇ ਸਾਹੇ ਸਾਹੇ। ਬਿਰਥਾ ਕੋਈ ਨ ਜਾਏ ਜੇ ਆਵੈ ਤੁਧ ਆਹੀ। ਸ਼ਲੋਕ ਮਹੱਲਾ ਪੰਜਵਾ। ਦੂਜਾ ਤਿਸ ਨ ਬੁਝਾਏ ਹੋ ਪਾਰ ਬ੍ਰਹਮ ਨਾਮ ਦੇਹੁ ਆਧਾਰ। ਅਗਮਿ ਗੋਚਰ ਸਾਹਿਬ ਸਮਰੱਥ ਸੱਚ ਦਾਤਾਰ। ਤੂੰ ਨਿਹਚਲ ਨਿਰਵੈਰ ਸੱਚ ਸੱਚਾ ਤੁਧ ਦਰਬਾਰ। ਕੀਮਤ ਕਹਿਣ ਨ ਜਾਈਐ ਅੰਤ ਨ ਪਾਰਾਵਾਰ। ਪ੍ਰਭ ਛੂੜ ਹੋਰ ਜੇ ਮੰਗਣਾ ਸਭ ਵਿਖਿਆ ਰਸ ਛਾਰ। ਸੇ ਸੁਖੀਏ ਸੱਚ ਸਾਹਸੀ ਜਿਨ ਸੱਚਾ ਵਿਵਹਾਰ। ਜਿਨ੍ਹਾਂ ਲੱਗੀ ਪ੍ਰੀਤ ਪ੍ਰਭ ਨਾਮ ਸਹਿਜ ਸੁਖ ਸਾਰ। ਨਾਨਕ ਏਕਾ ਆਰਾਧੇ ਸੰਤਨ ਰੇਣਾਰ। ਮਹੱਲਾ ਪੰਜਵਾ। ਅਨੰਦ ਸੂਖ ਬਿਸਰਾਮ ਨਿਤ ਹਰਿ ਕਾ ਕੀਰਤਨ ਗਾਏ। ਅਵਰ ਸਿਆਣਪ ਛੱਡ ਦੇਹ ਨਾਨਕ ਉਦਰਸ ਨਾਏ। ਪੌੜੀ। ਨਾ ਤੂੰ ਆਵਹਿ ਵਾਸਾ ਬਹੁਤ ਕਣਾਵਣੇ। ਨਾ ਤੂੰ ਆਵਹਿ ਵਸ ਬੇਦ ਪੜਾਵਣੇ। ਨਾ ਤੂੰ ਆਵਹਿ ਵਸ ਤੀਰਥ ਨਹਾਈਐ। ਨਾ ਤੂੰ ਆਵਹਿ ਵਸ ਧਰਤੀ ਧਾਈਐ। ਨਾ ਤੂੰ ਆਵਹਿ ਵਸ ਕਿਤੈ ਸਿਆਣਪੈ। ਨਾ ਤੂੰ ਆਵਹਿ ਵਸ ਬਹੁਤਾ ਦਾਨ ਦੇ। ਸਭ ਕੋ ਤੇਰਾ ਵਸ ਅਗਮਿਆ ਗੋਚਰਾ। ਤੂੰ ਭਗਤਾਂ ਕੈ ਵਸ ਭਗਤਾ ਤਾਣ ਤੇਰਾ। ਸ਼ਲੋਕ ਮਹੱਲਾ ਪੰਜਵਾ। ਆਪੇ ਵੈਦ ਆਪ ਨਾਰਾਇਣ ਇਹ ਵੈਦ ਜੀ ਕਾ ਦੁਖ ਲਾਇਣ। ਗੁਰ ਕਾ ਸ਼ਬਦ ਅੰਮ੍ਰਿਤ ਰਸ ਖਾਇਣ। ਨਾਨਕ ਜਿਸ ਮਨ ਵਸੈ ਤਿਸ ਕੇ ਸਭ ਦੁਖ ਮਿਟਾਇਣ। ਮਹੱਲਾ ਪੰਜਵਾ। ਹੁਕਮ ਉਛਲੈ ਹੁਕਮੇ ਰਹੈ। ਹੁਕਮੇ ਦੁਖ ਸੁਖ ਸਮ ਕਰ ਸਹਾਇ। ਹੁਕਮੇ ਨਾਮ ਜਪੈ ਦਿਨ ਰਾਤ। ਨਾਨਕ ਜਿਸਨੋ ਹੋਵੈ ਦਾਤ। ਹੁਕਮ ਮਰੈ ਹੁਕਮੇ ਹੀ ਜੀਵੈ। ਹੁਕਮੇ ਆਨੰਦ। ਹੁਕਮੇ ਜਪੈ ਨਰੋਤਰ ਗੁਰਮੰਤ। ਹੁਕਮੇ ਆਵਣ ਜਾਣ ਰਹਾਈ। ਨਾਨਕ ਜਾ ਕੋ ਭਗਤੀ ਲਾਏ। ਪੌੜੀ। ਹਉ ਤਿਸ ਢਾਡੀ ਕੁਰਬਾਨ ਜੇ ਤੇਰਾ ਸੇਵਾਦਾਰ। ਹਉ ਤਿਸ ਢਾਡੀ ਬਲਹਾਰ ਜੇ ਗਾਵੈ ਗੁਣ ਅਪਾਰ। ਸੋ ਢਾਡੀ ਧਨ ਧਨ ਜਿਸ ਲੋੜੇ ਨਿਰੰਕਾਰ। ਸੋ ਢਾਡੀ ਭਾਗਠ ਜਿਸ ਸੱਚਾ ਦਵਾਰ ਬਾਰ। ਉਹ ਢਾਡੀ ਤੁਧ ਧਿਆਏ ਕਲਾਣੇ ਦਿਨ ਰੈਣਾਰ। ਮੰਗੈ ਅੰਮ੍ਰਿਤ ਨਾਮ ਨਾ ਆਵੇ ਕਦੇ ਹਾਰ। ਮੰਗੈ ਅੰਮ੍ਰਿਤ ਨਾਮ ਨਾ ਆਵੈ ਕਦੇ ਹਾਰ। ਕੱਪੜ ਭੋਜਨ ਸੱਚ ਰਹਿੰਦਾ ਲਿਵੈ ਧਾਰ। ਸੋ ਢਾਡੀ ਗੁਣਵੰਤ ਜਿਸਨੂੰ ਪ੍ਰਭ ਪਿਆਰ। ਸ਼ਲੋਕ ਮਹੱਲਾ ਪੰਜਵਾ। ਅੰਮ੍ਰਿਤ ਬਾਣੀ ਅਮਿਓ ਰਸ ਅੰਮ੍ਰਿਤ ਹਰਿ ਕਾ ਨਾਉ। ਮਨ ਤਨ ਹਿਰਦੈ ਸਿਮਰ ਹਰਿ ਆਠ ਪਹਿਰ ਗੁਣ ਗਾਉ। ਉਪਦੇਸ਼ ਸੁਣਹੁ ਤੁਮ ਗੁਰ ਸਿੱਖਹੁ ਸੱਚਾ ਇਹ ਸੁਆਉ। ਜਨਮ ਪਦਾਰਥ ਸਫਲ ਹੋਏ ਮਨ ਮਹਿ ਲਾਏ ਹੋ ਪਾਉ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਰਹਿਰਾਸ ਸਾਹਿਬ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹਲਾ ਪਹਿਲਾ।
ਦੁਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ। ਤੂੰ ਕਰਤਾ ਕਰਣਾ ਮੈਂ ਨਾਹੀ, ਜਾਹੂੰ ਕਰੀ ਨਾ ਹੋਈ। ਬਲਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ, ਲਖਿਆ ਰਹਾਓ। ਜਾਤ ਮਹਿ ਜੋਤ ਜੋਤ ਮਹਿ ਜਾਤਾ, ਕਲਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸੁਭਤ ਸਵਾਲਿਓ, ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕੁਛ ਕਰਨਾ ਸੋ ਕਰ ਰਹਿਆ। ਸੋਦਰ ਰਾਗ ਆਸਾ ਮਹਿਲਾ ਪਹਿਲਾ, ਇਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕਿਹਾ, ਸੋ ਘਰ ਕਿਹਾ, ਜਿਤ ਬੈ ਸਰਬ ਸਮਾਲੇ। ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣ ਹਾਰੇ। ਕੇਤੇ ਤੇਰੇ ਰਾਗ ਪ੍ਰੇਸਿਓ ਕਹੀਐ, ਕੇਤੇ ਤੇਰੇ ਗਾਵਣ ਹਾਰੇ। ਗਾਵਨ ਤੁਧਨੋ ਪਵਨ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਗਾਵਨ ਤੁਧਨੋ ਚਿਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ। ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ, ਸੋਹਣ ਤੇਰੇ ਸਦਾ ਸਵਾਰੇ। ਗਾਵਨ ਤੁਧਨੋ ਇੰਦਰ ਇੰਦਰਾਸਣ ਬੈਠੇ, ਦੇਵਤਿਆਂ ਦਰ ਨਾਲੇ। ਗਾਵਨ ਤੁਧਨੋ ਸਿਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ। ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਗਾਵਨ ਤੁਧਨੋ ਵੀਰ ਕਰਾਰੇ। ਗਾਵਨ ਤੁਧਨੋ ਪੰਡਤ ਪੜਨ ਰਖੀ ਸਰ, ਜੁਗ ਜੁਗ ਵੇਦਾ ਨਾਲੇ। ਗਾਵਨ ਤੁਧਨੋ ਮੋਹਣੀ ਆਮਨ ਮੋਹਨ, ਸੁਰਗ ਮਚ ਪਿਆਲੇ। ਗਾਵਨ ਤੁਧਨੋ ਰਤਨ ਪਾਏ ਤੇਰੇ, 68 ਤੀਰਥ ਨਾਲੇ। ਗਾਵਨ ਤੁਧਨੋ ਜੋਧ ਮਹਾਬਲ ਸੂਰਾ, ਗਾਵਨ ਤੁਧਨੋ ਖਾਣੀ ਚਾਰੇ। ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰੱਖੇ ਤੇਰੇ ਧਾਰੇ। ਸੇਈ ਤੁਧਨੋ ਗਾਵਨ, ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਤੁਧਨੋ ਗਾਵਨ, ਸੇ ਮੈਂ ਚਿਤ ਨਾਵਨ, ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸਚ ਸਾਹਿਬ, ਸਾਚਾ ਸਾਚੀ ਨਾਈ। ਹੈ ਪੀਓ ਸੀ ਜਾਇ ਨਾ ਜਾਸੀ, ਰਚਨਾ ਜਨ ਰਚਾਈ। ਰੰਗੀ ਰੰਗੀ ਭਾਤੀ ਕਰ ਕਰ, ਜਿਨਸੀ ਮਾਇਆ ਜਿਨੁ ਪਾਈ। ਕਰ ਕਰ ਦੇਖੈ ਕੀਤਾ ਆਪਣਾ, ਜਿਉ ਤਿਸਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ। ਸੋ ਪਾਤਸ਼ਾਹੋ ਸ਼ਾਹ ਪਤ ਸਾਹਿਬ, ਨਾਨਕ ਰਹਿਣ ਰਜਾਈ। ਆਸਾ ਮਹਿਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ, ਗਹਿਰ ਗੰਭੀਰਾ, ਗੁਣੀ ਗਹੀਰਾ। ਕੋਈ ਨਾ ਜਾਣੈ ਤੇਰਾ ਕੀਤਾ, ਕੇਵੜ ਚੀਰਾ ਰਹਾਓ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰੂ ਗੁਰਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆਂ, ਸਿੱਧਾ ਪੁਰਖਾਂ ਕੀਆਂ ਵਡਿਆਈਆਂ। ਤੁਧ ਮਨ ਸਿੱਧੀ ਕਨੈ ਨਾ ਪਾਈਆਂ, ਕਰਮ ਬਿਲੈ ਨਾਹੀ ਠਾਕ ਰਹਾਈਆਂ। ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ। ਜਿਸ ਤੂੰ ਦੇ ਤਿਸੈ ਕਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ। ਆਸਾ ਮਹਿਲਾ ਪਹਿਲਾ। ਆਖਾਂ ਜੀਵਾਂ ਵਿਸਰੈ ਮਰ ਜਾਓ, ਆਖਣ ਓਕਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਤ ਭੂਖੈ ਖਾਏ ਚਲੀ ਹੈ ਦੁਖ। ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚਾ ਨਾਇ ਰਹਾਓ। ਸਾਚੇ ਨਾਮ ਕੀ ਦਿਲ ਵਡਿਆਈ, ਆਖ ਤਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੈ ਘਾਟ ਨਾ ਜਾਏ। ਨਾ ਉਹ ਮਰੈ ਨਾ ਹੋਵੈ ਸੋਗ, ਦੇਂਦਾ ਰਹਿ ਨਾ ਚੁਕੈ ਭੋਗ। ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਜੇ ਵਡਾਵ ਤੇਵੜ ਤੇਰੀ ਦਾਤ, ਜਿਨ ਦਿਨ ਕਰਕੇ ਕੀਤੀ ਰਾਤ। ਖਸਮ ਵਿਸਾਰੈ ਤੇ ਕਮ ਜਾਤ, ਨਾਨਕ ਨਾਵੈ ਬਾਜ ਸਨਾਤ। ਰਾਗ ਗੁਜਰੀ ਮਹਿਲਾ ਚੌਥਾ। ਹਰ ਕੇ ਜਨ ਸਤਿਗੁਰ ਸਤਿਪੁਰਖਾ, ਬਿਨੋ ਕਰੋ ਗੁਰ ਪਾਸ। ਹਮ ਕੀਰੇ ਕਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ। ਮੇਰੇ ਮੀਤ ਗੁਰਦੇਵ, ਮੋਕੋ ਰਾਮ ਨਾਮ ਪ੍ਰਗਾਸ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਿ ਰਾਸ ਰਹਾਉ।
ਹਰ ਜਨ ਕੇ ਵਡ ਭਾਗ ਵਡੇਰੇ, ਜਿਨ ਹਰ ਹਰ ਸ਼ਰਧਾ ਹਰ ਪਿਆਸ। ਹਰ ਹਰ ਨਾਮ ਬਲੈ ਤ੍ਰਿਪਤਾ ਸਹਿ, ਮਿਲ ਸੰਗਤ ਗੁਣ ਪ੍ਰਗਾਸ। ਜਿਨ ਹਰ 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 ਰਸ ਨਾਮ ਨਾ ਪਾਇਆ, ਤੇ ਭਾਗਹੀਣ ਜਮ ਪਾਸ। ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਤ੍ਰਿਗ ਜੀਵੇ ਤ੍ਰਿਗ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਧਨ ਧਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਰਾਗ ਗੁਜਰੀ ਮਹਲਾ ਪੰਜਵਾਂ। ਕਾਹੇ ਰੇ ਮਨ ਚਿਤ ਵੈ ਉਦਮ, ਜਾਂ ਆਹਰ ਹਰ ਜੀਉ ਪਰਿਆ। ਸੈਲ ਪਤਰ ਮੈਂ ਜੰਤੂ ਪਾਏ, ਤਾਂ ਕਾਰਜ ਗਾਗੈ ਕਰ ਧਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ। ਸੂਕੇ ਕਾਸ਼ਟ ਹਰਿਆ ਰਹਾਓ, ਜਨਨ ਪਿਤਾ ਲੋਕ ਸੁਤ ਬਨਤਾ, ਕੋਈ ਨਾ ਕਿਸ ਕੀ ਧਰਿਆ। ਸਿਰ ਸਿਰ ਜਗ ਸੰਭਾਹੇ ਠਾਕੁਰ, ਕਾਹੇ ਮਨ ਪਹੁ ਕਰਿਆ। ਊੜੇ ਊੜ ਆਵੈ, ਸਹਿ ਕੋਸਾ ਤਿਸ ਪਾਛੈ ਵਿਚਰੇ ਛਰਿਆ। ਤਿਨ ਕਵਣ ਖਲਾਵੈ, ਕਵਣ ਚੁਗਾਵੈ, ਮਨ ਮਹਿ ਸਿਮਰਨ ਕਰਿਆ। ਸਭ ਨਿਧਾਨ ਦਸ ਅਸ਼ਟ ਸਿਧਾਨ, ਠਾਕੁਰ ਕਰ ਤਲ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨਾ ਪਾਰਾ ਵਰਿਆ। ਰਾਗ ਆਸਾ ਮਹਿਲਾ ਚੌਥਾ। ਸੋ ਪੁਰਖ ਇਕ ਓੰਕਾਰ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ, ਹਰ ਅਗਮਾ ਅਗਮ ਅਪਾਰਾ। ਸਭ ਧਿਆਵੈ ਸਭ ਧਿਆਵੈ ਤੁਜੀ, ਹਰ ਸੱਚੇ ਸਿਰਜਣਹਾਰਾ। ਸਭ ਜੀ ਤੁਮਹਾਰੇ ਜੀ, ਤੂੰ ਜੀਆਂ ਕਾ ਦਾਤਾਰਾ। ਹਰ ਧਿਆਵੋ ਸੰਤੋ ਜੀ, ਸਭ ਦੁਖ ਵਿਸਾਰਣਹਾਰਾ। ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰ ਏਕੋ ਪੁਰਖ ਸਮਾਣਾ। ਇਕ ਦਾਤੇ ਇਕ ਭੇਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨਾ ਜਾਣਾ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਜੋ ਸੇਵਹਿ ਤੁਧ ਜੀ, ਜਨ ਨਾਨਕ ਤਿਨ ਕੁਰਬਾਣਾ। ਹਰ ਧਿਆਵੈ ਤੁਧ ਜੀ, ਸੇ ਜਨ ਜੁਗ ਮਹਿ ਸੁਖਵਾਸੀ। ਸੇ ਮੁਕਤ ਭਏ, ਜਿਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਂਸੀ। ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ ਸੇਵਿਆ ਮੇਰਾ ਹਰ ਜੀ, ਤੇ ਹਰ ਹਰ ਰੂਪ ਸਮਾਸੀ। ਸੇ ਧਨ ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ। ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤ ਬੇਅੰਤਾ। ਤੇਰੇ ਭਗਤ ਸਲਾਹਨ ਤੁਧ ਜੀ, ਹਰ ਅਨੇਕ ਅਨੇਕ ਅਨੰਤਾ। ਤੇਰੀ ਅਨੇਕ ਕਰੈ ਹਰ ਪੂਜਾ ਜੀ, ਤਪ ਤਾਪਹਿ ਜਪਹਿ ਬੇਅੰਤਾ। ਤੇਰੇ ਅਨੇਕ ਪੜ੍ਹੈ ਬਹੁ ਸਿਮਰਤ ਸਾਸਤ ਜੀ, ਕਰ ਕਿਰਿਆ ਖਟ ਕਰਮ ਕਰੰਤਾ। ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵੈ ਮੇਰੇ ਹਰ ਭਗਵੰਤਾ। ਤੂੰ ਆਦਿ ਪੁਰਖ ਪਰੰਪਰ ਕਰਤਾ ਜੀ, ਤੁਧ ਜੇ ਵਡਵਰ ਨਾ ਕੋਈ। ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ ਸੋਈ। ਤੁਧ ਆਪੇ ਭਾਵੈ ਸੋਈ ਵਰਤੈ ਜੀ, ਤੂੰ ਆਪੇ ਕਰਹਿ ਸੋ ਹੋਇ। ਤੁਧ ਆਪੇ ਸ੍ਰਿਸ਼ਟ ਸਭ ਉਪਾਇ ਜੀ, ਤੁਧ ਆਪੇ ਸਿਰਜ ਸਭ ਗੋਇ। ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ, ਜੋ ਸਭ ਸਹਿ ਕਾ ਜਾਣੋਈ। ਆਸਾ ਮਹਿਲਾ ਚੌਥਾ। ਤੂੰ ਕਰਤਾ ਸਚਿਆਰ ਮੈਡਾ ਸਾਈਂ, ਜੋ ਤੋ ਭਾਵੈ ਸੋਈ ਥੀਸੀ। ਜੋ ਤੂੰ ਦੇਹ ਸੋਈ ਹੋਂ ਪਾਈ ਰਹਾਉ। ਸਭ ਤੇਰੀ ਤੂੰ ਸਭ ਨੀ ਧਿਆਇਆ, ਜਿਸਨੋ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ। ਗੁਰਮੁਖ ਲਾਧਾ ਮਨਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ। ਤੂੰ ਦਰਿਆਓ ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੇ।
ਜੀ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜਿਸਨੋ ਤੂੰ ਜਾਣਾ ਹੈ ਸੋਈ ਜਨ ਜਾਣੈ, ਹਰ ਗੁਣ ਸਦ ਹੀ ਆਖ ਵਖਾਣੈ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਿਜੇ ਹੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨਾ ਕੋਈ। ਤੂੰ ਕਰ ਕਰ ਵੇਖੈ ਜਾਣੈ ਸੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਆਸਾ ਮਹਿਲਾ ਪਹਿਲਾ। ਤਿਤ ਸਰਵਰੜੈ ਭੈਲੇ ਨਿਵਾਸਾ, ਪਾਣੀ ਪਾਵਕ ਤਨਹਿ ਕੀਆ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹਿ ਡੂਬੀਲੇ। ਮਨ ਏਕ ਨਾ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ ਰਹਾਓ। ਨਾ ਹੋ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਦਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵੀਸਰਿਆ। ਆਸਾ ਮਹਿਲਾ ਪੰਜਵਾ। ਭਈ ਪ੍ਰਾਪਤ ਮਾਨੁਕ ਦੇ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾ ਤਿਰੈ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬਿਰਥਾ ਜਾਤ ਰੰਗ ਮਾਇਆ ਖੈ ਰਹਾਉ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਇਕ ਓੰਕਾਰ ਸਤਿਗੁਰ ਪ੍ਰਸਾਦ, ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਬ ਚਰਨਨ ਮਨ ਰਹਿ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ। ਹਮਰੇ ਦੁਸ਼ਟ ਸਬੈ ਤੁਮ ਘਾਵਹੋ, ਆਪ ਹਾਥ ਦੈ ਮੁਹੇ ਬਚਾਵਹੋ। ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਬੈ ਕਰਤਾਰਾ। ਮੋਰ ਚਾਨਜ ਕਰਦੈ ਕਰਿਐ, ਸਭ ਬੈਰਨ ਕੋ ਆਜ ਸੰਗਰਿਐ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹਿ ਪਿਆਸਾ। ਤੁਮਹਿ ਛਾੜ ਕੋਈ ਅਵਰ ਨਾ ਧਿਆऊँ, ਜੋ ਬਰ ਚਹੋਂ ਸੋ ਤੁਮ ਤੇ ਪਾऊँ। सेवक सिख हमारे तारी हैं, चुन चुन सत्र हमारे मारी हैं। आप हाथ दे मुझे उबरिया, मरण काल का त्रास निवरिया। पूजो सदा हमारे पच्छा, श्री अस्तुज जो करे रच्छा। राख ले हो मोह राखन हारे, साहिब संत सहाय प्यारे। दीन बंद दुष्टन के हंता, तुम हो पुरी चतुर्दश कंता। काल पाए ब्रह्मा बवतरा, काल पाए शिवजू अवतरा। काल पाए कर विष्णु प्रकाशा, सकल काल का किया तमाशा। जवन काल जोगी शिव कियो, वेद राज ब्रह्मा जो थियो। जवन काल सब लोग सवारा, नमस्कार है ताहि हमारा। जवन काल सब जगत बनायो, देव दैत जच्छन उपजायो। आद अंत एक अवतारा, सोई गुरु समझो हमारा। नमस्कार तसिही को हमारी, सकल प्रजा जनाब सवारी। सेवकन को शिव गुण सुख दियो, सत्रन को पलमों बद कियो। घट घट के अंतर की जानत, भले बुरे की पीर पछानत। चीटी ते कुंचर स्थूला, सब पर कृपा दृष्ट कर फूला। संतन दुख पाए ते दुखी, सुख पाए साधन के सुखी। एक एक की पीर पछानै, घट घट के पट पट की जानै। जब उद करक करा करतारा, प्रजा धरत तब देह अपारा। जब आकर्क करत हो कबहूँ, तुम मैं मिलत देह धर सबहूँ। जेते बदन सृष्ट सब धारै, आप अपनी बूझ उचारै। तुम सब ही ते रहत निरालम, जानत वेद भेद अर आलम। निरंकार निर्विकार निर्लंभ, आद अनील अनाद असंभ। ताका मूढ़ उचारत भेदा, जाको भेव ना पावत बेदा। ताको कृपाहन अनुमानत, महामूढ़ कछ भेद ना जानत। महादेव को कहत सदाशिव, निरंकार का चीनत नह पेव।
आप अपनी बुध है जेती, बरनत भिन्न भिन्न तोहे तेती। तुमरा लखा न जाए पसारा, कह विद सजा प्रथम संसारा। एक रूप अनूप स्वरूपा, रंग भयो राव कही भूपा। अंडज जेरज से तज कीनी, तुपुज खान बहुर रच दीनी। कहूँ फूल राजा वह बैठा, कहूँ सिमट प्यो शंकर कैठा। सगरी सृष्टि दिखाए चंपव, आ जुगाद स्वरूप स्वयं भव। अब रचा मेरी तुम करो, सिख उबार सिख संगरो। दुष्ट जिते उठवत दुपाता, सकल मलेश करो रण घाता। जे अस्तु तव सरनी परे, तिनकै दुष्ट दुख है मरे। पुरख जमन पग परे तिहारे, तिनके तुम संकट सब टारे। जो कल को एक बार ध्याए हैं, ताके काल निकट नहीं आए हैं। रक्षा होए ताहे सब काला, दुष्ट अरिष्ट टरें तत्काला। कृपा दृष्ट तन जाहे ने हर हों, ताके ताप तनक मोह हर हों। रिध सिद्ध कर्मो सब होई, दुष्ट छाछ वह सकै न कोई। एक बार जिन तुम्हें संभारा, काल फास्ते ताहे उबारा। जिन नर नाम तिहारो कहा, दारद दुष्ट दोख ते रहा। खड़ग केत मैं शरण तिहारी, आप हाथ दे लेहो बारी। सरब ठौर मोह सहाई, दुष्ट दोख ते लेहो बचाई सवया। पाए गहे जब ते तुमरे, तब ते को आंक तरे नहीं आनेओ। राम रहीम पुराण कुरान, अनेक कह मत एक ना मान्यो। सिमरत शास्त्र वेद सबै, बहु भेद कह हम एक ना जान्यो। श्री अस्पान कृपा तुमरी, कर मैं ना कहयो। सब तोहे बखान्यो। दोहरा। सगल द्वार को छाड़ कै, गयो तुहारो द्वार। बाहे गहे की लाज अस, गोबिंदास तुहार। रामकली महला तीजा, आनंद एक ओंकार सतगुरु प्रसाद। आनंद भया मेरी माए, सतगुरु मैं पाया। सतगुर तां पाया सहज सेती, मन वजियां वाधाइयां। राग रतन परवार परियां, शब्द गावण आईयां। शब्दों तां गावो हरि केरा, मन जनी वसाया। कह नानक नंद होवा, सतगुरु मैं पाया। ए मन मेरिया, तू सदा रहो हर नाले। हर नाल रहो तू मन मेरे, दूक सब सारना। अंगीकार हो करे तेरा, कारज सब सवारना। सब नागला समरत स्वामी, सो क्यों मनों विसारे। कह नानक मन मेरे, सदा रहो हर नाले। साचे साहिबा क्या नाही घर तेरै, घर तां तेरै सब किछ है, जिस देह सो पावे। सदा सिफत सलाह तेरी, नाम मन वसावे। नाम जिन कै मन वसिया, वाजे शब्द कनेरे। कह नानक सच्चे साहिब, क्या नाही कर तेरै। साचा नाम मेरा आधारो, साच नाम आधार मेरा। जिन भुखां सब गवाइयां, कर शांत सुख मन आए वसिया। जिन इच्छा सब पुजाइयां, सदा कुर्बान कीता गुरु बिटो। जिस दियां ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਤਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਦ ਘਰ ਸੁਭਾਗੈ। ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਤ ਕਰ ਧਾਰਿਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕਹਿ ਲਾਗੇ। ਕਹੈ ਨਾਨਕ ਤਹਿ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨਦ ਸੁਣੋ ਵੱਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਮੁੰਦਾਵਣੀ ਮਹਿਲਾ ਪੰਜਵਾਂ। ਥਾਲ ਵਿੱਚ ਤਨ ਵਸਤੂ ਪਈਓ ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭ ਸਧਾਰੋ। ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਇਹ ਵਸਤ ਤਜੀ ਨਹਿ ਜਾਈ ਨਿਤ ਨਿਤ ਰਖ ਉਰ ਧਾਰੋ। ਤਮ ਸੰਸਾਰ ਚਰਨ ਲਗ ਤਰੀਐ ਸਭ ਨਾਨਕ ਬ੍ਰਹਮ ਪਸਾਰੋ। ਸ਼ਲੋਕ ਮਹਿਲਾ ਪੰਜਵਾਂ। ਤੇਰਾ ਕੀਤਾ ਜਾਤੋ ਨਾਹੀ ਮੈਨੋ ਜੋਗ ਕੀ ਤੋਈ। ਮੈਂ ਨਿਰਗੁਣ ਆਰੇ ਕੋ ਗੁਣ ਨਾਹੀ ਆਪੇ ਤਰਸ ਪਿਓ। ਤਰਸ ਪਿਆ ਮਹਿ ਰਾਮਤ ਹੋਈ ਸਤਿਗੁਰ ਸਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ ਥੀਵੈ ਹਰਿਆ। ਪੌੜੀ। ਤਿਥੈ ਤੂੰ ਸਮਰੱਥ ਜਿਥੈ ਕੋਇ ਨਾਹੀਂ। ਉਥੈ ਤੇਰੀ ਰਖ ਅਗਨੀ ਉਦਰ ਮਾਹੇ। ਸੁਣ ਕੈ ਜਮ ਕੇ ਦੂਤ ਨਾਏ ਤੇਰੇ ਛੜ ਜਾਹੇ। ਭਉ ਜਲ ਬਿਖਮਸ ਗਾਹੁ ਗੁਰ ਸ਼ਬਦੀ ਪਾਰ ਪਾਹੇ। ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇ ਖਾਹੇ। ਕਲ ਮਹਿ ਇਹੋ ਪੁਨ ਗੁਣ ਗੋਬਿੰਦ ਗਾਹੇ। ਸਭ ਸੈਨੋ ਕਿਰਪਾਲ ਸੰਭਾਲੇ ਸਾਹੇ ਸਾਹੇ। ਬਿਰਥਾ ਕੋਏ ਨਾ ਜਾਏ ਜੇ ਆਵੈ ਤੁਦਾਹੇ। ਸ਼ਲੋਕ ਮਹਿਲਾ ਪੰਜਵਾਂ। ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ। ਨੇਤਰੀ ਸਤਿਗੁਰ ਪੇਖਣਾ ਸਰਵਣੀ ਸੁਨਣਾ ਗੁਰ ਨਾਉ। ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਓ। ਕਹੋ ਨਾਨਕ ਕਿਰਪਾ ਕਰੇ ਜਿਸਨੋ ਇਹ ਵਤ ਦੇ। ਜਗ ਮੈਂ ਉਤਮ ਕਾਢੀਐ ਬਿਰਲੇ ਕਈ ਕੇ। ਮਹਿਲਾ ਪੰਜਵਾਂ। ਰਖੇ ਰਖਣ ਹਾਰ ਆਪ ਬਾਰੀਅਨ ਗੁਰ ਕੀ ਪੈਰੀ ਪਾਏ ਕਾਜ ਸਵਾਰੀਅਨ। ਹੋਆ ਆਪ ਦਿਆਲ ਮਨੋ ਨਾ ਵਿਸਾਰੀਅਨ। ਸਾਧ ਜਨਾ ਕੈ ਸੰਗ ਭਵ ਜਲ ਤਾਰੀਅਨ। ਸਾਕਤ ਨਿੰਦਕ ਦੁਸ਼ਟ ਖਿਨ ਮਾਹੇ ਬਿਦਾਰੀਅਨ। ਤਿਸ ਸਾਹਿਬ ਕੀ ਟੇਕ ਨਾਨਕ ਮੰਨੈ ਮਾਹੇ। ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ। ਤਿਸ ਸਾਹਿਬ ਕੀ ਟੇਕ ਨਾਨਕ ਮੰਨੈ ਮਾਹੇ। ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ ਅਰਦਾਸ ਜੀਉ ਪਿੰਡ। ਜਾਣੈ ਤੁਮਰਾ ਅੰਤ ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰ ਧਾਰੀ। ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ। ਨਾਨਕ ਦਾਸ ਸਦਾ ਕੁਰਬਾਨੀ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਿ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜੇ ਡਿਠਾ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਕਰਨਾਉ ਨਿਧਿ ਆਵੇ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਕਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ 40 ਮੁਕਤਿਆਂ ਹਟੀਆਂ ਜਪੀਆਂ ਤਪੀਆਂ
ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ ਦੇਖ ਕੇ ਅੰਡਟ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੋਹਾਈਆਂ ਚੜਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਰਵਾਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪ੍ਰਥਮ ਹੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ, ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਛਿਆ ਰਿਆਤ। ਦੇਗ ਤੇਗ ਫਤਿਹ ਬਿਰਦ ਕੀ ਪੈਂਜ ਪੰਥ ਕੀ ਜੀ। ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗੇ ਅਟਲ। ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ, ਮਤ ਪਾਦੇ ਰਾਖਿਆ ਆਪ ਅਕਾਲ ਪੁਰਖ ਵਾਹਿਗੁਰੂ। ਆਪਣੇ ਪੰਥ ਦੇ ਸਦਾ ਸਹਾਈ ਦਤਾਰ ਪਿਤਾ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਛੋੜਿਆ ਗਿਆ ਜੀ, ਖੁੱਲ੍ਹੇ ਦਰਸ਼ਨ ਦਦਾਰਤ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਰ ਸਤਿਗੁਰੂ ਜੀਓ। ਆਪ ਜੀ ਦੇ ਚਰਨ ਕਮਲਾਂ ਅੰਦਰ ਅਰਦਾਸ ਬੇਨਤੀ ਹੈ ਜੀ। ਸ਼ਾਮਾਂ ਦੇ ਟਾਈਮ ਆਪ ਜੀ ਦੇ ਹਜੂਰ ਸੋਦਾਰ ਰਹਿਰਾ ਸਾਹਿਬ ਜੀ ਦੇ ਪਾਠ ਕੀਤੇ ਗਏ। ਬਾਣੀ ਪੜ੍ਹਦਿਆਂ ਸੇਵਾ ਕਰਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ, ਅੱਗੇ ਤੋਂ ਸੁਮਤ ਬਖਸ਼ਿਸ਼ ਕਰਨੀ। ਸਰਬੱਤ ਸੰਗਤ ਦੀਆਂ ਹਾਜ਼ਰੀਆਂ ਦਰ 'ਤੇ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਲਾਉਣੇ। ਸਰਬੱਤ ਸੰਗਤ ਦੀਆਂ ਤਿਲ ਫੁੱਲ ਪਟਾਵਾਂ ਦਰ 'ਤੇ ਪ੍ਰਵਾਨ ਕਰਨੀਆਂ। ਕਾਰੋਬਾਰਾਂ ਵਿੱਚ ਵਾਧੇ ਕਰਨੇ, ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ। ਸਰਬੱਤ ਨੂੰ ਦੇ ਆਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ, ਸ਼ੁਭ ਭਾਵਨਾਵਾਂ ਪੂਰਨ ਕਰਨੀਆਂ ਜੀ। ਨਾਮ ਬਾਣੀ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਆਪ ਜੀ ਦੇ ਦਰ ਘਰ ਦੇ ਸੇਵਕ ਪਰਿਵਾਰਾਂ ਵੱਲੋਂ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਸੇਵਾ ਕਰਵਾਈ ਜਾ ਰਹੀ। ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਹਨ ਜੀ। ਸੰਗਤਾਂ ਦੀ ਪਾਤਸ਼ਾਹ ਜੀ ਉਹ ਲੰਗਰ ਪਾਣੀ ਦੇ ਨਾਲ ਸੇਵਾ ਕੀਤੀ ਜਾ ਰਹੀ। ਸੇਵਾ ਘਾਲ ਥਾਏ ਪਾਉਣੀ। ਜਿਨ੍ਹਾਂ ਸੰਗਤਾਂ ਵੱਲੋਂ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਜਾ ਰਹੀ, ਸੇਵਾ ਦਰ 'ਤੇ ਪ੍ਰਵਾਨ ਕਰਨੀ। ਕਰੋ ਕਿਰਪਾ ਆਪ ਜੀ ਦੇ ਹਜੂਰ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਦਰ 'ਤੇ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਜੋ ਛਕੇ ਆਪ ਜੀ ਦਾ ਪਵਿੱਤਰ ਨਾਮ ਜਪੇ, ਲਾਹੀ ਅਤੇ ਦਰਗਾਹੀ ਫਰਮਾਨ। ਹੁਕਮਨਾਮੇ ਬਖਸ਼ਿਸ਼ ਕਰੋ, ਉਪਰੰਤ ਦੀਵਾਨ ਸਜਾਉਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈਆ ਕਾਲ ਕੀ, ਤਬੈ ਚਲਾਇਓ। ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲਬੋ ਚਾਹੇ, ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ। ਵਾਰ ਹੋਏ ਸਾ ਮਿਲेंगे, ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੁਤਰੇ। ਜੋ ਸ਼ਰਦਾ ਕਰ ਸੇਵਦੇ, ਗੁਰ ਪਾਰੀ ਉਤਾਰਨ। ਖੰਡਾ ਜਾ ਕੇ ਹਾਥ ਮੈਂ, ਕਲਗੀ ਸੋ ਹੈ। ਸੋ ਹਮਾਰੀ ਰਖਿਆ ਕਰੇ, ਗੁਰ ਕਲਗੀ ਧਾਰ ਜਗ। ਬੋਲੇ
ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡੌਤ ਬੰਦਨ ਅਨਕਬਾਰ ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰ ਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿ ਸਹਿਜ ਸੁਪਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪਹਿਲਾ। ਭਾਂਡਾ ਹੱਛਾ ਸੋਏ, ਜੋ ਤਿਸ ਭਾਵ ਸੀ। ਭਾਂਡਾ ਅਤ ਮਲੀਣ, ਧੋਤਾ ਹੱਛਾ ਨਾ ਹੋਏ ਸੀ। ਭਾਂਡਾ ਹੱਛਾ ਸੋਏ, ਜੋ ਤਿਸ ਭਾਵ ਸੀ। ਭਾਂਡਾ ਅਤ ਮਲੀਣ, ਧੋਤਾ ਹੱਛਾ ਨਾ ਹੋਏ ਸੀ। ਗੁਰੂ ਦੁਆਰੈ ਹੋਏ, ਸੋਝੀ ਪਾਏ ਸੀ। ਏਤ ਦੁਆਰੈ ਧੋਏ, ਹੱਛਾ ਹੋਏ ਸੀ। ਮੈਲੇ ਹੱਛ ਕਾ ਵਿਚਾਰ, ਆਪ ਵਰਤਾਏ ਸੀ। ਮਤ ਕੋ ਜਾਣੈ ਜਾਏ, ਅੱਗੇ ਪਾਏ ਸੀ। ਜਿਹੇ ਕਰਮ ਕਮਾਏ, ਤਿਹਾ ਹੋਏ ਸੀ। ਅੰਮ੍ਰਿਤ ਹਰਿ ਕਾ ਨਾਮ, ਆਪ ਵਰਤਾਏ ਸੀ। ਚਲਿਆ ਪਤ ਸਿਉ ਜਨਮ ਸਵਾਰ, ਵਾਜਾ ਵਾਏ ਸੀ। ਮਾਨਸ ਕਿਆ ਵਿਚਾਰਾ, ਤਿਹੁ ਲੋਕ ਸੁਣਾਏ ਸੀ। ਨਾਨਕ ਆਪ ਨਿਹਾਲ, ਸਭ ਕੁਲ ਤਾਰ ਸੀ। ਮਾਨਸ ਕਿਆ ਵਿਚਾਰਾ, ਤਿਹੁ ਲੋਕ ਸੁਣਾਏ ਸੀ। ਨਾਨਕ ਆਪ ਨਿਹਾਲ, ਸਭ ਕੁਲ ਤਾਰ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। राजन के राजा, महाराजन के महाराजा। ऐसो राज छोड़ दूजा और कौन तय हैं। चबर छतर तख्त दे मालक साहिबे कमाल धन धन श्री गुरु ग्रंथ साहिब जी महाराज जी पवित्र निੱਘੀ ਗੋਦ ਦੇ ਵਿੱਚ ਬੈਠ ਕਰਕੇ ਸੰਧਿਆ ਦੇ ਦੀਵਾਨਾਂ ਵਿੱਚ ਹਾਜ਼ਰੀ ਭਰੇ ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਗੁਰਤਾ ਗੱਦੀ ਨੂੰ ਸਮਰਪਿਤ ਜੋ 45ਵਾਂ ਮਹਾਨਗਰ ਆਪ ਸਾਰੀਆਂ ਸਾਧ ਸੰਗਤਾਂ ਇਸ ਗੁਰੂ ਘਰ ਦੇ ਵਿੱਚ ਜੁਬਾ ਸਿਟੀ ਦੇ ਵਿੱਚ 3 ਨਵੰਬਰ ਦੇ ਐਤਵਾਰ ਨੂੰ ਸਜਾਉਣ ਜਾ ਰਹੇ ਹੋ, ਉਸ ਦੇ ਸੰਬੰਧ ਦੇ ਵਿੱਚ ਅਖੰਡ ਪਾਠ ਸਾਹਿਬ ਦੇ ਜਾਪ ਚੱਲ ਰਹੇ ਨੇ। ਸੋ ਕੱਲ੍ਹ ਐਤਵਾਰ ਸਵੇਰੇ 8 ਅਖੰਡ ਪਾਠ ਸਾਹਿਬ ਆਰੰਭ ਹੋਏ ਸਨ, ਜਿਨ੍ਹਾਂ ਦੇ ਕੱਲ੍ਹ ਸਵੇਰੇ 9 ਵਜੇ ਭੋਗ ਪਾਏ ਜਾਣਗੇ। ਸੋ ਹਰ ਰੋਜ਼ ਸ਼ਾਮ ਨੂੰ ਗੁਰੂ ਘਰ ਦੇ ਵਿੱਚ ਕੀਰਤਨ ਦਰਬਾਰ ਸਜਾਏ ਜਾਂਦੇ ਨੇ। ਸੋ ਆਪ ਸਾਰੀਆਂ ਸੰਗਤਾਂ ਦੇ ਸੱਜੇ ਦੇ ਉੱਤੇ ਜੋ ਕੀਰਤਨੀ ਜਥੇ ਨੇ ਉਹ ਪਹੁੰਚ ਚੁੱਕੇ ਨੇ। ਸੋ ਅੱਜ ਸ਼ਾਮ ਦੇ ਦੀਵਾਨਾਂ ਦੇ ਵਿੱਚ ਕੀਰਤਨੀ ਜਥੇ ਭਾਈ ਸਾਹਿਬ ਭਾਈ ਸਿਮਰਪ੍ਰੀਤ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ, ਭਾਈ ਸਾਹਿਬ ਭਾਈ ਹਰਚਰਨ ਸਿੰਘ ਜੀ ਖਾਲਸਾ, ਕਥਾਵਾਚਕ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ, ਢਾਡੀ ਜਥਾ ਭਾਈ ਸਾਹਿਬ ਭਾਈ ਸਰੂਪ ਸਿੰਘ ਜੀ ਕੜਿਆਣਾ,
ਇਹ ਸਾਰੇ ਜਥੇ ਹਰ ਰੋਜ਼ ਸ਼ਾਮ ਦੇ ਦੀਵਾਨਾਂ ਵਿੱਚ ਹਾਜ਼ਰੀ ਭਰਦੇ ਨੇ। ਅੱਜ ਵੀ ਸ਼ਾਮ ਦੇ ਦੀਵਾਨਾਂ ਵਿੱਚ ਹਾਜ਼ਰੀ ਭਰਨਗੇ। ਸੋ ਆਓ ਅੱਜ ਸ਼ਾਮ ਦੇ ਦੀਵਾਨਾਂ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਬਿਕਰਮ ਸਿੰਘ ਜੀ ਅਤੇ ਉਹਨਾਂ ਦਾ ਜਥਾ 6:05 ਤੱਕ ਆਪ ਸੰਗਤਾਂ ਨੂੰ ਸ਼ਬਦੀ ਕੀਰਤਨ ਸਰਵਣ ਕਰਨਗੇ। ਉਸ ਉਪਰੰਤ ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਉਮੇਸ਼ ਸਿੰਘ ਜੀ ਦਾ ਉਹਨਾਂ ਦਾ ਜਥਾ ਆਪ ਸੰਗਤ ਨੂੰ ਸ਼ਬਦੀ ਕੀਰਤਨ ਸਰਵਣ ਕਰਨਗੇ। ਸੋ ਆਓ ਜਥੇ ਪਾਸੋਂ ਸ਼ਬਦੀ ਕੀਰਤਨ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀਓ। ਤਨਾਸਰੀ ਮਹਿਲਾ ਪਹਿਲਾ। ਆਰਤੀ ਇੱਕ ਓੰਕਾਰ ਸਤਿਗੁਰ ਪ੍ਰਸਾਦ। ਗगन में थाल रव चंद दीपक बने, तारका मंडल जनक मोती। धूप मल आन लो पवन चवरो करे, सगल बन राय फुलंत ज्योति। कैसी आरती होए पव खंडना तेरी आरती। अनहता शब्द वाजंत फेरू, सहस तव नैन नन नैन है तोहे को। सुमरत ननायक तो, सहस पद बिमल नन एक पद गंध बिना। सहस तव गंध एव चलत मोही। सब मह जोत जोत है सोए तिस दै। चानन सब में चानन होए, गुर साकी जोत परगट होए। ज्योतिष पावे सो आरती होए। हर चरण कमल मकरंद लोभित मनो। अन दिन मोहे आहि पे आसा। कृपा जल दे नानक सारंग को। जाते तेरा नाम वासा। नाम तेरो आरती भजन मोरा रे हर के। नाम बिन छूटे सगल पासारे। नाम तेरो आसनो नाम तेरो रसा। नाम तेरा केसरो लेश तू कहरे। नाम तेरा अम्बुला नाम तेरो चंदनो। दस जपे नाम ले तुझे को चारे। नाम तेरो दीवा नाम तेरो बाती। नाम तेरो तेल ले माही पसारे। नाम तेरे की जोत लगाई। पर मुझे आरो भवन सगलारे। नाम तेरो तागा नाम फूल माला। अरे अठारे सगल जुठारे। तेरो किया तुझे क्या अर्पण। नाम तेरा तू ही चबर टोला रे।
10 68 60 चारे खाणी एह वर्तन है सगल संसारे कह रविदास नाम तेरो आरती सतनाम है हर भोग तुहारे धूप दीप कृत साज आरती वरने जाओ कमलापति मंगला हर मंगला नित मंगल राजा राम राय को उत्तम दियरा निर्मल बाती तूहि निरंजन कमलापति रामा भगत रामानंद जाने पूरन परमानंद बखाने मदन मूरत पै तार गोबिंदे सैन पणे पज परमानंदे सुन संध्या तेरी देव देवा कर अदपति आद समाए सिद्ध समाद अंत नहीं पाया लाग रहे शरनाई ले हो आरती हो पुरख निरंजन सतगुर पूज भाई ठाडा ब्रह्मा निगम विचारे अलख नलख आ जाई तत तेल नाम किया बाती दीपक देव जयारा जोत लाए जगदीश जगाया जय बूजनहारा पंचे शब्द अनाहत बाजे संगे सारंग पानी कबीर दास तेरी आरती कीने निरंकार निर्वाणी गोपाल तेरा आरता गोपाल तेरा यारता जो जन तुमरी भगत करन ते तिनके काज सवारता लाल सीधा मांगो कियो हमरा खुशी करे नित जी पनिया छादन नीका अनाज मगो सतसी का पैस मंगो लावेरी एक ताजन तुरी चंगेरी घर की गीहन चंगी जन तन्ना लेवे मंगी सोरठ के भगत न की जय माला अपनी ले जय ओ मांगो संतन रहना बैना ही किसी का देना माधो ऐस बने तुम संगे अपना देह तले वो मंगे सिर मांगो चूना पाओ कियो संग लूना अध सिर मांगो दाले मोको दोनों वक्त जीवा दे खाट मंगो चौपाई सिरहाना अवर तलाई ऊपर को मांगो खींदा तेरी भगत करे जन थींदा मैं नाही कीता लभो एक नाव तेरा मैं फबो एक बीर मन मान्या तो हर जाने माधो कैसी बने तुम संगे संगे अपना देह तले वो मंगे मंगे सोया याति प्रसन्न भय है महामुन देवन के तप में सुख पावे जगे करे एक बेदर रे भव तप हरे मिल तने है लावे झालर ताल मृदंग उपंग रबाबली सुर साज मिलावे किन्नर गंधर्व गान करे गान झछिए पछर नृत्य दिखावे शंकन की तुन कंठन की कर फूलन की बर खबर खावे आरती कोट करे सुर सुंदर एक पुरंदर के बल जावे दानत दचन दे कै प्रदचन पाल में कुंकम अक्षत लावे तू कोलाहल देवपुरी मेल देवन के कुल मंगल गावे हे रव हे
सस हे करुणा निध मेरी अब बेनती सुन लीजै। और न मांगत हो तुम ते कछ चाहत हो जित में सोई कीजै। शस्त्रन सोत हिरण पीतर जूझ मरो तो सच पतीजै। संत सहाय सदा जग माए कृपा कर श्याम है बर दीजै। आए गहे जब ते तुमरे तब ते को आंख तरह नहीं आने ओ। रहीम पुराण कुरान अनेक कह मत एक न मान्यो। सिमरत शास्त्र वेद सब बहु भेद कहे हम एक न जाने श्रेयस पाने कृपा तुमरी कर मैं न कयो सब तो है बखाने ओ। दोहरा सगल द्वार को छाड़ के गयो तुहारो द्वार। भाई गहे खेला जयस गोविंद दास तुम्हार। ऐसे चंड प्रताप ते देवन बड़ो प्रताप। तीन लोक जय जय करे रे रे राम सत जाप। छत्र चक्रवर्ती छत्र चक्र भुगते। शुभम शुभम सर्वदा सर्व जुगते। दुकालं प्रणासी दयालं स्वरूपे। सदायंग संगे अपंगं विभूते। बाबा मन मत वारो नाम रस पीवे बाबा मन मत वारो नाम रस पीवे एहनिस बनी प्रेम लिव लागी शब्द अनाहद गहिया एहनिस बनी प्रेम लिव लागी शब्द अनाहद गहिया बाबा मन मत वारो नाम रस पीवे बाबा मन मत वारो
ਨਾਮ ਰਸ ਪੀਵੈ। ਸਹਿਜ ਰੰਗ ਰਚ ਰਹਿਆ, ਸਹਿਜ ਰੰਗ ਰਚ ਰਹਿਆ, ਸਹਿਜ ਰੰਗ ਰਚ ਰਹਿਆ, ਸਹਿਜ ਰੰਗ ਰਚ ਰਹਿਆ। ਬਾਬਾ ਮਨ ਮਤ ਵਾਰੋ, ਨਾਮ ਰਸ ਪੀਵੈ। ਬਾਬਾ ਮਨ ਮਤ ਵਾਰੋ, ਨਾਮ ਰਸ ਪੀਵੈ। ਗੁੜ ਕਰ ਗਿਆਨ ਧਿਆਨ ਕਰ ਥਾਵੈ, ਕਰ ਕਰਨੀ ਕਸ ਪਾਈਐ। ਪਾਠੀ ਪਵਨ ਪ੍ਰੇਮ ਕਾ ਪੋਚਾ, ਇਤ ਰਸ ਅਮਿਉ ਚੁਆਈਐ। ਸਹਿਜ ਰੰਗ ਰਚ ਰਹਿਆ, ਸਹਿਜ ਰੰਗ ਰਚ ਰਹਿਆ, ਸਹਿਜ ਰੰਗ ਰਚ ਰਹਿਆ, ਸਹਿਜ ਰੰਗ ਰਚ ਰਹਿਆ। ਬਾਬਾ ਮਨ ਮਤ ਵਾਰੋ, ਨਾਮ ਰਸ ਪੀਵੈ। ਬਾਬਾ ਮਨ ਮਤ ਵਾਰੋ, ਨਾਮ ਰਸ ਪੀਵੈ। ਪੂਰਾ ਸਾਚ ਪਿਆਲਾ ਸਹਜੇ, ਤਿਸੈ ਪਿਆਏ ਜਾ ਕੋ ਨਦਰ ਕਰੇ। ਪੂਰਾ ਸਾਚ ਪਿਆਲਾ ਸਹਜੇ, ਤਿਸੈ ਪਿਆਏ ਜਾ ਕੋ ਨਦਰ ਕਰੇ। ਅੰਮ੍ਰਿਤ ਕਾ ਵਪਾਰੀ ਹੋਐ, ਕਿਆ ਮਦ ਛੂਛੈ ਭਾਉ ਧਰੇ। ਅੰਮ੍ਰਿਤ ਕਾ ਵਪਾਰੀ ਹੋਵੇ, ਕਿਆ ਮਦ ਛੂਛੈ ਭਾਉ ਧਰੇ। ਸਹਿਜ ਰੰਗ ਰਚ ਰਹਿਆ, ਸਹਿਜ ਰੰਗ ਰਚ ਰਹਿਆ, ਸਹਿਜ ਰੰਗ ਰਚ ਰਹਿਆ, ਸਹਿਜ ਰੰਗ ਰਚ ਰਹਿਆ। ਬਾਬਾ ਮਨ ਮਤ ਵਾਰੋ, ਨਾਮ ਰਸ ਪੀਵੈ। ਬਾਬਾ ਮਨ ਮਤ ਵਾਰੋ, ਨਾਮ ਰਸ ਪੀਵੈ। ਅਹਨਿਸ ਬਨੀ ਪ੍ਰੇਮ ਲਿਵ ਲਾਗੀ, ਸ਼ਬਦ ਅਨਾਹਦ ਕਹਿਆ। ਅਹਨਿਸ ਬਨੀ ਪ੍ਰੇਮ ਲਿਵ ਲਾਗੀ, ਸ਼ਬਦ ਅਨਾਹਦ ਕਹਿਆ। ਬਾਬਾ ਮਨ ਮਤ ਵਾਰੋ, ਨਾਮ ਰਸ ਪੀਵੈ।
मत वारो। नाम रस पीवे गुर की साखी अमृत बाणी पीवत ही परवान भया। दर दर्शन का प्रीतम होवे मुक्त बैकुंठे करे क्या सिफ तीरता सत बैरागी बैरागी जो है जन्म ना हारे कहो नानक सुन पर थर जोगी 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 खीवा अमृत तारे गुर की साखी अमृत बाणी पीवत ही परमाण भया। दर दर्शन का प्रीतम होवे मुक्त बैकुंठ करे किया। दर दर्शन का प्रीतम होवे मुक्त बैकुंठ करे किया। सहज रंग रच रहया सहज रंग रच रहया सहज रंग रच रहया सहज रंग रच रहया। बाबा मन मत वारो नाम रस पीवे। बाबा मन मत वारो नाम रस पीवे। एहनिस बनी प्रेम लिव लागी शब्द अनाहत गहया। एहनिस बनी प्रेम लिव लागी शब्द अनाहत गहया। बाबा मन मत वारो नाम रस पीवे। बाबा मन मत वारो नाम रस पीवे। नाम रस पीवे नाम रस पीवे नाम रस पीवे नाम रस पीवे। नाम रस पीवे नाम रस पीवे नाम रस पीवे नाम रस पीवे। नाम रस पीवे नाम रस पीवे नाम रस पीवे नाम रस पीवे। नाम रस पीवे नाम रस पीवे नाम रस पीवे नाम रस पीवे। नाम रस पीवे
पीवे नाम रस पीवे नाम रस पीवे नाम रस पीवे गोबिंद मिलन की यह तेरी बरिया गोविंद मिलन की यह तेरी बरिया गोबिंद मिलन की यह तेरी बरिया गोविंद मिलन की यह तेरी बरिया भई परापत मानुक देहोरिया हरि परापत मानुक देहोरिया भई परापत मानुक देहोरिया भई परापत मानुक देहोरिया जप मन मेरे गोबिंद की बाणी जप मन मेरे गोविंद की बाणी जप मन मेरे गोबिंद की बाणी जप मन मन मेरे गोविंद की बाणी गोबिंद की बाणी गोबिंद की बाणी गोविंद की बाणी गोविंद की बाणी गोबिंद की बाणी गोबिंद की बाणी गोविंद की बाणी गोविंद की बाणी नाम रस पीवे नाम रस पीवे रस पीवे नाम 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 रस पीवे सहज रंग रच रहा सहज रंग रच रहा सहज रंग रच रहया सहज रंग रच रहा बाबा मन मत वारो नाम रस पीवे बाबा मन मत वारो नाम रस पीवे नाम रस पीवे नाम रस पीवे सहज रंग रच रहा बाबा मन मत वारो नाम रस पीवे ਬਾਣੀ ਪੜ੍ਹਦਿਆਂ ਕੀਰਤਨ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਆਪ ਸਮੂਹ ਸੰਗਤ ਬਖਸ਼ਣਿਓ ਕੋ ਬਖਸ਼ ਲੈਣਾ। ਇੰਨੀ ਕੀ ਕੀਰਤਨ ਦੀ ਹਾਜ਼ਰੀ ਪ੍ਰਵਾਨ ਕਰਨੀ। ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਬਿਕਰਮ ਸਿੰਘ ਜੀ ਤੇ ਉਹਨਾਂ ਦਾ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਅੰਮ੍ਰਿਤ ਬਾਣੀ ਕੀਰਤਨ ਸਰਵਰ ਕਰਾਇਆ। ਸੋ ਆਓ ਦਾਸ ਬੇਨਤੀ ਕਰਦਾ ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਉਮੇਸ਼ ਸਿੰਘ ਜੀ ਤੇ ਉਹਨਾਂ ਦਾ ਜਥਾ 6:25 ਤੱਕ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਉਸ ਉਪਰੰਤ ਗੁਰੂ ਘਰ ਦੇ ਹੈੱਡ ਗ੍ਰੰਥੀ ਸਾਹਿਬ ਭਾਈ ਰਣਜੀਤ ਸਿੰਘ ਜੀ ਆਪ ਸੰਗਤਾਂ ਨੂੰ ਕਥਾ ਸਰਵਣ ਕਰਾਉਣਗੇ। ਸਾਬ ਸੰਗਤਾਂ ਦੇ ਸੱਦੇ ਦੇ ਉੱਤੇ ਕੀਰਤਨੀ ਜਥੇ ਪਹੁੰਚ ਚੁੱਕੇ ਨੇ। ਉਸ ਉਪਰੰਤ ਭਾਈ ਸਾਹਿਬ ਭਾਈ ਸਿਮਰਪ੍ਰੀਤ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ ਵਾਲੇ ਅਤੇ ਭਾਈ ਸਾਹਿਬ ਭਾਈ ਹਰਚੰਦ ਸਿੰਘ ਜੀ ਖਾਲਸਾ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਸੋ ਇੱਕ ਬੇਨਤੀ ਆਪ ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਕਿ ਇਸ 25 ਤਰੀਕ ਨੂੰ ਯਾਨੀ ਕਿ ਸ਼ੁੱਕਰਵਾਰ ਨੂੰ ਸ਼ਾਮ ਨੂੰ ਢਾਡੀ ਦਰਬਾਰ ਇਸ ਗੁਰੂ ਘਰ ਦੇ ਵਿੱਚ ਸਜਾਇਆ ਜਾ ਰਿਹਾ ਹੈ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਤਰੀਕਾਂ ਨੋਟ ਕਰ ਲੈਣੀਆਂ। 25 ਤਰੀਕ ਦਿਨ ਸ਼ੁੱਕਰਵਾਰ ਨੂੰ ਸ਼ਾਮ 6 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਢਾਡੀ ਦਰਬਾਰ ਹੋਵੇਗਾ। ਆਓ ਜਥੇ ਪਾਸੋਂ ਸ਼ਬਦ ਕੀਰਤਨ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ
ਵਾਹਿਗੁਰੂ ਬਾਣੀ ਗੁਰੂ ਗੁਰੂ ਹੈ ਬਾਣੀ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੈ ਸੇਵਕ ਜਨ ਮਾਨੈ ਪਰ ਤਕ ਗੁਰੂ ਨਿਸਤਾਰੇ ਸਿਮਰ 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 ਨਾਮ ਜੀਵਾ ਸਿਮਰ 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 ਨਾਮ ਜੀਵਾ ਤਨ ਮਨ ਹੋਏ ਨਿਹਾਲਾ ਤਨ ਮਨ ਹੋਏ ਨਿਹਾਲਾ ਸਿਮਰ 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 ਨਾਮ ਜੀਵਾ ਸਿਮਰ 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 ਨਾਮ ਜੀਵਾ ਤਨ ਮਨ ਹੋਏ ਨਿਹਾਲਾ ਤਨ ਮਨ ਹੋਏ ਨਿਹਾਲਾ ਚਰਨ ਕਮਲ ਤੇਰੇ ਤੋਏ ਤੋਏ ਪੀਵਾ ਚਰਨ ਕਮਲ ਤੇਰੇ ਤੋਏ ਤੋਏ ਪੀਵਾ ਮੇਰੇ ਸਤਿਗੁਰ ਦੀਨ ਦਇਆਲਾ ਮੇਰੇ ਸਤਿਗੁਰ ਦੀਨ ਦਇਆਲਾ ਸਿਮਰ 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 ਨਾਮ ਜੀਵਾ ਸਿਮਰ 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 ਨਾਮ ਜੀਵਾ ਤਨ ਮਨ ਹੋਏ ਨਿਹਾਲਾ ਤਨ ਮਨ ਹੋਏ ਨਿਹਾਲਾ ਬ੍ਰਹਮ ਪਰਮੇਸ਼ਰ ਸਤਿਗੁਰ ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨਹਾਰਾ ਚਰਨ ਤੂੜ ਤੇਰੀ ਸੇਵਕ ਮੰਗੈ ਚਰਨ ਤੂੜ ਤੇਰੀ ਸੇਵਕ ਮੰਗੈ ਤੇਰੇ ਦਰਸ਼ਨ ਕੋ ਬਲਹਾਰਾ तेरे दर्शन को बलहारा तेरे दर्शन को बलहारा तेरे दर्शन को बलहारा सिमर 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 नाम जीवा सिमर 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 नाम जीवा तन मन होए निहाला तन मन होए निहाला चरण कमल तेरे तोए तोए पीवा
चरण कमल तेरे तोई तोई पीवा। मेरे सतगुर दीन दयाला, मेरे सतगुर दीन दयाला। सिमर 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 नाम जीवा, सिमर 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 नाम जीवा। तन मन होए निहाला, तन मन होए निहाला। मेरे राम राय, मेरे राम राय, मेरे राम राय। मेरे राम राय, मेरे राम राय, मेरे राम राय। जो राखे तो नहीं है, जो राखे तो रही है। मेरे राम राय, मेरे राम राय, मेरे राम राय, मेरे राम राय। जो राखे त्यों रही है, जो राखे त्यों रही है। तुद पावे ता नाम जपावे, तुद पावे ता नाम जपावे। सुख तेरा दिता लही है, सुख तेरा दिता लही है, सुख तेरा दिता लही है, सुख तेरा दिता लही है। सिमर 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 नाम जीवा, सिमर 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 नाम जीवा। तन मन होए निहाला, तन मन होए निहाला। चरण कमल तेरे तोई तोई पीवा, चरण कमल तेरे तोई तोई पीवा। मेरे सतगुर दीन दयाला, मेरे सतगुर दीन दयाला। सिमर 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 नाम जीवा, सिमर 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 नाम जीवा। तन मन होए निहाला, तन मन होए निहाला। मुकत भुगत जुगत तेरी सेवा, मुकत भुगत जुगत तेरी सेवा।
जुगत तेरी सेवा, मुकत भुगत जुगत तेरी सेवा, जिस तू आप कराए, जिस तू आप कराए, तां बैकुंठ जय कीर्तन तेरा। तां बैकुंठ जय कीर्तन तेरा, तू आपे सरधा लाए, तू आपे सरधा लाए, तू आपे सरधा लाए, तू आपे सरधा लाए। सिमर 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 नाम जीवा, सिमर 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 नाम जीवा, मन होए निहाला, मन तन होए निहाला। चरण कमल तेरे तोए तोए पीवा, चरण कमल तेरे तोए तोए पीवा, मेरे सतगुर दीन दयाला, मेरे सतगुर दीन दयाला। सिमर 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 नाम जीवा, सिमर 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 नाम जीवा, तन मन होए निहाला, तन मन होए निहाला। कुर्बान जाई उस वेला सुहावी, कुर्बान जाई उस वेला सुहावी, जित तुमरे द्वारे आया, नानक को प्रभ पहे कृपाला, नानक को प्रभ पहे कृपाला, सतगुर पूरा पाया, सतगुर पूरा पाया, सतगुर पूरा पाया, सतगुर पूरा पाया। सिमर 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 नाम जीवा, सिमर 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 नाम जीवा, तन मन होए निहाला, तन मन होए निहाला। चरण कमल तेरे तोए तोए पीवा, चरण कमल तेरे तोए तोए पीवा, मेरे सतगुर दीन दयाला, मेरे सतगुर दीन दयाला। सिमर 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 नाम जीवा, सिमर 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 नाम जीवा, तन मन होए निहाला, तन मन होए निहाला, तन मन होए निहाला। सिमर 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 नाम जीवा,
ਤਨ ਮਨ ਹੋਏ ਨਿਹਾਲਾ, ਤਨ ਮਨ ਹੋਏ ਨਿਹਾਲਾ। ਭੁੱਲਾ ਚੁੱਕਾ ਦੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਉਮੇਸ਼ ਸਿੰਘ ਜੀ ਤੇ ਉਹਨਾਂ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਅੰਮ੍ਰਿਤ ਬਾਣੀ ਕੀਰਤਨ ਸਰਵਣ ਕਰਾਇਆ। ਸੋ ਆਓ ਦਾਸ ਬੇਨਤੀ ਕਰਦਾ ਗੁਰੂ ਘਰ ਦੇ ਹੈੱਡ ਗ੍ਰੰਥੀ ਸਾਹਿਬ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ 6:35 ਤੱਕ ਆਪ ਸੰਗਤਾਂ ਨੂੰ ਸ਼ਬਦ ਵਿਚਾਰ ਸਰਵਣ ਕਰਾਉਣਗੇ। ਉਸ ਉਪਰੰਤ ਆਪ ਸਾਰੀਆਂ ਸੰਗਤਾਂ ਦੇ ਸੱਦੇ ਦੇ ਉੱਤੇ ਜੋ ਕੀਰਤਨੀ ਜਥੇ ਇਸ ਗੁਰੂ ਘਰ ਦੇ ਵਿੱਚ 45ਵੇਂ ਮਹਾਨਗਰ ਕੀਰਤਨ ਨੂੰ ਮੁੱਖ ਰੱਖਦੇ ਹੋਏ ਪਹੁੰਚੇ ਨੇ ਭਾਈ ਸਾਹਿਬ ਭਾਈ ਸਿਮਰਪ੍ਰੀਤ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ ਅਤੇ ਭਾਈ ਸਾਹਿਬ ਭਾਈ ਹਰਚੰਦ ਸਿੰਘ ਜੀ ਖਾਲਸਾ, ਦੋਨੇ ਜਥੇ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਸੋ ਆਓ ਭਾਈ ਸਾਹਿਬ ਦੇ ਪਾਸੋਂ ਕਥਾ ਵਿਚਾਰ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀਓ, ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੋ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕੋ, ਤੋ ਠਾਕੁਰ ਊਚ ਭਗਵਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਿਸ਼ਾਲ, ਚਾਵਰ ਛਤਰ ਤਖਤ ਦੇ ਮਾਲਕ, ਸਾਡੇ ਸਾਰਿਆਂ ਦੀ ਆਖਰੀ ਪਨਾਹ ਸ਼ਬਦ ਬ੍ਰਹਮ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰਮੁਖ ਪਿਆਰੇ ਸਤ ਸੰਗੀ ਜਨੋ, ਆਓ ਕੁਝ ਮਿੰਟ ਵਾਸਤੇ ਵਿਚਾਰਾਂ ਸਾਂਝੀਆਂ ਕਰੀਏ। ਉਪਰੰਤ ਸਾਡੇ ਕੋਲ ਪੰਥ ਦੇ ਬਹੁਤ ਹੀ ਮਹਾਨ ਰਾਗੀ ਸਿੰਘ, ਜਿਨ੍ਹਾਂ ਦਾ ਪੰਥ ਵਿੱਚ ਬਹੁਤ ਸਤਿਕਾਰ ਹੈ, ਪਹੁੰਚੇ ਹਨ। ਉਹਨਾਂ ਨੇ ਸੰਗਤਾਂ ਨੂੰ ਕੀਰਤਨ ਰਾਹੀਂ ਨਿਹਾਲ ਕਰਨਾ ਹੈ। ਕੱਲ੍ਹ ਆਪਾਂ ਵਿਚਾਰ ਸਾਂਝੀ ਕਰ ਰਹੇ ਸੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਪਾਵਨ ਪਵਿੱਤਰ ਸ਼ਬਦ, ਬਿਨ ਤੇਲ ਦੀਵਾ ਕਿਉਂ ਜਲੈ, ਪੋਥੀ ਪੁਰਾਣ ਕਮਾਈਏ, ਭਾਉ ਵੱਟੀ ਇਤ ਤਨ ਪਾਈਏ। ਪੋਥੀ ਦੀ ਕਮਾਈ, ਬਾਣੀ ਦੀ ਕਮਾਈ, ਧਾਰਮਿਕ ਗ੍ਰੰਥ ਦੀ ਕਮਾਈ, ਸਾਡੇ ਲਈ ਸਾਡੇ ਧਾਰਮਿਕ ਗ੍ਰੰਥ ਰਹਿਬਰ ਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਹਨ। ਆਪ ਬਾਣੀ ਪੜ੍ਹਨੀ, ਬਾਣੀ ਨੂੰ ਸਮਝਣਾ ਤੇ ਬਾਣੀ ਦੇ ਅਨੁਸਾਰ ਆਪਣਾ ਜੀਵਨ ਬਤੀਤ ਕਰਨਾ। ਹਰ ਇੱਕ ਸਿੱਖ ਨੂੰ ਆਪਣਾ ਸਹਿਜ ਪਾਠ ਸਾਹਿਬ ਜਾਰੀ ਰੱਖਣਾ ਚਾਹੀਦਾ ਹੈ। ਇੱਕ ਸ਼ਬਦ, ਦੋ ਸ਼ਬਦ, ਜਿੰਨਾ ਵੀ ਟਾਈਮ ਲੱਗਦਾ ਹੈ, ਜ਼ਰੂਰ ਬਾਣੀ ਪੜ੍ਹਨੀ ਚਾਹੀਦੀ ਹੈ। ਸਤਿਗੁਰੂ ਜੀ ਕਿਰਪਾ ਕਰਦੇ ਹਨ। ਪੋਥੀ ਪੁਰਾਣ ਕਮਾਈਏ, ਭਾਉ ਵੱਟੀ ਇਤ ਤਨ ਪਾਈਏ, ਸੱਚ ਬੂਝਣ ਆਨ ਜਲਾਈਏ, ਇਹ ਤੇਲ ਦੀਵਾ ਇਉਂ ਜਲੈ, ਕਰ ਚਾਨਣ ਸਾਹਿਬ ਤਉ ਮਿਲੇ। ਜਿੰਨਾ ਚਿਰ ਜੀਵਨ ਵਿੱਚ ਸਿਮਰਨ ਨਹੀਂ, ਬੰਦਗੀ ਨਹੀਂ, ਭਗਤੀ ਨਹੀਂ, ਅਧਿਆਤਮਕ ਜੀਵਨ ਦਾ ਦੀਵਾ ਬੁਝਿਆ ਰਹਿੰਦਾ ਹੈ, ਜਗਦਾ ਨਹੀਂ। ਜਿੱਦਣ ਜੀਵਨ ਵਿੱਚ ਸਿਮਰਨ ਬੰਦਗੀ ਨਾਮ ਆਉਣਾ ਹੈ, ਉਦਣ ਅੰਦਰ ਅਧਿਆਤਮਕ ਦੀਵਾ ਬਲਣਾ ਹੈ। ਨਹੀਂ ਤੇ ਕਈ ਵਾਰੀ ਅੰਦਰ ਪ੍ਰੇਮ ਨਹੀਂ, ਸ਼ਰਧਾ ਨਹੀਂ, ਪਿਆਰ ਨਹੀਂ, ਗੁਰੂ ਦੀ ਸਮਝ ਨਹੀਂ, ਗੁਰੂ ਦਾ ਗਿਆਨ ਨਹੀਂ, ਤੇ ਬੰਦਾ ਸਾਰੀ ਜ਼ਿੰਦਗੀ ਆਈ ਜਾਂਦਾ ਹੈ, ਜਾਈ ਜਾਂਦਾ ਹੈ ਗੁਰੂ ਕੋਲ, ਪਰ ਸਮਝ ਨਹੀਂ ਪੈਂਦੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਪਵਿੱਤਰ ਬਚਨ ਹਨ।
ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭਿਅੰਗਮ ਸਾਧੇ, ਪੰਜ ਜਣਾ ਸਿਉ ਸੰਗ ਨਾ ਛੁਡਕਿਓ, ਅਦਕ ਅਹੰ ਬੁੱਧ ਬਾਧੇ। ਪਿਆਰੇ ਇਨ ਬਿਦ ਮਿਲਣ ਨਾ ਜਾਈ, ਜੇ ਕੇਵਲ ਤੇ ਕੇਵਲ ਬਾਹਰੋਂ ਬਾਹਰੋਂ ਦਿਖਾਵੇ ਵਾਸਤੇ ਮਨੁੱਖ ਕਰਦਾ ਰਵੇ, ਅੰਦਰ ਕੁਝ ਨਾ ਹੋਵੇ ਤੇ ਮਹਾਰਾਜ ਜੀ ਕਹਿੰਦੇ ਤਾਂ ਵੀ ਗੱਲ ਨਹੀਂ ਬਣਨੀ। ਅੰਦਰ ਪ੍ਰੇਮ ਸ਼ਰਧਾ ਵੀ ਹੋਵੇ ਤੇ ਨਾਲ ਗੁਰੂ ਦਾ ਗਿਆਨ ਵੀ ਹੋਵੇ, ਸੋਝੀ ਵੀ ਹੋਵੇ, ਸਮਝ ਵੀ ਹੋਵੇ। ਮਹਾਰਾਜ ਜੀ ਕਿਰਪਾ ਕਰਦੇ ਨੇ। ਮਹਾਰਾਜ ਜੀ ਕਹਿੰਦੇ ਕਈ ਸੰਸਾਰ ਵਿੱਚ ਅਨੇਕਾਂ ਲੋਕ ਆਏ, ਵੱਖਰੇ ਵੱਖਰੇ ਧਰਮਾਂ ਵਿੱਚ, ਵੱਖਰੇ ਵੱਖਰੇ ਫਿਰਕਿਆਂ ਵਿੱਚ, ਜਿਨ੍ਹਾਂ ਨੇ ਬਹੁਤ ਤਰੀਕੇ ਦੇ ਨਾਲ, ਬਹੁਤ ਵਿਧ ਦੇ ਨਾਲ ਬਹੁਤ ਸਾਰੇ ਯਤਨ ਕੀਤੇ ਪਰਮਾਤਮਾ ਦੀ ਪ੍ਰਾਪਤੀ ਵਾਸਤੇ। ਕਿਸੇ ਨੇ ਕੇਵਲ ਤੇ ਕੇਵਲ ਮੰਤਰਾਂ ਦਾ ਜਾਪ ਕੀਤਾ, ਕਿਸੇ ਨੇ ਕੇਵਲ ਤੇ ਕੇਵਲ ਯੋਗਾ ਕੀਤਾ, ਕਿਸੇ ਨੇ ਕੁਝ ਕੀਤਾ। ਹਰ ਇੱਕ ਨੇ ਆਪੋ ਆਪਣਾ ਯਤਨ ਕੀਤੇ, ਪਰ ਜਿੰਨਾ ਚਿਰ ਪ੍ਰਭੂ ਦੇ ਨਾਲ ਡੂੰਘੀ ਸਾਂਝ ਨਹੀਂ ਬਣੀ, ਅੰਦਰ ਪ੍ਰੇਮ ਨਹੀਂ, ਪਿਆਰ ਨਹੀਂ, ਸ਼ਰਧਾ ਨਹੀਂ, ਮਹਾਰਾਜ ਜੀ ਕਹਿੰਦੇ ਉਹਨਾਂ ਚਿਰ ਗੱਲ ਨਹੀਂ ਬਣੀ। ਇਕੱਲੇ ਯੋਗੇ ਕਰਨ ਤੱਕ ਰਹਿ ਗਏ, ਪਾਠ ਕਰਨ ਤੱਕ ਰਹਿ ਗਏ, ਪਰ ਉਹਨੂੰ ਜੀਵਨ ਵਿੱਚ ਧਾਰਨ ਨਹੀਂ ਕੀਤਾ, ਅੰਦਰ ਲੈ ਕੇ ਨਹੀਂ ਗਏ। ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭਿਅੰਗਮ ਸਾਧੇ, ਪੰਜ ਜਣਾ ਸਿਉ ਸੰਗ ਨਾ ਛੁਡਕਿਓ। ਅੰਦਰ ਜਿਹੜੇ ਵਕਾਰ ਸੀ, ਬੁਰਾਈਆਂ ਸਨ, ਪਾਪ ਸਨ, ਉਹਨਾਂ ਦੇ ਉੱਤੇ ਕਾਬੂ ਨਹੀਂ ਪਾ ਸਕਿਆ, ਉਹਨਾਂ ਨੂੰ ਕੰਟਰੋਲ ਵਿੱਚ ਨਹੀਂ ਕਰ ਸਕਿਆ, ਉਹਨਾਂ ਦੇ ਅਧੀਨ ਰਿਹਾ, ਉਹਨਾਂ ਦੇ ਕੋਲੋਂ ਖਹਿੜਾ ਨਹੀਂ ਛੁੱਟਿਆ, ਉਹਨਾਂ ਦਾ ਸੰਗ ਇਹਨੇ ਨਹੀਂ ਛੱਡਿਆ। ਸੰਗ ਕਰਨਾ ਸੀ ਗੁਰੂ ਦਾ, ਸੰਗਤ ਕਰਨੀ ਸੀ, ਗੁਰੂ ਦੇ ਰਾਹ ਤੇ ਚੱਲਣਾ ਸੀ, ਪਰ ਇਹ ਵਕਾਰਾਂ ਵਿੱਚ ਖਚਤ ਰਿਹਾ। ਪੰਜ ਜਣਾ ਸਿਉ ਸੰਗ ਨਾ ਛੁਡਕਿਓ, ਅਦਕ ਅਹੰ ਬੁੱਧ ਬਾਧੇ, ਬਲਕੇ ਹੋਰ ਅਦਕ ਜਾਦੀ। ਹੰਗਤਾ ਦੇ ਵਿੱਚ ਆ ਗਿਆ, ਹਉਮੈ ਵਿੱਚ ਆ ਗਿਆ, ਹੰਕਾਰ ਵਿੱਚ ਆ ਗਿਆ, ਮੈਂ ਮੇਰੀ ਵਿੱਚ ਆ ਗਿਆ। ਮੈਂ ਇੰਨੇ ਪਾਠ ਕਰ ਲਏ, ਮੈਂ ਇੰਨੀ ਸੇਵਾ ਕਰ ਲਈ, ਮੈਂ ਆਹ ਕਰ ਲਿਆ, ਹੋਰ ਜ਼ਿਆਦੇ ਹਉਮੈ ਵਿੱਚ ਵੱਜ ਗਿਆ। ਹਾਲੀ ਕਿ ਇਹਨਾਂ ਚੀਜ਼ਾਂ ਤੋਂ ਛੁਟਕਾਰਾ ਪਾਉਣਾ ਸੀ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਿਆ, ਚੁਗਲੀ, ਈਰਖਾ, ਦਵੈਸ਼, ਇਹਨਾਂ ਚੀਜ਼ਾਂ ਤੋਂ ਉੱਪਰ ਉੱਠਣਾ ਸੀ, ਪਰ ਹੋਰ ਇਹਨਾਂ ਦੇ ਵਿੱਚ ਵੱਜਦਾ ਗਿਆ। ਅਦਕ ਅਹੰ ਬੁੱਧ ਬਾਧੇ। ਤੇ ਮਹਾਰਾਜ ਜੀ ਨੇ ਬੜੇ ਸਪਸ਼ਟ ਲਫ਼ਜ਼ਾਂ ਵਿੱਚ ਕਿਹਾ, ਪਿਆਰੇ ਇਨ ਬਿਧ ਮਿਲਣ ਨਾ ਜਾਈ। ਇਹ ਪਿਆਰੇ, ਇਸ ਬਿਧ ਦੇ ਨਾਲ, ਭਾਵ ਇਸ ਤਰੀਕੇ ਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਨਹੀਂ, ਵਾਹਿਗੁਰੂ ਦੀ ਪ੍ਰਾਪਤੀ ਨਹੀਂ। ਮੈਂ ਕੀਏ ਕਰਮ ਅਨੇਕਾਂ। ਤੇ ਮਹਾਰਾਜ ਇਹਦਾ ਫਿਰ ਹੱਲ ਕੀ ਹੈ? ਕੀ ਯਤਨ ਕਰੀਏ, ਕੀ ਉਪਰਾਲਾ ਕਰੀਏ ਕਿ ਪਰਮਾਤਮਾ ਦੇ ਨਾਲ ਡੂੰਘੀ ਸਾਂਝ ਬਣ ਜਾਵੇ, ਪਿਆਰ ਬਣ ਜਾਵੇ, ਰੱਬ ਅੰਦਰ ਵਸ ਜਾਵੇ। ਕੀ ਕਰੀਏ? ਤੇ ਸਤਿਗੁਰਾਂ ਨੇ ਕਿਰਪਾ ਕੀਤੀ ਹੈ। ਪਿਆਰੇ ਇਨ ਬਿਧ ਮਿਲ ਨਾ ਜਾਏ, ਮੈਂ ਕੀਏ ਕਰਮ ਅਨੇਕਾਂ, ਹਾਰ ਭਰਿਓ ਸੁਆਮੀ ਕੈ ਦੁਆਰੇ, ਦੀਜੇ ਬੁੱਧ ਬਬੇਕਾ। ਹਾਰ ਕੇ ਸੁਆਮੀ ਦੇ ਦੁਆਰੇ ਤੇ ਡਿੱਗਣਾ ਹੈ। ਕਿਰਪਾ ਉਹਦੀ ਹੋਣੀ ਹੈ, ਰਹਿਮਤ ਉਹਦੀ ਹੋਣੀ ਹੈ, ਉਹਦੇ ਕੋਲੋਂ ਵਿਵੇਕਤਾ ਮੰਗਣੀ। ਵਿਵੇਕ ਬੁੱਧੀ ਭਾਵ ਚੰਗੀ ਸੋਚ, ਚੰਗੀ ਵਿਚਾਰ, ਅੰਦਰ ਰੱਬੀ ਗਿਆਨ, ਗੁਰੂ ਦਾ ਗਿਆਨ, ਬਾਣੀ ਦਾ ਗਿਆਨ ਹੋਵੇ, ਬਾਣੀ ਦੀ ਸਮਝ ਹੋਵੇ। ਜੋ ਸਤਿਗੁਰੂ ਜੀ ਕਹਿੰਦੇ ਨੇ ਉਹਦੇ ਅਨੁਸਾਰ ਜੀਵਨ ਬਤੀਤ ਕਰੇ, ਨਹੀਂ ਤੇ ਸਾਰੀ ਜ਼ਿੰਦਗੀ ਮਨੁੱਖ ਭਟਕਦਾ ਰਹਿੰਦਾ ਹੈ, ਜੀਵਨ ਦੇ ਵਿੱਚ ਕੋਈ ਪ੍ਰਾਪਤੀ ਨਹੀਂ ਹੁੰਦੀ। ਆਪਾਂ ਦੇਖਦੇ ਹਾਂ ਕਈ ਵਾਰੀ ਬੰਦਾ ਆਪਣੇ ਅੰਦਰ ਧਿਆਨ ਮਾਰ ਕੇ ਸੋਚਦਾ ਹੈ ਕਿ 10 ਸਾਲ ਹੋ ਗਏ ਗੁਰਦੁਆਰਾ ਸਾਹਿਬ ਆਉਂਦਿਆਂ, ਸੇਵਾ ਕਰਦਿਆਂ, ਮੱਥਾ ਟੇਕਦਿਆਂ, 20 ਸਾਲ ਹੋ ਗਏ, 25 ਸਾਲ ਹੋ ਗਏ, ਪਰ ਜਿਹੋ ਜਿਹਾ ਜੀਵਨ ਅੱਜ ਤੋਂ 20 ਸਾਲ ਪਹਿਲਾਂ ਸੀ, ਅੱਜ ਵੀ ਉੱਦਾਂ ਦਾ। ਜਿਹੋ ਜਿਹਾ ਜੀਵਨ ਅੱਜ ਤੋਂ 10 ਸਾਲ ਪਹਿਲਾਂ ਸੀ, 10 ਸਾਲ ਬਾਅਦ ਵੀ ਉੱਦਾਂ ਦਾ ਹੈ, 15 ਸਾਲ ਬਾਅਦ ਵੀ ਉੱਦਾਂ ਦਾ ਹੈ। ਇਹਦਾ ਮਤਲਬ ਹੈ ਕਿ ਗੁਰੂ ਦਾ ਉਪਦੇਸ਼ ਗ੍ਰਹਿਣ ਨਹੀਂ ਕੀਤਾ। ਜਿਹੜਾ ਗੁਰੂ ਦਾ ਉਪਦੇਸ਼ ਗ੍ਰਹਿਣ ਕਰ ਲੇ, ਸਿੱਖਿਆ ਮੰਨ ਲਵੇ, ਉਹਦਾ ਉਸੇ ਵੇਲੇ ਜੀਵਨ ਬਤੀਤ, ਉਸੇ ਵੇਲੇ ਹੀ ਜੀਵਨ ਜਿਹੜਾ ਹੈ ਚੇਂਜ ਹੋ ਜਾਂਦਾ, ਤਬਦੀਲ ਹੋ ਜਾਂਦਾ।
ਸੱਜਣ ਨੇ ਇੱਕ ਸ਼ਬਦ ਸੁਣਿਆ, ਗੁਰੂ ਦਾ ਹੋ ਕੇ ਰਹਿ ਗਿਆ, ਉਪਦੇਸ਼ ਮੰਨਿਆ, ਜੀਵਨ ਤਬਦੀਲ ਹੋ ਗਿਆ। ਭੂਮੀਏ ਨੇ ਇੱਕ ਸ਼ਬਦ ਗੁਰੂ ਦੇ ਬਚਨ ਮੰਨੇ, ਨਾਲ ਹੀ ਜੀਵਨ ਵਿੱਚ ਤਬਦੀਲੀ ਆ ਗਈ। ਜਿਨ੍ਹਾਂ ਜਿਨ੍ਹਾਂ ਨੇ ਸੁਣ ਕੇ ਮੰਨ ਲਿਆ, ਉਹਨਾਂ ਦੇ ਜੀਵਨ ਦੇ ਵਿੱਚ ਤਬਦੀਲੀ ਉਸੇ ਵੇਲੇ ਆਉਂਦੀ ਹੈ। ਆਓ ਸਤਿਗੁਰੂ ਜੀ ਕਿਰਪਾ ਕਰਨ, ਰਹਿਮਤ ਕਰਨ, ਆਪਣੇ ਚਰਨਾਂ ਨਾਲ ਜੋੜਨ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਆਓ ਅਗਲਾ ਪ੍ਰੋਗਰਾਮ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਹੈੱਡ ਗ੍ਰੰਥੀ ਸਾਹਿਬ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪ ਸੰਗਤਾਂ ਦੇ ਨਾਲ ਸ਼ਬਦ ਵਿਚਾਰ ਸਾਂਝਾ ਕੀਤਾ। ਸੋ ਆਓ ਦਾਸ ਬੇਨਤੀ ਕਰਦਾ ਭਾਈ ਸਾਹਿਬ ਭਾਈ ਸਿਮਰਪ੍ਰੀਤ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ ਅਤੇ ਭਾਈ ਸਾਹਿਬ ਭਾਈ ਹਰਚੰਦ ਸਿੰਘ ਜੀ ਖਾਲਸਾ ਸਾਬਕਾ ਹਜ਼ੂਰੀ ਰਾਗੀ ਦਰਬਾਰ ਸਾਹਿਬ, ਦੋਨੇ ਜਥੇ ਆਪ ਸੰਗਤਾਂ ਨੂੰ 7:45 ਤੱਕ ਸ਼ਬਦੀ ਕੀਰਤਨ ਸਰਵਣ ਕਰਾਉਣਗੇ। ਉਸ ਉਪਰੰਤ ਪੰਥ ਦੇ ਮਹਾਨ ਕਥਾਵਾਚਕ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ ਆਪ ਸੰਗਤਾਂ ਨੂੰ ਕਥਾ ਵਿਚਾਰ ਸਰਵਣ ਕਰਾਉਣਗੇ। ਸੋ ਇੱਕ ਦੋ ਬੇਨਤੀਆਂ ਆਪ ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ। 45ਵੇਂ ਮਹਾਨ ਨਗਰ ਕੀਰਤਨ ਨੂੰ ਮੁੱਖ ਰੱਖਦੇ ਹੋਏ ਜੋ ਗੁਰੂ ਘਰ ਦੇ ਵਿੱਚ ਪ੍ਰੋਗਰਾਮ ਉਲੀਕੇ ਗਏ ਹਨ, ਉਹਨਾਂ ਦੇ ਵਿੱਚ ਸ਼ੁੱਕਰਵਾਰ 2 ਨਵੰਬਰ ਨੂੰ ਸ਼ਾਮ ਨੂੰ ਆਸ਼ਤਬਾਜ਼ੀ ਹੋਵੇਗੀ 8:30 ਤੇ। ਉਸ ਉਪਰੰਤ ਸ਼ਨਿਚਰਵਾਰ ਸਵੇਰੇ 5:30 ਤੇ ਦਸਮੇਸ਼ ਹਾਲ ਦੇ ਵਿੱਚ ਅੰਮ੍ਰਿਤ ਸੰਚਾਰ ਹੋਵੇਗਾ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਜੋ ਆਪ ਸਾਰੀਆਂ ਸੰਗਤਾਂ ਰਲ ਮਿਲ ਕੇ ਜੋ ਗੁਰਤਾ ਗੱਦੀ ਦਿਵਸ ਮਨਾ ਰਹੇ ਹੋ, ਗੁਰੂ ਮਾਨਿਓ ਗ੍ਰੰਥ ਚੇਤਨਾ ਸਮਾਗਮ ਮਨਾ ਰਹੇ ਹੋ, ਉਹ ਕੀਤੇ ਹੋਏ ਉਪਰਾਲੇ ਤਾਂ ਹੀ ਸਫਲ ਨੇ ਜੇ ਅਸੀਂ ਗੁਰੂ ਦੇ ਲੜ ਲਈਏ, ਕਲਗੀਧਰ ਪਾਤਸ਼ਾਹ ਦੀ ਬਖਸ਼ੀ ਹੋਈ ਖੰਡੇ ਦੀ ਪੌਲ ਪ੍ਰਾਪਤ ਕਰੀਏ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ 2 ਹਫ਼ਤੇ ਰਹਿ ਗਏ ਨੇ, ਆਪਣੇ ਆਪ ਨੂੰ ਤਿਆਰ ਕਰੋ, ਆਪਣੇ ਪਰਿਵਾਰ ਨੂੰ ਤਿਆਰ ਕਰੋ। ਸ਼ਨੀਚਰਵਾਰ 2 ਨਵੰਬਰ ਸਵੇਰੇ 5:30 ਤੇ ਦਸਮੇਸ਼ ਹਾਲ ਦੇ ਵਿੱਚ ਪਹੁੰਚ ਕੇ ਖੰਡੇ ਬਾਟੇ ਦੀ ਪੌਲ ਪ੍ਰਾਪਤ ਕਰੋ ਜੀ। ਜਿਹੜੀਆਂ ਸੰਗਤਾਂ ਨੇ ਅੰਮ੍ਰਿਤ ਛਕਣਾ ਹੋਵੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਨਾਮ ਗੁਰੂ ਘਰ ਦੇ ਹੈੱਡ ਗ੍ਰੰਥੀ ਸਾਹਿਬ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਨੂੰ ਲਿਖਾ ਕੇ ਉਹਨਾਂ ਦੇ ਕੋਲੋਂ ਤੁਸੀਂ ਇੱਕ ਕਾਰ ਪ੍ਰਾਪਤ ਕਰ ਸਕਦੇ ਹੋ। ਸੋ ਬੇਨਤੀ ਕਰਦੇ ਹਾਂ ਕਿ ਆਪਣੇ ਆਪ ਨੂੰ ਤਿਆਰ ਕਰੋ, ਸਮਾਂ ਲੰਘਦਾ ਜਾ ਰਿਹਾ ਹੈ, 2 ਹਫ਼ਤੇ ਰਹਿ ਗਏ ਨੇ। 2 ਤਰੀਕ ਨੂੰ ਅੰਮ੍ਰਿਤ ਸੰਚਾਰ ਦੇ ਵਿੱਚ ਆਪਣੇ ਪਰਿਵਾਰ ਨੂੰ ਲੈ ਕੇ ਜ਼ਰੂਰ ਪਹੁੰਚੋ। ਉਸ ਉਪਰੰਤ ਸਵੇਰੇ 8:30 ਦੇ ਉੱਤੇ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਦੀ ਸੇਵਾ ਹੋਵੇਗੀ ਅਤੇ ਦੁਪਹਿਰ 12:30 ਦੇ ਸਾਹਿਬਜ਼ਾਦਾ ਅਜੀਤ ਸਿੰਘ ਕਲੱਬ ਵੱਲੋਂ ਸੁੰਦਰ ਦਸਤਾਰ ਮੁਕਾਬਲਾ ਦਸਮੇਸ਼ ਹਾਲ ਦੇ ਵਿੱਚ ਕਰਾਇਆ ਜਾਵੇਗਾ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਜਿਹੜੇ ਨੌਜਵਾਨ ਜਾਂ ਬੱਚਿਆਂ ਨੇ ਦਸਤਾਰ ਮੁਕਾਬਲੇ ਵਿੱਚ ਹਿੱਸਾ ਲੈਣਾ ਹੋਵੇ 12:30 ਦੇ ਉੱਤੇ ਦਸਮੇਸ਼ ਹਾਲ ਦੇ ਵਿੱਚ ਪਹੁੰਚ ਜਾਣਾ। ਸੋ 3 ਗਰੁੱਪ ਹੋਣਗੇ ਜੀ ਇਸ ਮੁਕਾਬਲੇ ਵਿੱਚ। ਪਹਿਲਾ ਗਰੁੱਪ ਬੱਚਿਆਂ ਦਾ ਹੋਵੇਗਾ ਜੋ 11 ਸਾਲ ਤੋਂ ਘੱਟ ਉਮਰ ਦੇ ਬੱਚੇ ਨੇ, ਦੂਸਰਾ ਗਰੁੱਪ 11 ਸਾਲ ਤੋਂ ਲੈ ਕੇ 17 ਸਾਲ ਦੀ ਉਮਰ ਤੱਕ ਦਾ, ਅਤੇ ਤੀਸਰਾ ਗਰੁੱਪ 17 ਸਾਲ ਤੋਂ ਵਡੇਰੀ ਉਮਰ ਵਾਲੇ ਬੱਚਿਆਂ ਦਾ ਹੋਵੇਗਾ ਜਾਂ ਨੌਜਵਾਨਾਂ ਦਾ ਹੋਵੇਗਾ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਸੁੰਦਰ ਦਸਤਾਰ ਮੁਕਾਬਲੇ ਵਿੱਚ ਹਿੱਸਾ ਜ਼ਰੂਰ ਲਓ। ਜੋ ਓਪਨ ਦਾ ਇਨਾਮ ਹੈ, ਪਹਿਲਾ ਇਨਾਮ ਹੈ $1500, ਦੂਸਰਾ ਇਨਾਮ $1100 ਅਤੇ ਤੀਸਰਾ ਇਨਾਮ $900 ਹੈ। ਜੋ 11 ਤੋਂ 17 ਸਾਲ ਦੀ ਉਮਰ ਦੇ ਬੱਚੇ ਨੇ ਉਹਨਾਂ ਦੇ ਇਨਾਮ, ਪਹਿਲਾ ਇਨਾਮ $1100, ਦੂਸਰਾ $700 ਅਤੇ ਤੀਸਰਾ $500 ਹੈ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਬੱਚਿਆਂ ਨੂੰ ਨਗਦ ਇਨਾਮ ਵੀ ਦਿੱਤੇ ਜਾਣਗੇ, ਬੱਚਿਆਂ ਨੂੰ ਸਨਮਾਨ ਚਿੰਨ੍ਹ ਵੀ ਦਿੱਤੇ ਜਾਣਗੇ। ਸੋ ਬੱਚੇ ਦਾ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਮੁਕਾਬਲਿਆਂ ਵਿੱਚ ਹਿੱਸਾ ਜ਼ਰੂਰ ਲਓ। ਸੋ ਆਓ ਜਥੇ ਸਟੇਜ 'ਤੇ ਸੱਜ ਚੁੱਕੇ ਨੇ, ਇਹਨਾਂ ਦੇ ਪਾਸੋਂ 7:45 ਤੱਕ ਸ਼ਬਦ ਕੀਰਤਨ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ ਗੁਰੂ। हम गरीब मस्कीन प्रभ तेरे, हर राख राख वड वडा है। जन नानक नाम आधार टेक है, हर नामे ही सुख मंडा हे। सतनाम वाहेगुरु, सतनाम वाहेगुरु, सतनाम सतनाम वाहेगुरु, सतनाम वाहेगुरु, सतनाम वाहेगुरु, सतनाम वाहेगुरु जी। सतनाम वाहेगुरु, सतनाम वाहेगुरु जप। सतनाम वाहेगुरु, सतनाम वाहेगुरु, वाहेगुरु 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 वाहेगुरु। वाहेगुरु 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 गुरु। वाहेगुरु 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 गुरु जी। वाहेगुरु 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 वाहेगुरु। वाहेगुरु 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 वाहेगुरु। सारे जपो जी। वाहेगुरु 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 गुरु वाहेगुरु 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 गुरु वाहेगुरु वाहेगुरु वाहेगुरु
ਵਾਹਿਗੁਰੂ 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 ਵਾਹ ਸਾਰੇ ਜਪੋ ਜੀ ਵਾਹਿਗੁਰੂ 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 ਹੇ ਵਾਹਿਗੁਰੂ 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 ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਬਿਨ ਸੰਗਤ ਮੈਲ ਭਰੀ ਜੈ ਜੀਉ ਸਾਰੇ ਜਪੋ ਬਿਨ ਸੰਗਤ ਮੈਲ ਭਰੀ ਜੈ ਜੀਉ ਬਿਨ ਭਾਗਾਂ ਸਤ ਸੰਗ ਨ ਲੱਭੈ ਬਿਨ ਸੰਗਤ ਮੈਲ ਭਰੀ ਜੈ ਜੀਉ ਬਿਨ ਸੰਗਤ ਮੈਲ ਭਰੀ ਜੈ ਜੀਉ ਵੱਡ ਭਾਗੀ ਹਰ ਸੰਗਤ ਆਵੇ ਵੱਡ ਭਾਗੀ ਹਰ ਸੰਗਤ ਪਾਵੇ ਭਾਗਹੀਣ ਬ੍ਰਹਮ ਚੋਟਾਂ ਖਾਵੇ ਵੱਡ ਭਾਗੀ ਹਰ ਸੰਗਤ ਪਾਵੇ ਭਾਗਹੀਣ ਬ੍ਰਹਮ ਚੋਟਾਂ ਖਾਵੇ ਬਿਨ ਭਾਗਾਂ ਸਤ ਸੰਗ ਨ ਲੱਭੈ ਬਿਨ ਸੰਗਤ ਮੈਲ ਭਰੀ ਜੈ ਜੀਉ ਬਿਨ ਸੰਗਤ ਮੈਲ ਭਰੀ ਜੈ ਜੀਉ
ਜਨ ਸੰਤ ਮਿਲੋ ਮੇਰੇ ਭਾਈ। ਹਰ ਜਨ ਸੰਤ ਮਿਲੋ ਮੇਰੇ ਭਾਈ। ਮੇਰਾ ਹਰ ਪ੍ਰਭ ਦਸੋ ਮੈਂ ਭੁੱਖ ਲਗਾਈ। ਮੇਰੀ ਸ਼ਰਧਾ ਪੂਰ ਜਗ ਜੀਵਨ ਦਾਤੇ। ਮਿਲ ਹਰ ਦਰਸ਼ਨ ਮਨ ਈਦ ਜੀਓ। ਬਿਨ ਭਾਗਾ ਸਤ ਸੰਗ ਲੱਭੈ। ਬਿਨ ਸੰਗਤ ਮੈਲ ਭਰੀ ਜਦੀ। ਬਿਨ ਸੰਗਤ ਮੈਲ ਭਰੀ ਜੀਓ। ਬਿਨ ਸੰਗਤ ਬਿਨ ਸੰਗਤ ਮੈਲ ਭਰੀ ਜਦੀਓ। ਬਿਨ ਭਰੀ ਜਦੀ। ਮਿਲ ਸਤ ਸੰਗ ਬੋਲੀ ਹਰ ਬਾਣੀ। ਮਿਲ ਸਤ ਸੰਗ ਬੋਲੀ ਹਰ ਬਾਣੀ। ਹਰ ਹਰ ਕਥਾ ਮੇਰੇ ਮਨ ਭਾਣੀ। ਮਿਲ ਸਤ ਸੰਗ ਬੋਲੀ ਹਰ ਬਾਣੀ। ਬੋਲੀ ਹਰ ਬਾਣੀ। ਓ ਬੋਲੀ ਹਰ ਬਾਣੀ। ਮਿਲ ਸਤ ਸੰਗ ਬੋਲੀ ਹਰ ਬਾਣੀ। ਬੋਲੀ ਹਰ ਬਾਣੀ। ਬੋਲੀ ਹਰ ਬਾਣੀ। ਹਰ ਬਾਣੀ। ਬੋਲੀ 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 ਹਰ ਬਾਣੀ। ਵੀ ਬੋਲੀ ਹਰ ਬਾਣੀ। ਬੋਲੀ ਬੋਲੀ ਹਰ ਬਾਣੀ। ਬੋਲੀ ਹਰ ਬਾਣੀ। ਬੋਲੀ ਹਰ ਬਾਣੀ। ਹਰ ਹਰ ਕਥਾ ਮੇਰਾ ਮਨ ਭਾਣੀ। ਹਰ ਹਰ
ਹਰ ਹਰ ਅੰਮ੍ਰਿਤ ਹਰ ਮਨ ਭਾਵੈ ਮਿਲ ਸਤ ਗੁਰ ਅੰਮ੍ਰਿਤ ਪੀਜੈ ਜੀਉ ਬਿਨ ਭਾਗਾਂ ਸਤ ਸੰਗ ਨ ਲੱਭੈ ਬਿਨ ਸੰਗਤ ਮੈਲ ਪਰੀਜੈ ਜੀਉ ਬਿਨ ਭਾਗਾਂ ਸਤ ਸੰਗ ਨ ਲੱਭੈ ਬਿਨ ਸੰਗਤ ਮੈਲ ਪਰੀਜੈ ਜੀਉ ਜਗ ਜੀਵਨ ਪਿਆਰੇ ਮੈਂ ਆਏ ਮਿਲੋ ਜਗ ਜੀਵਨ ਪਿਆਰੇ ਹਰ ਹਰ ਨਾਮ ਦਇਆ ਮਨ ਧਾਰੇ ਆਏ ਮਿਲੋ ਜਗ ਜੀਵਨ ਪਿਆਰੇ ਮੈਂ ਆਏ ਮਿਲੋ ਜਗ ਜੀਵਨ ਪਿਆਰੇ ਜਗ ਜੀਵਨ ਪਿਆਰੇ ਜੀਵਨ ਪਿਆਰੇ ਜਗ ਜੀਵਨ ਜਗ ਜੀਵਨ ਪਿਆਰੇ ਜੀਵਨ ਪਿਆਰੇ ਜਗ ਜੀਵਨ ਪਿਆਰੇ ਆਏ ਮਿਲੋ ਜਗ ਜੀਵਨ ਪਿਆਰੇ ਆਏ ਮਿਲੋ ਆਏ ਮਿਲੋ ਜਗ ਜੀਵਨ ਪਿਆਰੇ ਆਏ ਮਿਲੋ ਜਗ ਜੀਵਨ ਪਿਆਰੇ ਹਰ ਹਰ ਨਾਮ ਦਇਆ ਮਨ ਧਾਰੇ ਹਰ ਹਰ ਨਾਮ ਦਇਆ ਮਨ ਧਾਰੇ ਗੁਰਮਤਿ ਨਾਮ ਮੀਠਾ ਮਨ ਪਾਇਆ ਜਨ ਨਾਨਕ ਨਾਮ ਮਨ ਪੀਜੈ ਜੀਉ ਬਿਨ ਭਾਗਾਂ ਸਤ ਸੰਗ ਨ ਲੱਭੈ ਬਿਨ ਸੰਗਤ ਮੈਲ ਪਰੀਜੈ ਜੀਉ ਬਿਨ ਸੰਗਤ ਮੈਲ ਪਰੀਜੈ ਜੀਉ
ਵੱਡ ਭਾਗੀ ਹਰ ਸੰਗਤ ਪਾਵੇ ਉਹ ਵੱਡ ਭਾਗੀ ਹਰ ਸੰਗਤ ਆਗਹੀਣ ਕ੍ਰਮ ਚੋਟਾਂ ਖਾਵੇ ਬਿਨ ਭਾਗਾਂ ਸਤ ਸੰਗ ਨਾ ਲੱਭੈ ਬਿਨ ਸੰਗਤ ਮੈਲ ਭਰੀ ਜਰੀ ਵਾਹ ਬਿਨ ਭਾਗਾਂ ਸਤ ਸੰਗ ਲੱਭੈ ਬਿਨ ਸੰਗਤ ਭਰੀ ਜਰੀ ਬਿਨ ਸੰਗਤ ਮੈਲ ਭਰੀ ਜਰੀ ਬਿਨ ਸੰਗਤ ਮੈਲ ਭਰੀ ਜੀਓ। प्रभ डोरी हाथ तुम्हारे प्रभ डोरी हाथ तुम्हारे जपो प्रभ डोरी हाथ तुम्हारे प्रभ डोरी हाथ तुम्हारे डोरी हाथ तुम्हारे सरजपो नव डोरी हाथ तुम्हारे नव डोरी हाथ तुम्हारे नव डोरी हाथ तुम्हारे जी जंत तेरे प्रभ डोरी हाथ तुम्हारे प्रभ डोरी हाथ तुम्हारे प्रभ डोरी हाथ तुम्हारे कछु न आवे सोई कराए जो तुझ भावे होए सियान कछु न आवे जी तेरे थारे जीत
तेरे धारे, प्रभ डोरी हाथ तुम्हारे, प्रभ डोरी हाथ तुम्हारे, प्रभ डोरी हाथ तुम्हारे। हम बारक तो शरणाई, प्रभ आपे पैज रखाई। हम बारिक तो शरनाई, हम बारिक तो शरनाई, हम बारिक तो शरनाई, हम बारिक तो शरनाई, प्रभ आपे पैज रखाई, प्रभ प्रभ आपे पैज रखाई, हम बारिक तो शरनाई, हम बारक तो शरणाई, प्रभ आपे पैज रखाई। जी जंत तेरे धारे, जी जंत तेरे तारे, प्रभ डोरी हाथ तुम्हारे, डोरी प्रभ डोरी हाथ तुम्हारे। मेरा मात पिता हर राया, मेरा मात पिता हर राया। तू मेरा पिता, तू है मेरा माता, तू मेरा पिता तू है मेरा माता, तू मेरा बंदप, तू मेरा प्राता, तू मेरा बंधप, तू मेरा पाता, तू मेरा राखा सबनी थाई, तापो पेहा काड़ा दियो। तू मेरा पिता, तू है मेरा माता, जी तू मेरा पिता, तू है मेरा माता, तू मेरा बंधप, तू मेरा प्राता, तू मेरा बंधप, तू मेरा पाता, मेरा मात पिता हर आया, मेरा मात पिता
डोरी हाथ तुम्हारे, प्रभु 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 डोरी हाथ तुम्हारे। ਗੁਰੂ ਸਾਹਿਬ ਜੀ ਦੀ ਫੇਰ ਮਹਿਰਾਮਤ ਵਰਤੀ ਹੈ ਇਸ ਵਾਰੀ। ਯੁਵਾ ਸਿਟੀ ਦੀਆਂ ਸੰਗਤਾਂ ਦੇ ਫੇਰ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਨਿਤਾ ਪ੍ਰਤੀ ਨਗਰ ਕੀਰਤਨ ਵਾਲੇ ਦਿਨ ਤੱਕ ਇਸੇ ਤਰ੍ਹਾਂ ਹੀ ਪ੍ਰਵਾਹ ਚੱਲਣੇ ਨੇ। ਮਹਾਰਾਜ ਦੀ ਬਖਸ਼ਿਸ਼ ਵਰਤਣੀ ਹੈ। ਤੁਹਾਡੇ ਚਰਨਾਂ 'ਚ ਗੁਰੂ ਸਾਹਿਬ ਨੇ ਸਾਨੂੰ ਸੇਵਾ ਸਾਡੀ ਝੋਲੀ 'ਚ ਪਾਈ ਹੈ। ਸਾਡੇ ਨਾਲ ਨੇ ਭਾਈ ਸਾਹਿਬ ਭਾਈ ਸਿਮਰਪ੍ਰੀਤ ਸਿੰਘ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ 'ਤੇ ਹਜ਼ੂਰੀ ਕੀਰਤਨੀਏ ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ। ਉਹ ਵੀ ਸਪੈਸ਼ਲ ਆਏ ਆ ਇੰਡੀਆ ਤੋਂ ਚੱਲ ਕੇ। ਇਹ ਵੀ ਮਹਾਰਾਜ ਦੀ ਬਖਸ਼ਿਸ਼ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਦੀ ਬਖਸ਼ਿਸ਼ ਲੈ ਕੇ ਅੱਗੇ ਵਰਤਾਉਣ ਆਏ ਆ। ਆਪਾਂ ਸਾਰਿਆਂ ਨੇ ਮਿਲ ਜੁਲ ਕੇ ਗੁਰੂ ਕੇ ਕੀਰਤਨੀਆਂ ਨੇ, ਗੁਰੂ ਕੇ ਪ੍ਰਚਾਰਕਾਂ ਨੇ, ਢਾਡੀ ਸਿੰਘਾਂ ਨੇ ਤੁਹਾਡੇ ਚਰਨ ਝਾੜਨੇ ਆ। ਨਿਤਾ ਪ੍ਰਤੀ ਇਸੇ ਤਰ੍ਹਾਂ ਵੱਧ ਤੋਂ ਵੱਧ ਹਾਜ਼ਰੀਆਂ ਭਰਿਓ। ਇਸ ਵਾਰ ਕੋਸ਼ਿਸ਼ ਕਰਿਓ ਵੀ ਨਗਰ ਕੀਰਤਨ ਤੋਂ ਆਪਾਂ ਇਹ ਸੇਧ ਲੈ ਕੇ ਜਾਣੀ ਹੈ ਵੀ ਜਿਨ੍ਹਾਂ ਦੀ ਝੋਲੀ 'ਚ ਹੁਣ ਤੱਕ ਖੰਡੇ ਬਾਟੇ ਦੀ ਪਾਹਲ ਨਹੀਂ ਪਈ ਹੈਗੀ, ਉਹ ਮਹਾਰਾਜ ਦੇ ਅੱਗੇ ਅਰਦਾਸ ਕਰਨੀ ਹੈ, ਮਹਾਰਾਜ ਜੀ ਇਸ ਵਾਰ ਕਿਰਪਾ ਕਰੋ, ਸਾਨੂੰ ਖੰਡੇ ਬਾਟੇ ਦੀ ਪਾਹਲ ਬਖਸ਼ ਕੇ ਆਪਣੇ ਬਣਾਓ। ਇਹਦਾ ਤੱਤ ਸਾਰ ਨਿਕਲਣਾ ਚਾਹੀਦਾ ਵੱਡੇ ਵੱਡੇ ਸਮਾਗਮਾਂ ਦਾ। ਉਹ ਤੱਤ ਸਾਰ ਇਹੀ ਆ ਵੀ ਜਿਨ੍ਹਾਂ ਨੂੰ ਹੁਣ ਤੱਕ ਖੰਡੇ ਬਾਟੇ ਦੀ ਨਹੀਂ ਪਾਹਲ ਮਿਲੀ, ਮਹਾਰਾਜ ਜੀ ਉਹਨਾਂ ਦੀ ਝੋਲੀ ਵਿੱਚ ਖੰਡੇ ਬਾਟੇ ਦੀ ਪਾਹਲ ਬਖਸ਼ੇ ਆਪਣੇ ਬਣਾ ਲੈਣ। ਆਓ ਹੁਣ ਆਪ ਜੀ ਦੀ ਸੇਵਾ ਦੇ ਵਿੱਚ ਭਾਈ ਸਾਹਿਬ ਭਾਈ ਸਿਮਰਪ੍ਰੀਤ ਸਿੰਘ ਜੀ ਸ਼੍ਰੀ ਦਰਬਾਰ ਸਾਹਿਬ ਵਾਲੇ, ਉਹਨਾਂ ਪਾਸੋਂ ਗੁਰੂ ਜਸ ਦਾ ਲਾਹਾ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹੇ ਗੁਰੂ ਸਾਹਿਬ ਜੀ। ਧੰਨ ਵਾਹਿਗੁਰੂ ਜੀ ਸ੍ਰੀ ਵਾਹਿਗੁਰੂ ਧਰ ਜਿਹੜੇ ਇੱਕ ਟੇਕ ਤੋਂ ਲਾਹੇ ਬਿਡਾਨੀ ਆਸ ਨਾਨਕ ਨਾਮ ਤੇ ਆਈਐ ਕਾਰਜ ਆਵੇ ਨਿਮਾਣਿਓ ਕੇ ਮਾਣ ਗੁਰੂ ਧੰਨ ਗੁਰੂ ਗਰੀਬ ਨਿਵਾਜ ਹਰ ਕਰ ਕਿਰਪਾ ਮਨ ਵਸ ਜਿਓ ਹਰ ਕਰ ਕਿਰਪਾ ਮਨ ਵਸ ਜਿਓ ਹਰ ਕਰ ਕਿਰਪਾ ਮਨ ਵਸ ਜਿਓ ਬਸ ਮੇਰੇ ਪਿਆਰਿਆ ਬਸ ਮੇਰੇ ਗੋਬਿੰਦਾ ਬਸ ਮੇਰੇ ਬਸ ਮੇਰੇ ਗੋਬਿੰਦਾ ਹਰ ਕਰ ਕਿਰਪਾ ਮਨ ਵਸ ਜਿਓ ਹਰ ਕਰ ਕਿਰਪਾ ਮਨ ਵਸ ਜਿਓ ਬਸ ਮੇਰੇ ਪਿਆਰਿਆ ਬਸ ਮੇਰੇ ਗੋਬਿੰਦਾ ਬਸ ਮੇਰੇ ਪਿਆਰਿਆ ਬਸ ਮੇਰੇ ਗੋਬਿੰਦਾ ਹਰ ਕਰ ਕਿਰਪਾ ਮਨ ਵਸ ਜਿਓ ਹਰ ਕਰ ਕਿਰਪਾ ਮਨ ਵਸ ਜਿਓ ਫਲ ਪਾਇਆ ਮੇਰੇ ਗੋਬਿੰਦਾ ਗੁਰਪੂਰਾ ਵੇਖ ਵਿਗਸ ਦਿਓ ਮਨ ਦੇ ਅੜਾ ਫਲ ਪਾਇਆ ਮੇਰੇ ਗੋਬਿੰਦਾ ਗੁਰਪੂਰਾ ਵੇਖ ਵਿਗਸ ਦਿਓ ਗੁਰਪੂਰਾ ਵੇਖ ਵਿਗਸ ਦਿਓ ਗੁਰਪੂਰਾ ਵੇਖ ਵਿਗਸ ਦਿਓ ਹਰ
ਮਨ ਵਸ ਜਿਓ ਬਸ ਮੇਰੇ ਪਿਆਰਿਆ ਬਸ ਮੇਰੇ ਗੋਵਿੰਦਾ ਬਸ ਮੇਰੇ ਪਿਆਰਿਆ ਬਸ ਮੇਰੇ ਗੋਵਿੰਦਾ ਹਰ ਕਰ ਕਿਰਪਾ ਮਨ ਵਸ ਜਿਓ ਹਰ ਕਰ ਕਿਰਪਾ ਮਨ ਵਸ ਜਿਓ ਹਰ ਨਾਮ ਮਿਲਿਆ ਸੁਹਾਗਣੀ ਮੇਰੇ ਗੋਵਿੰਦਾ ਮਨ ਅਨ ਦਿਨ ਅਨੰਦ ਰਹਸ ਜਿਓ ਹਰ ਨਾਮ ਮਿਲਿਆ ਸੁਹਾਗਣੀ ਮੇਰੇ ਗੋਵਿੰਦਾ ਮਨ ਅਨ ਦਿਨ ਅਨੰਦ ਰਹਸ ਦਿਓ ਮਨ ਅਨ ਦਿਨ ਅਨੰਦ ਰਹਸ ਦਿਓ ਮਨ ਅਨ ਦਿਨ ਅਨੰਦ ਰਹਸ ਦਿਓ ਹਰ ਕਰ ਕਿਰਪਾ ਮਨ ਵਸ ਦਿਓ ਹਰ ਕਰ ਕਿਰਪਾ ਮਨ ਵਸ ਦਿਓ ਬਸ ਮੇਰੇ ਪਿਆਰਿਆ ਬਸ ਮੇਰੇ ਗੋਵਿੰਦਾ ਬਸ ਮੇਰੇ ਪਿਆਰਿਆ ਬਸ ਮੇਰੇ ਗੋਵਿੰਦਾ ਹਰ ਕਰ ਕਿਰਪਾ ਮਨ ਵਸ ਜਿਓ ਹਰ ਕਰ ਕਿਰਪਾ ਮਨ ਵਸ ਜਿਓ ਹਰ ਪਾਇੜਾ ਵਡ ਭਾਗੀ ਮੇਰੇ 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 ਰੇ ਗੋਵਿੰਦਾ ਹਰ ਪਾਇੜਾ ਵਡ ਭਾਗੀ ਮੇਰੇ ਹਰ ਪਾਇੜਾ ਵਡ ਭਾਗੀ ਮੇਰੇ ਗੋਵਿੰਦਾ ਮੇਰੇ ਨਿਤ ਲੈ ਲਾਹਾ ਹਸ ਜਿਓ ਨਿਤ ਲੈ ਲਹਾ ਲੈ ਲਹਾ
ਨਿਤ ਲੈ ਲਹਾ ਨਿਤ ਲੈ ਲਹਾ ਲੈ ਲਹਾ ਨਿਤ ਵਾਹਿਗੁਰੂ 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 ਧੰਨ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ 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 ਕਰੀ ਮਾਰਹੀ ਮਾਲਾ ਤੂੰ ਗਨੀ ਅੱਲਾਹ ਤੂੰ ਗਨੀ ਹਾਜ਼ਰਾ ਹਜ਼ੂਰ ਦਰ ਪੇਸ਼ ਤੂੰ ਬਣੀ ਦਰ ਪੇਸ਼ ਤੂੰ ਬਣੀ ਦਰ ਪੇਸ਼ ਤੂੰ ਬਣੀ ਦਰ ਪੇਸ਼ ਤੂੰ ਬਣੀ ਮੈਂ ਭੁਲੇ ਕਿਤੇ ਤੇਰਾ ਨਾਮ ਤੁਮ ਪੁਕਾਰਾ ਮੈਂ ਗਰੀਬ ਮੈਂ ਮਸਕੀਨ तेरा नाम है अदाला तेरा नाम है अदाला तेरा नाम है अदाला तेरा नाम है अदाला मैं अंगुले किटे तेरा नाम खूब खारा मैं गरीब मैं मस्कीन तेरा नाम है तेरा नाम है अदाला तेरा नाम है अदाला तेरा नाम है सतगुर पास बिनतिया मिले नाम अदाला उठा सच्चा पातशाह ताप गया संसारा सच तेरी सामग्री सच तेरा दरबार सच तेरे खादीमिया सच तेरा भगता की टेक संता की ओट सच्चा सिर जनहारा सच्चा सिर जनहारा सच्चा सिर जनहारा सच्चा सिर जनहारा गुरु कर सच विचार गुरु कर हे मन मेरे गुरु कर मन मेरे गुरु कर शब्द सपन अगन कटे सब तेरे अगन कटे सब तेरे गुर नैन बैन गुर गुर कहो गुरु सत कब नल कह गुरु सत कब नल जिन गुरु न देखियो न कियो देख अत संसार में गुर बिन सुरत नासक गुर बिन सुरत नासक गुर बिन सुरत नासक गुर बिन सुरत नासक गुरु बिन मुक्त न पावे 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 गुर बिन घोर अंधार गुरु बिन समझ न आवे गुरु बिन समझ न आवे गुरु बिन समझ न आवे तेरी शरण तेरे दरबार तेरी शरण तेरे दरबार तेरी शरण तेरे दरबार तेरी शरण तेरे दरबार राखो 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 कृपा धाम
ਰਸ ਜਿਓ ਕਰ ਕਿਰਪਾ ਤੇਰੇ ਗੁਣ ਗਾਵਾ ਤੇਰੇ ਗੁਣ ਗਾਵਾ ਕਰ ਕਿਰਪਾ ਤੇਰੇ ਗੁਣ ਗਾਵਾ ਕਰ ਕਿਰਪਾ ਤੇਰੇ ਗੁਣ ਗਾਵਾ ਕਰ ਕਿਰਪਾ ਤੇਰੇ ਗੁਣ ਗਾਵਾ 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 ਨਾਨਕ ਨਾਮ ਜਪਤ ਸੁਖ ਪਾਵਾ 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 ਤੇਰੇ ਗੁਣ ਗਾਵਾ ਤੇਰੇ ਗੁਣ ਗਾਵਾ ਤੇਰੇ ਗੁਣ ਗਾਵਾ ਤੇਰੇ ਗੁਣ ਗਾਵਾ ਦਾਤਾ ਅੰਤਰ ਜਾਮੀ ਤੂੰ ਵੱਡ ਦਾਤਾ ਅੰਤਰ ਜਾਮੀ ਤੂੰ ਵੱਡ ਦਾਤਾ ਅੰਤਰ ਜਾਮੀ ਤੂੰ ਵੱਡ ਦਾਤਾ ਅੰਤਰ ਜਾਮੀ ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ ਸਭ ਮਹਿ ਰਵਿਆ ਤੂੰ ਵੱਡ ਦਾਤਾ ਅੰਤਰ ਜਾਮੀ ਤੂੰ ਵੱਡ ਦਾਤਾ ਅੰਤਰ ਜਾਮੀ ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ ਸਭ ਮਹਿ ਰਵਿਆ ਕਰ ਕਿਰਪਾ ਤੇਰੇ ਗੁਣ ਗਾਵਾ ਕਰ ਕਿਰਪਾ ਤੇਰੇ ਗੁਣ ਗਾਵਾ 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 ਮੇਰੇ ਪ੍ਰਭ ਪ੍ਰੀਤਮ ਨਾਮ ਆਧਾਰਾ ਮੇਰੇ ਪ੍ਰਭ ਪ੍ਰੀਤਮ ਨਾਮ ਆਧਾਰਾ ਹੋ ਸੁਣ ਸੁਣ ਜੀਵਾ ਨਾਮ ਤੁਮਾਰਾ ਹੋ ਸੁਣ ਸੁਣ ਜੀਵਾ ਨਾਮ ਤੁਮਾਰਾ ਹੋ ਸੁਣ ਸੁਣ ਜੀਵਾ ਨਾਮ ਤੁਮਾਰਾ ਹਾਂ ਸੁਣ ਸੁਣ ਜੀਵਾ
ਹਾਂ ਸੁਣ ਸੁਣ ਜੀਵਾ ਨਾਮ ਤੁਮਾਰਾ, ਹਾਂ ਸੁਣ ਸੁਣ ਜੀਵਾ ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ ਸਤਨਾਮ, ਸਾਰੀ ਸੰਗਤ ਪੜੋ ਜੀ। ਵਾਹਿਗੁਰੂ ਸਤਨਾਮ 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 ਜੀ, ਵਾਹਿਗੁਰੂ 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 ਪੜੋ ਜੀ। ਸਤਨਾਮ ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਹਾਂ ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ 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 ਪੜੋ ਜੀ। ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ ਹਾਂ ਸੁਣ ਸੁਣ ਜੀਵਾ ਨਾਮ ਤੁਮਾਰਾ, ਸੁਣ ਸੁਣ ਜੀਵਾ ਤੇਰੀ ਸ਼ਰਨ ਸਤਿਗੁਰ ਮੇਰੇ ਪੂ, ਮਨ ਨਿਰਮਲ ਮਨ ਨਿਰਮਲ ਚਰਨ ਕਮਲ ਹਿਰਦੈ ਉਤਾਰੇ, ਚਰਨ ਕਮਲ ਹਿਰਦੈ ਉਤਾਰੇ, ਤੇਰੇ ਦਰਸ਼ਨ ਕੋ ਜਾਈ ਬਲਿਹਾਰੇ, ਤੇਰੇ ਦਰਸ਼ਨ ਕੋ ਜਾਈ ਬਲਿਹਾਰੇ, ਦਰਸ਼ਨ ਕੋ ਜਾਈ ਬਲਿਹਾਰੇ। ਕਰ ਕਿਰਪਾ ਤੇਰੇ ਗੁਣ ਗਾਵਾ, ਕਰ ਕਿਰਪਾ ਤੇਰੇ ਗੁਣ ਗਾਵਾ, ਤੇਰੇ ਗੁਣ ਗਾਵਾ, ਤੇਰੇ ਗੁਣ ਗਾਵਾ, ਤੇਰੇ ਗੁਣ ਗਾਵਾ, ਤੇਰੇ ਗੁਣ ਗਾਵਾ। ਕਰ ਕਿਰਪਾ ਤੇਰੇ ਗੁਣ ਗਾਵਾ, ਕਰ ਕਿਰਪਾ ਤੇਰੇ ਗੁਣ ਗਾਵਾ, ਤੇਰੇ ਗੁਣ ਗਾਵਾ, ਤੇਰੇ ਗੁਣ ਗਾਵਾ, ਤੇਰੇ ਗੁਣ ਗਾਵਾ, ਤੇਰੇ ਨਾਨਕ ਨਾਮ ਜਪਤ ਸੁਖ ਪਾਵਾ, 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 ਤੇਰੇ ਗੁਣ ਗਾਵਾ, ਤੇਰੇ ਗੁਣ ਗਾਵਾ, ਤੇਰੇ ਗੁਣ ਗਾਵਾ, ਤੇਰੇ ਤੇਰੇ ਗੁਣ ਗਾਵਾ, ਤੇਰੇ ਗੁਣ ਗਾਵਾ। ਵਾਹਿਗੁਰੂ ਜੀਓ ਜੀ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਰ ਕਿਰਪਾ ਤੇਰੇ ਗੁਣ ਗਾਵਾਂ। ਬਹੁਤ ਰਸਪਨਾ ਕੀਰਤਨ ਭਾਈ ਸਾਹਿਬ ਭਾਈ ਸਿਮਰਪ੍ਰੀਤ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ, ਭਾਈ ਸਾਹਿਬ ਭਾਈ ਹਰਚਰਨ ਸਿੰਘ ਜੀ ਖਾਲਸਾ ਸਾਬਕਾ ਹਜ਼ੂਰੀ ਦਰਬਾਰ ਸਾਹਿਬ ਆਪ ਸੰਗਤਾਂ ਨੂੰ ਸਰਵਣ ਕਰਾ ਰਹੇ ਸੀ। ਸਮੂਹ ਸੰਗਤਾਂ ਵੱਲੋਂ ਜਥਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਸਦਾ ਇਹਨਾਂ ਵੀਰਾਂ ਦੇ ਸਿਰ 'ਤੇ ਇਸੇ ਤਰ੍ਹਾਂ ਆਪਣਾ ਮਿਹਰ ਪ੍ਰਾਤ ਬਣਾਈ ਰੱਖਣੀ। ਇਸੇ ਤਰ੍ਹਾਂ ਇਹ ਸੰਗਤਾਂ ਨੂੰ ਗੁਰੂ ਦੀ ਬਾਣੀ ਕੀਰਤਨ ਰੂਪ ਦੇ ਵਿੱਚ ਸਰਵਣ ਕਰਾਉਂਦੇ ਰਹਿਣ। ਸੋ ਆਓ ਦਾਸ ਬੇਨਤੀ ਕਰਦਾ ਪੰਥ ਦੇ ਮਹਾਨ ਕਥਾਵਾਚਕ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ ਆਪ ਸੰਗਤਾਂ ਨੂੰ 8:15 ਤੱਕ ਕਥਾ ਵਿਚਾਰ ਸਰਵਣ ਕਰਾਉਣਗੇ। ਉਸ ਉਪਰੰਤ ਢਾਡੀ ਸਰੂਪ ਸਿੰਘ ਜੀ ਕੜਿਆਣਾ ਅਤੇ ਉਹਨਾਂ ਦਾ ਜਥਾ ਆਪ ਸੰਗਤਾਂ ਨੂੰ ਢਾਡੀ ਦਾ ਸਰਵਣ ਕਰਾਉਣਗੇ। ਸੋ ਇੱਕ ਬੇਨਤੀ ਆਪ ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤ ਵੱਲੋਂ ਆਪ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਜੋ ਗੁਰੂ ਘਰ ਦੇ ਵਿੱਚ ਕਾਰ ਸੇਵਾ ਚੱਲ ਰਹੀ ਹੈ, ਗੇਟ ਉਹਨਾਂ ਦਾ ਸੁੰਦਰੀਕਰਨ ਹੋ ਰਿਹਾ ਹੈ, ਉਸ ਦੇ ਵਿੱਚ ਆਪ ਸੰਗਤਾਂ ਨੇ ਬੇਅੰਤ ਮਾਇਆ ਅਰਦਾਸ ਕਰਾਈ। ਸੋ ਆਪ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਪਰਿਵਾਰਾਂ ਨੇ ਇਸ ਚੱਲ ਰਹੀ ਕਾਰ ਸੇਵਾ ਦੇ ਵਿੱਚ ਆਪਣੀ ਦਸਾਂ ਨੌਂ ਦੀ ਕਿਰਤ ਕਮਾਈ ਦੇ ਵਿੱਚੋਂ ਸੇਵਾ ਕਰਾਈ। ਵਾਹਿਗੁਰੂ ਉਹਨਾਂ ਪਰਿਵਾਰਾਂ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ। ਸੋ ਆਓ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਪਾਸੋਂ 8:15 ਤੱਕ ਕਥਾ ਵਿਚਾਰ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਜੀਓ ਜਿਉਂ ਬੋਲਾਵੇਂ ਤਿਉਂ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ, ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ, ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਸਵਾਰਿਓ ਜੀ, ਅਦਬ ਸਤਿਕਾਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰੇ ਭਾਈ ਸਿਮਰਪ੍ਰੀਤ ਸਿੰਘ ਜੀ ਅਤੇ ਭਾਈ ਹਰਚਰਨ ਸਿੰਘ ਜੀ ਖਾਲਸਾ ਸਤਿਗੁਰਾਂ ਦੀ ਪਵਿੱਤਰ ਬਾਣੀ ਦਾ ਕੀਰਤਨ ਕਰਕੇ ਸਾਡੇ ਮਨਾਂ ਨੂੰ ਗੁਰੂ ਚਰਨਾਂ ਦੇ ਨੇੜੇ ਕਰਕੇ ਗਏ ਨੇ। ਬਹੁਤ ਧੰਨਵਾਦ। ਗੁਰੂ ਸਾਹਿਬ ਕਿਰਪਾ ਕਰਨ, ਹੋਰ ਪਿਆਰ ਬਖਸ਼ੇ। ਸਬੱਬ ਨਾਲ ਸਮਾਂ ਮਿਲਿਆ, ਇਹਨਾਂ ਦਿਨਾਂ ਵਿੱਚ ਆਪਾਂ ਗੁਰੂ ਚਰਨਾਂ ਨਾਲ ਆਪਣੀ ਟੁੱਟੀ ਗੰਢ ਲਈਏ, ਪਈਆਂ ਹੋਈਆਂ ਦੂਰੀਆਂ ਨੂੰ ਖਤਮ ਕਰਕੇ ਗੁਰੂ ਦੀ ਨੇੜਤਾ ਪ੍ਰਾਪਤ ਕਰ ਲਈਏ। ਤਾਂ ਕੋਸ਼ਿਸ਼ ਕਰਾਂਗੇ ਇਹਨਾਂ ਦਿਨਾਂ ਵਿੱਚ ਆਪਾਂ ਸਤਿਗੁਰੂ ਜੀ ਦੇ ਦਰ ਤੋਂ ਲਾਹਾ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ ਸਫਲ ਕਰ ਸਕੀਏ। ਮੇਰੀ ਕੋਸ਼ਿਸ਼ ਹੋਏਗੀ ਸਾਰੇ ਦਿਨਾਂ ਵਿੱਚ ਆਪਾਂ ਇੱਕੋ ਹੀ ਸ਼ਬਦ ਵਿਚਾਰਨਾ ਹੈ ਤੇ ਉਹਦੇ ਵੱਖੋ ਵੱਖਰੇ ਪੜਾਅ ਨੇ। ਅੱਜ ਕਈ ਤਰ੍ਹਾਂ ਦੀ ਪਈ ਹੋਈ ਦੁਬਿਧਾ ਸਾਡੇ ਮਨ 'ਚੋਂ ਖਤਮ ਹੋ ਜਾਏਗੀ ਤੇ ਗੁਰੂ ਚਰਨਾਂ ਦੀ ਨੇੜਤਾ ਮਿਲ ਜਾਏਗੀ। ਸ਼ਬਦ ਤੁਹਾਨੂੰ ਯਾਦ ਹੈ, ਮੈਂ ਅੱਜ ਸ਼ਬਦ ਪੜ੍ਹਦਾ ਤੇ ਫਿਰ ਉਹਦਾ ਇੱਕ ਹਿੱਸਾ ਅੱਜ ਆਪਾਂ ਸਾਂਝਾ ਕਰਾਂਗੇ। ਸ਼ਬਦ ਗੁਰੂ ਰਾਮਦਾਸ ਮਹਾਰਾਜ ਜੀ ਦਾ ਹੈ, ਉਹਨਾਂ ਦਾ ਪੁਰਬ ਵੀ ਆਪਾਂ ਮਨਾ ਰਹੇ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲ ਕੇ ਉਠ ਹਰ ਨਾਮ ਤੇ ਆਵੇ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲ ਕੇ ਉਠ ਹਰ ਨਾਮ ਤੇ ਆਵੇ। ਉਦਮ ਕਰੇ ਭਲ ਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰਨਾਵੇ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲ ਵਿਖ ਪਾਪ ਦੁਖ ਲੈ ਜਾਵੇ। ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਤੇ ਆਵੇ।
ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਜਨ ਨਾਨਕ ਧੂਰ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਆਹੀ ਸ਼ਬਦ ਆਪਾਂ ਸਾਰੇ ਦੀਵਾਨਾਂ ਵਿੱਚ ਵਿਚਾਰਨ ਦੀ ਕੋਸ਼ਿਸ਼ ਕਰਨੀ ਹੈ। ਅੱਜ ਉਹਦਾ ਪਹਿਲਾ ਹਿੱਸਾ ਵਿਚਾਰਨ ਦੀ ਕੋਸ਼ਿਸ਼ ਕਰੀਏ। ਸ਼ਬਦ ਹੈ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਬਸ ਇੰਨੀ ਗੱਲ ਵਿਚਾਰਨੀ ਹੈ। ਸਿੱਖੀ ਜਿਹੜੀ ਹੈ ਉਹ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਤੋਂ ਸ਼ੁਰੂ ਹੋਈ ਹੈ। ਹਾਲਾਂਕਿ ਜੇ ਤੁਸੀਂ ਬਾਣੀ ਦੀ ਗੱਲ ਕਰੋਗੇ, ਬਾਣੀ ਗੁਰੂ ਨਾਨਕ ਸਾਹਿਬ ਤੋਂ ਵੀ ਪਹਿਲਾਂ ਦੀ ਹੈ। ਭਗਤ ਜੈਦੇਵ ਜੀ ਦਾ ਜਨਮ 1170 ਦਾ ਹੈ, ਉਹਨਾਂ ਦੇ ਅੰਮ੍ਰਿਤ ਬੋਲ ਨੇ। ਸ਼ੇਖ ਫਰੀਦ ਦਾ ਜਨਮ 1173 ਦਾ ਹੈ, ਉਹਨਾਂ ਦੇ ਅੰਮ੍ਰਿਤ ਬੋਲ ਨੇ। ਭਗਤ ਨਾਮਦੇਵ ਜੀ ਦਾ ਜਨਮ 1270 ਦਾ ਹੈ, ਉਹਨਾਂ ਦੇ ਅੰਮ੍ਰਿਤ ਬੋਲ ਨੇ। ਆਪਾਂ ਸਾਰਿਆਂ ਦੀ ਗੱਲ ਕਰ ਸਕਦੇ ਹਾਂ, ਸਾਰਿਆਂ ਦੇ ਅੰਮ੍ਰਿਤ ਬੋਲ ਸਨ। ਪਹਿਲਾਂ ਕਬੀਰ ਸਾਹਿਬ ਦੇ ਸਨ, ਰਵਿਦਾਸ ਜੀ ਮਹਾਰਾਜ ਦੇ ਸਨ, ਪਰ ਕੋਈ ਇਹਨਾਂ ਨੂੰ ਸਿੱਖ ਨਹੀਂ ਸੀ ਕਹਿੰਦਾ। ਕਿਸੇ ਨੇ ਇਹ ਸਿੱਖੀ ਸ਼ੁਰੂ ਨਹੀਂ ਕੀਤੀ। ਯਾਦ ਰੱਖਿਓ ਜੀ, ਸਿੱਖੀ ਕੀ ਤੋਂ ਸ਼ੁਰੂ ਹੋਈ ਹੈ? ਗੁਰੂ ਨਾਨਕ ਸਾਹਿਬ ਜੀ ਤੋਂ। ਸਿੱਖੀ ਦੇ ਬਾਨੀ ਕੌਣ ਨੇ? ਸਿੱਖ ਧਰਮ ਦੇ ਬਾਨੀ ਕੌਣ ਨੇ? ਗੁਰੂ ਨਾਨਕ ਸਾਹਿਬ ਜੀ। ਇਹਦਾ ਮਤਲਬ ਗੁਰੂ ਤੇ ਸਿੱਖ ਦਾ ਇੱਕ ਬਹੁਤ ਗਹਿਰਾ ਸੰਬੰਧ ਹੈ। ਹੁਣ ਸਵਾਲ ਖੜਾ ਹੈ ਵੀ ਮਨੁੱਖ ਸਿੱਖੀ ਤਾਂ ਸ਼ੁਰੂ ਕੀਤੀ ਗੁਰੂ ਨਾਨਕ ਸਾਹਿਬ ਨੇ, ਤੇ ਅੱਜ ਦਾ ਸਿੱਖ ਕਿੱਥੇ ਭੁੱਲਿਆ ਭਟਕਿਆ ਫਿਰਦਾ ਹੈ। ਉਹ ਗੁਰੂ ਦਾ ਸਿੱਖ ਬਣਨ ਲਈ ਤਿਆਰ ਨਹੀਂ। ਉਹ ਕਿਸੇ ਦੇਹਧਾਰੀ ਦਾ, ਕਿਸੇ ਪਖੰਡੀ ਦਾ, ਕਿਸੇ ਕਰਮਕਾਂਡੀ ਦਾ ਉਧਰਲੇ ਪਾਸੇ ਤੇ ਭਟਕਦਾ ਹੈ। ਅੱਜ ਆਪਾਂ ਗੁਰਬਾਣੀ ਵਿੱਚੋਂ ਲੱਭਣ ਦੀ ਕੋਸ਼ਿਸ਼ ਕਰਨੀ ਹੈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਜਿਹੜਾ ਸਤਿਗੁਰੂ ਦਾ ਸਿੱਖ ਹੈ, ਜਿਹੜਾ ਗੁਰੂ ਦਾ ਸਿੱਖ ਹੈ, ਤੇ ਉਹਦੇ ਜੀਵਨ ਵਿੱਚ ਕੀ ਖੂਬੀ ਹੈ, ਉਹਦੇ ਜੀਵਨ ਵਿੱਚ ਕੀ ਵਧੇਰੇਪਣ ਹੁੰਦਾ ਹੈ, ਜਿਹੜਾ ਗੁਰੂ ਚਰਨਾਂ ਵਿੱਚ ਆ ਕੇ ਗੱਲ ਸਿੱਖਦਾ ਹੈ। ਸਤਿਗੁਰ ਦੀ ਬਾਣੀ ਵਿੱਚੋਂ ਬਹੁਤਾਤ ਐਸੇ ਉਪਦੇਸ਼ ਮਿਲਦੇ ਨੇ। ਹਜ਼ੂਰ ਦਾ ਇੱਕ ਪਾਵਨ ਬਚਨ ਬਹੁਤ ਧਿਆਨ ਨਾਲ ਸੁਣਿਓ। ਹਜ਼ੂਰ ਆਖਦੇ ਨੇ, ਕਹਿੰਦੇ ਗੁਰੂ ਤੇ ਸਿੱਖ ਦੀ ਇਹ ਨਿਸ਼ਾਨੀ ਹੈ, ਮੈਂ ਉਹਨੂੰ ਆਵਾਜ਼ ਮਾਰਨਾ ਹੈ ਤੇ ਉਹਨੂੰ ਆਵਾਜ਼ ਮਾਰ ਕੇ ਇੱਕ ਗੱਲ ਕਹਿਣਾ ਵੀ ਸੱਜਣਾ, ਤੈਨੂੰ ਹੋਰ ਕਿਸੇ ਪਾਸੇ ਕਰਮ ਕਾਂਡ ਕਰਨ ਦੀ ਲੋੜ ਨਹੀਂ, ਤੂੰ ਗੁਰੂ ਸ਼ਬਦ ਦਾ ਪੱਲਾ ਪਕੜ। ਸ਼ਬਦ ਤੁਹਾਨੂੰ ਯਾਦ ਨੇ, ਮੈਂ ਸਾਰੇ ਹੀ ਉਹੀ ਕਹਿਣੇ ਨੇ, ਬਚਨ ਯਾਦ ਨੇ ਤੁਹਾਨੂੰ। ਹਜ਼ੂਰ ਦਾ ਬਚਨ ਹੈ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ। ਹੁਣ ਜਿਹੜਾ ਤਾਂ ਗੁਰੂ ਦਾ ਸਿੱਖ ਹੈ, ਜਿਹੜਾ ਤਾਂ ਗੁਰੂ ਦਾ ਪਿਆਰਾ ਸਿੱਖ ਹੈ, ਉਹਦੇ ਲਈ ਗੁਰੂ ਜੀ ਵੱਲੋਂ ਇੱਕ ਹੋਕਾ ਹੈ ਬੜਾ ਪਿਆਰਾ। ਕਹਿਣ ਲੱਗੇ, ਮੇਰੇ ਘਰ ਆ ਪੁੱਤ, ਮੈਂ ਤੇਰੀ ਉਡੀਕ ਕਰਦਾ, ਮੈਂ ਤੇਰੀ ਉਡੀਕ ਕਰਦਾ। ਗੁਰੂ ਬਹੁਤ ਪਿਆਰ ਕਰਦਾ ਸਾਨੂੰ। ਮੈਂ ਬੇਨਤੀ ਕਰਾਂ, ਗੁਰੂ ਜਿੰਨਾ ਪਿਆਰ ਸਾਨੂੰ ਹੋਰ ਕੋਈ ਕਰ ਨਹੀਂ ਸਕਦਾ। ਗੁਰੂ ਇੰਨਾ ਪਿਆਰ ਕਰਦਾ। ਅੰਮ੍ਰਿਤ ਬਾਣੀ ਦਾ ਬਚਨ ਹੈ, ਮਾਤਾ ਪ੍ਰੀਤ ਕਰੇ ਪੁੱਤ ਖਾਏ। ਕਹਿੰਦੇ ਜਿਵੇਂ ਬੱਚਾ ਰੱਜ ਕੇ ਰੋਟੀ ਖਾ ਲੇ ਨਾ ਤਾਂ ਮਾਂ ਨੂੰ ਤ੍ਰਿਪਤੀ ਹੋ ਜਾਂਦੀ ਹੈ। ਜਦੋਂ ਸਿੱਖ ਕਿਸੇ ਗੁਰੂ ਚਰਨਾਂ ਵਿੱਚ ਆਉਂਦਾ ਨਾ, ਤੇ ਗੁਰੂ ਬਹੁਤ ਖੁਸ਼ੀ ਮਨਾਉਂਦੇ ਨੇ। ਆ ਮੇਰੇ ਪੁੱਤ, ਮੈਂ ਤੈਨੂੰ ਅੱਜ ਵਧਾਈਆਂ ਦਿੰਦਾ। ਗੁਰਸਿੱਖਾਂ ਮਨ ਵਧਾਈਆਂ, ਜਿਨੀ ਮੇਰਾ ਸਤਿਗੁਰ ਡਿੱਠਾ ਰਾਮ ਰਾਜੇ। ਕਹਿੰਦੇ ਪੁੱਤ, ਤੂੰ ਸਭ ਤੋਂ ਵਧੀਆ ਕੰਮ ਕੀਤਾ, ਅੱਜ ਮੈਂ ਤੈਨੂੰ ਵਧਾਈਆਂ ਦਿੰਦਾ, ਕਿਉਂਕਿ ਤੂੰ ਗੁਰੂ ਚਰਨਾਂ ਵਿੱਚ ਆ ਕੇ ਗੁਰੂ ਨਾਲ ਸਾਂਝ ਪਾਈ ਹੈ। ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਭਈ ਜਲ ਨਹਾਏ। ਜਿੰਨਾ ਪਾਣੀ ਵਧੀਕ ਹੋਵੇਗਾ, ਮੱਛੀ ਜਿਹੜੀ ਹੈ ਓਨਾ ਹੀ ਆਨੰਦ ਮਾਣਦੀ ਉਸ ਪਾਣੀ ਵਿੱਚ। ਕਹਿੰਦੇ ਸਿੱਖਾ, ਜਿੰਨੀ ਤੇਰੀ ਗੁਰੂ ਨਾਲ ਨੇੜਤਾ ਹੋਏਗੀ, ਓਨਾ ਹੀ ਗੁਰੂ ਤੇਰੇ ਤੇ ਖੁਸ਼ ਹੋਵੇਗਾ। ਹੁਣ ਗੁਰੂ ਕਿੱਡੀ ਖੁਸ਼ੀ ਮਨਾਉਂਦੇ ਨੇ। ਹਜ਼ੂਰ ਹੋਕਾ ਦਿੰਦੇ ਨੇ, ਇੱਕ ਆਵਾਜ਼ ਮਾਰਦੇ ਨੇ ਆਪਣੇ ਸਿੱਖ ਨੂੰ। ਕਹਿੰਦੇ ਜੇ ਤਾਂ ਤੈਨੂੰ ਮੇਰੇ ਨਾਲ ਪਿਆਰ ਹੈ ਤਾਂ ਆ ਮੇਰੀ ਇੱਕ ਗੱਲ ਸੁਣ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ ਤਾਂ ਗਾਵੋ ਗੁਰੂ ਕੇਰੀ। ਬਾਣੀਆਂ ਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੇ, ਹਿਰਦੈ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰੋ ਹਰ ਰੰਗ, ਜਪਿਓ ਸਾਰੰਗ ਪਾਣੀ। ਕਹਿ ਨਾਨਕ ਸਦਾ ਗਾਵੋ
ਇਹ ਸੱਚੀ ਬਾਣੀ। ਆ ਮੇਰੇ ਪੁੱਤ ਮੈਂ ਤੈਨੂੰ ਦੱਸਾਂ, ਹੁਣ ਜਿਹੜਾ ਸਤਿਗੁਰੂ ਦਾ ਸਿੱਖ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਉਹਦੀ ਨਿਸ਼ਾਨੀ ਇਹ ਹੈ ਉਹ ਕਦੇ ਗੁਰੂ ਕੀ ਬਾਣੀ ਤੋਂ ਦੂਰ ਨਹੀਂ ਜਾਂਦਾ। ਉਹਦੇ ਜੀਵਨ ਵਿੱਚੋਂ ਕਦੇ ਬਾਣੀ ਦਾ ਵਿਛੋੜਾ ਨਹੀਂ ਪੈਂਦਾ, ਉਹਦੇ ਜੀਵਨ ਵਿੱਚੋਂ ਕਦੇ ਗੁਰੂ ਉਪਦੇਸ਼ਾਂ ਦਾ ਵਿਛੋੜਾ ਨਹੀਂ ਪੈਂਦਾ। ਇੱਕ ਬਚਨ ਹੋਰ ਬੜੀ ਧਿਆਨ ਨਾਲ ਸੁਣਿਓ। ਹਜ਼ੂਰ ਜੀ ਆਖਦੇ ਨੇ, ਕਹਿਣ ਲੱਗੇ ਜਿਹੜੇ ਸਿੱਖ ਦੇ ਅੰਦਰ ਗੁਰੂ ਨਾਲ ਪਿਆਰ ਬਣ ਗਿਆ, ਗੁਰੂ ਫਿਰ ਉਹਦੀ ਪੈਰਵਹੀ ਕਰਦਾ, ਗੁਰੂ ਉਹਦੀ ਪ੍ਰਤਪਾਲਣਾ ਕਰਦਾ, ਗੁਰੂ ਉਹਨੂੰ ਸੰਭਾਲਦਾ ਹੈ। ਹੁਣ ਕਿੱਡਾ ਪਿਆਰਾ ਬਚਨ ਹੈ, ਇਹ ਵੀ ਸੁਖਮਨੀ ਸਾਹਿਬ ਦੀ ਬਾਣੀ ਵਿੱਚੋਂ ਹੈ। ਗੁਰ ਕੈ ਗ੍ਰਹਿ ਸੇਵਕ ਜੋ ਰਹਿ, ਸਤਿਗੁਰ ਸਿੱਖ ਕੀ ਕਰੇ ਪ੍ਰਤਪਾਲ। ਬਹੁਤ ਧਿਆਨ ਨਾਲ ਸੁਣਿਓ, ਗੁਰੂ ਆਪਣੇ ਸਿੱਖ ਦੀ ਪ੍ਰਤਪਾਲਣਾ ਕਰਦਾ ਹੈ। ਪ੍ਰਤਪਾਲਣਾ ਕਿਸ ਗੱਲ ਦੀ ਕਰਦਾ ਹੈ? ਹੁਣ ਦੁਨਿਆਵੀ ਤੌਰ 'ਤੇ ਆਪਾਂ ਦੇਖਦੇ, ਸਤਿਗੁਰ ਸਿੱਖ ਕੀ ਕਰੇ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਕਹਿੰਦੇ ਪਹਿਲੀ ਉਹਦੀ ਨਿਸ਼ਾਨੀ ਹੈ, ਸੇਵਕ ਲਈ ਗੁਰੂ ਸਦਾ ਹੀ ਦਿਆਲ ਹੈ। ਪੁੱਤ ਤੂੰ ਜੋ ਮਰਜ਼ੀ ਮੰਗ, ਮੈਂ ਤੈਨੂੰ ਵਾਰ-ਵਾਰ ਕਹਿੰਦਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾਂ ਉਹਾਂ ਸੱਚ ਹੋਵੇ। ਪੁੱਤ ਮੈਂ ਤੈਨੂੰ ਰੋਜ਼ ਹੋ ਕੇ ਦਿੰਦਾ ਵੀ ਤੂੰ ਉਸ ਘਰ ਨਾਲ ਤੇਰਾ ਸੰਬੰਧ ਜੋੜਿਆ। ਸਾਚੇ ਸਾਹਿਬਾ ਕਿਆ ਨਾਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇ ਹਿੰਸੋ ਪਾਵੇ, ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਹਜ਼ੂਰ ਕਹਿੰਦੇ ਵੀ ਜਿਹੜਾ ਗੁਰੂ ਦਾ ਸਿੱਖ ਹੈ ਨਾ, ਉਹਦੀ ਇਹ ਨਿਸ਼ਾਨੀ ਹੈ, ਉਹਦੀ ਪ੍ਰਤਪਾਲਣਾ ਗੁਰੂ ਕਰਦਾ ਹੈ। ਸਤਿਗੁਰ ਸਿੱਖੀ ਕਰੇ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਸਿੱਖ ਕੀ ਗੁਰ ਦੁਰਮਤ ਮਲ ਹਿਰੈ। ਬੜੇ ਧਿਆਨ ਨਾਲ ਸੁਣਿਓ। ਮਾਂ ਨੇ ਭਾਵੇਂ ਕਿਹੋ ਜਿਹਾ ਕੱਪੜਾ ਪਾਇਆ ਹੋਵੇ, ਮਾਂ ਭਾਵੇਂ ਕਿਸੇ ਜਗ੍ਹਾ 'ਤੇ ਜਾਣ ਲਈ ਤਿਆਰ ਹੋਵੇ, ਅਗਰ ਉਹਦਾ ਪੁੱਤ ਮਲ ਮੂਤਰ ਕਰ ਦਿੰਦਾ ਨਾ, ਅਗਰ ਉਹਦਾ ਬੱਚਾ ਮੈਲਾ ਹੋ ਜਾਂਦਾ ਨਾ, ਤੇ ਮਾਂ ਇੱਕ ਮਿੰਟ ਵੀ ਨਹੀਂ ਲਾਉਂਦੀ। ਕਦੇ ਦੇਖਿਆ ਕਿਸੇ ਮਾਂ ਦਾ ਬੱਚਾ ਘੰਟਿਆਂ ਬੱਧੀ ਕਿਸੇ ਗੰਦਗੀ 'ਚ ਪਿਆ ਹੋਵੇ? ਨਹੀਂ, ਮਾਂ ਉਸੇ ਵੇਲੇ ਚੁੱਕਦੀ ਹੈ, ਉਹਨੂੰ ਸੰਭਾਲ ਕਰ ਲੈਂਦੀ ਹੈ। ਕਹਿੰਦੇ ਮਨਾ ਸੱਚ ਕਰਕੇ ਜਾਣੀ, ਜਿਸ ਦਿਨ ਤੇਰੇ ਅੰਦਰ ਦੁਰਮਤ ਦੀ ਮੈਲ ਲੱਗ ਗਈ, ਜਿਸ ਦਿਨ ਤੇਰੇ ਅੰਦਰ ਵਿਕਾਰਾਂ ਦੀ ਮੈਲ ਲੱਗ ਗਈ, ਜਿਸ ਦਿਨ ਤੇਰੇ ਅੰਦਰ ਕੋਈ ਦੁਨਿਆਵੀ ਇਹਨਾਂ ਵਿਸ਼ੇ ਵਿਕਾਰਾਂ ਦੀ ਮੈਲ ਲੱਗ ਗਈ, ਸੱਚ ਕਰਕੇ ਜਾਣਿਓ, ਗੁਰੂ ਉਸੇ ਵੇਲੇ ਆਪਣੇ ਸਿੱਖ ਦੇ ਅੰਦਰ ਲੱਗੀ ਹੋਈ ਮੈਲ ਨੂੰ ਧੋ ਦਿੰਦਾ, ਉਹਦੇ ਬੁਰੇ ਖਿਆਲਾਂ ਨੂੰ ਖਤਮ ਕਰਕੇ ਉਹਨੂੰ ਚੰਗੇ ਪਾਸੇ ਤੋੜ ਦਿੰਦਾ। ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਉਹਦੇ ਅੰਦਰੋਂ ਭੈੜੀ ਮੱਤ ਖਤਮ ਹੋ ਜਾਈ, ਉਹਦੇ ਅੰਦਰੋਂ ਪਰਾਈ ਤਾਹਤ ਖਤਮ ਹੋ ਗਈ, ਉਹਦੇ ਅੰਦਰੋਂ ਮਾਇਆ ਦੀ ਖਿੱਚ ਖਤਮ ਹੋ ਗਈ, ਉਹਦੇ ਅੰਦਰੋਂ ਜਿੰਨੀਆਂ ਬੁਰਾਈਆਂ ਸਨ ਸਾਰੀਆਂ ਖਤਮ ਹੋ ਗਈਆਂ। ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰਬਚਨੀ ਹਰ ਨਾਮ ਉਚਰੈ। ਸਿੱਖ ਨੂੰ ਆਦਤ ਪੈ ਜਾਂਦੀ ਹੈ ਵੀ ਮੈਂ ਗੁਰੂ ਦੇ ਬੋਲ ਬੋਲਾਂ। ਜਿਵੇਂ ਇੱਕ ਮਾਂ ਆਪਣੇ ਬੱਚੇ ਦੇ ਕੰਨਾਂ ਵਿੱਚ ਸ਼ਬਦ ਪਾਉਂਦੀ ਰਹਿੰਦੀ ਹੈ ਨਾ, ਗੁਰੂ ਮੇਰੇ ਕੰਨਾਂ 'ਚ ਸ਼ਬਦ ਪਾਉਂਦਾ, ਉਹ ਮੇਰੀ ਪ੍ਰਤਪਾਲਣਾ ਕਰਦਾ। ਸਤਿਗੁਰ ਸਿੱਖੀ ਕਰੇ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰਬਚਨੀ ਹਰ ਨਾਮ ਉਚਰੈ। ਸਤਿਗੁਰ ਸਿੱਖੇ, ਸ਼ਬਦ ਤੁਹਾਨੂੰ ਯਾਦ ਹੈ, ਬਹੁਤ ਚੰਗਾ ਲੱਗੇਗਾ ਜੇ ਕਿਤੇ ਨਾਲ ਬੋਲੋ। ਸਤਿਗੁਰ ਸਿੱਖੇ ਬੰਧਨ ਘੱਟ ਹੈ। ਮਨਾ ਬਾਕੀਆਂ ਤੈਨੂੰ ਬੰਧਨ ਪਾ ਦੇਣੇ ਨੇ, ਪਰ ਗੁਰੂ ਨੇ ਤੇਰੇ ਬੰਧਨ ਕੱਟ ਦੇਣੇ ਨੇ, ਦੋਨਾਂ 'ਚ ਫਰਕ ਹੈ। ਇਸੇ ਲਈ ਹਜ਼ੂਰ ਆਖਦੇ ਨੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਜੇ ਤੂੰ ਗੁਰੂ ਦਾ ਸਿੱਖ ਅਖਾਉਣਾ ਹੈ ਨਾ, ਤਾਂ ਫਿਰ ਤੇਰੇ ਲਈ ਇਹ ਜ਼ਰੂਰੀ ਹੈ। ਕਿਸੇ ਹੋਰ ਦਾ ਸਿੱਖ ਕਹਾਉਣਾ ਫਿਰ ਕੋਈ ਜ਼ਰੂਰੀ ਨਹੀਂ। ਜੇ ਗੁਰੂ ਦਾ ਸਿੱਖ ਕਹਾਉਣਾ, ਸਿੱਖੀ ਗੁਰੂ ਨੇ ਸ਼ੁਰੂ ਕੀਤੀ ਹੈ ਤੇ ਗੁਰੂ ਦੇ ਸਿੱਖ ਕਹਾਉਣੇ ਹੈ, ਤੇ ਫਿਰ ਗੁਰੂ ਦੇ ਲਈ ਇਹ ਬਹੁਤ ਵੱਡੀ ਗੱਲ ਹੈ। ਤੂੰ ਗੁਰੂ ਚਰਨਾਂ ਵਿੱਚ ਆ, ਤੇਰੀ ਪ੍ਰਤਪਾਲਣਾ ਗੁਰੂ ਕਰੇਗਾ। ਸਤਿਗੁਰ ਸਿੱਖ ਕੇ ਬੰਧਨ ਘਟ ਹੈ, ਗੁਰ ਕਾ ਸਿੱਖ ਵਿਕਾਰ ਤੇ ਹਟ ਹੈ। ਸਤਿਗੁਰੂ ਨੇ ਆਪਣੇ ਸਿੱਖ ਦੀ ਬਿਰਤੀ ਬਦਲਾ ਦਿੱਤੀ। ਉਹ ਵਿਕਾਰਾਂ ਵਿੱਚ ਖੜਦਾ ਹੀ ਨਹੀਂ, ਵਿਕਾਰਾਂ ਵਿੱਚ ਰੁਕਦਾ ਹੀ ਨਹੀਂ, ਉਹਦੇ ਅੰਦਰ ਵਿਕਾਰ ਟਿਕਦੇ ਹੀ ਨਹੀਂ। ਗੁਰ ਕਾ ਸਿੱਖ ਵਿਕਾਰ ਤੇ ਹਟ ਹੈ। ਸਤਿਗੁਰ ਸਿੱਖ ਕੋ ਨਾਮ ਧਨ ਦੇ। ਜੇ ਤੂੰ ਗੁਰੂ ਦਾ ਸਿੱਖ ਕਹਾਵੇਂਗਾ, ਬਾਕੀ ਥਾਵਾਂ ਤੇ ਨਹੀਂ ਮਿਲਣਾ।
सतगुर सिख को नाम धन दे, गुर का सिख बड़ भागी है। कहने बड़े भागों वाला है वो गुरु का सिख। छोटी जी मैं गाथा कमा ताकि गल पकड़ में आ जाए, बड़े ध्यान नाल सुनियो। काबल दे विच सिख संगतां दा इकट्ठ होया ते उस इकट्ठ विच ये गल विचारी गई भी धन गुरु रामदास साहिब सच्चे पातशाह जी ज्योति जो समा गए ने। गुरगद्दी दा तख्त गुरु अर्जन पातशाह जी महाराज नूं प्राप्त होया है। नाले तो गुरु अर्जन पातशाह जी दे दर्शन करके आइए, नाले गुरु रामदास साहिब सच्चे पातशाह जी ज्योति जो समाए ने ते गुरु अर्जन पातशाह जी नाल ये विचार की भी सांझ पा के आइए। गुरु घर की बनी हुई भेटा भी लैके चली। काबल विच एक संगत दे इकट्ठ विच ये गल विचारी गई। उदों अज वर्गे साधन नहीं सी हुंदे। जेड़े जेड़े परिवारां ने जाना उन्हां विचों एक जी ने जाना, दो जी ने जाना, अपने अपने नाम लिखवा दिते ते भेटा भी लिखवा दिती भी इन्नी इन्नी सेवा आपां लेके जानी है। एक बजुर्ग पिछे खलोता। एक मैं बेनती करा जिन्हां कोल मापे ने ना वो बहुत सेवा करया करो। बजुर्ग जिहड़ा घर च बैठा ना वो लम्मे जिंदगी दे तजर्बे का खजाना बैठा है। वो कल्ला बजुर्ग नहीं है, वो एक बहुत वड्डी जिंदगी दे तजर्बे का खजाना बैठा है जिहड़ा साडी जिंदगी दी ठोकरां तो बचा दिंदा है। पर एक कुदरती गल है, दुनिया के सारे फल पक्के हुए स्वादी लगते ने, कच्चे बेसवादे होंदे ने, पर एक मनुखा जामा है जिहड़ा पक्किया होया फल बेसवादा हो जाता है। जदों कच्चा हुंदा उदों सगों स्वादी हुंदा है। बच्चे नूं हरेक कोई प्यार करदा है। हुण उस वेले उस बजुर्ग ने हथ कंबदे ने, लत्तां कंबदियां ने, उठ के खलो के कहन लगा, पुत्रो जे मेरी उम्र वाल वेखो तुहानूं मखौल लगेगा, पर जे मेरी भावना वाल देखो तो तुहानूं मेरे अंदरों दर्द महसूस होएगा। जिंदगी दे रुझेवियां विचों वक्त ही ना कढ़ पाया, गुरु चरनां विच जा ही नहीं होया। उड़ीकदा सां गुरु अमरदास जी दे दर्शन करांगा, नहीं कर सकिया। फिर भावना बनी गुरु रामदास जी दे दर्शन करांगा, वो भी ज्योति जो समा गए, नहीं दर्शन कर सकिया। हुण गुरु अर्जन पातशाह जी कोल तुसी जथा लेके चले हो, पुत मैनू भी लिजा सकदे हो। मैं वादा करना है, जिंदगी पर ठोकरां खादियां ने मैं, आ किते बुढ़ापा मेरा सवार दिओ। उन्हां विचों एक सिख बोलिया, बापू जी क्यों फिक्र करदे हो, असीं नाल लेके जावांगे। पुत मेरे को हौली तोड़ होना, फिक्र ना करो बापू जी, असीं किहड़ा जाके उत्थे एक दिन देरी नाल चले जावांगे तां की होण लगा, लैके जावांगे, पर ये चेते रखिओ। दिन निश्चित किया होया सी, उस दिन सारे इकट्ठे हो गए, आपो अपना साजो समान लिआंदा, उहदा समान भी चुक लिया ते बजुर्ग नूं भी नाल तोर लिया। हुण तुरे जांदे ने, जिथे रुकदे ने प्रशादा पानी छक लैंदे ने, जिवें जिवें दी हालात है उवें उवें दे तुरे जा रहे हैं। कई दिन लागे तुर के आउंदे आ, किते कोई साधन मिल जाता, किते नहीं भी मिलता। आखिरकार अमृतसर साहिब की धरती ते पहुँच गए। ये तो तुहानूं सारिਆਂ नूं याद होएगा भी गुरु रामदास जी ने शहर वसाया, नवां नवां शहर वसिया सी अजे। जदों अमृतसर दे विच प्रवेश किया, उदों ना अमृतसर साहिब नहीं सी। जदों अमृतसर शहर विच प्रवेश किया तो उदों शाम पैगी ते उन्होंने आख्या भी हुण सारे पहुँच ही गए हैं ते आपो अपना समान लै लो, ते फिर जिन्हें जिहो जी सेवा करन नूं जी करिया ते उहो जी सेवा कर लिओ। आपां इन्ने दिनां बाद अजे 10-15 दिन इत्थे रुकना है ते उस तो बाद इकट्ठे हो जाएंगे। वो बजुर्ग नूं भी उहदा समान पकड़ा दिता। हुण एक वडेरी उम्र, दूजा तुरना औखा, तीजा रस्ते दा थकेवा, अखां दी नज़र कमज़ोर, नवां शहर, शाम दा वक्त है, कई कारण रल गए, बजुर्ग जथे तो विछड़ गया। हुण रात नूं जिधर नूं भी जांदा है घुम घुमा के उत्थे कि जे आ जांदा है, पर उहनूं पता नहीं लगदा कुछ भी।
ਸਰਦੀਆਂ ਦੇ ਦਿਨ ਨੇ, ਬੈਠ ਗਿਆ ਨਿਰਾਸ਼ ਹੋ ਕੇ, ਸ਼ਾਇਦ ਕੋਈ ਸਹਾਰਾ ਬਣ ਜਾਏ। ਅਚਾਨਕ ਥੋੜੇ ਸਮੇਂ ਬਾਅਦ ਕਿਸੇ ਦੇ ਪੈਰਾਂ ਦੀ ਆਵਾਜ਼ ਸੁਣੀ। ਅਸੀਂ ਅੰਦਾਜ਼ਾ ਲਾ ਲੈਂਦੇ ਹਾਂ ਚਾਲ ਤੋਂ ਵੀ ਇਹ ਨੌਜਵਾਨ ਦੀ ਤੋਰ ਹੋਏਗੀ ਜਾਂ ਕਿਸੇ ਬਜ਼ੁਰਗ ਦੀ ਤੋਰ ਹੋਏਗੀ ਜਾਂ ਕਿਹਦੀ ਤੋਰ ਹੋਏਗੀ। ਉਹਦੇ ਤੋਰ ਤੋਂ ਅੰਦਾਜ਼ਾ ਲਾ ਲਿਆ ਵੀ ਕੋਈ ਨੌਜਵਾਨ ਆ ਰਿਹਾ। ਦਿਸਦਾ ਨਹੀਂ ਪਰ ਆਵਾਜ਼ ਮਾਰ ਲਈ। ਕਹਿਣ ਲੱਗੇ, ਉਹ ਜਵਾਨਾ ਕੋਲ ਆ ਕੇ ਦੱਸੋ ਬਾਪੂ ਜੀ। ਪੁੱਤ ਮੈਂ ਇੱਥੇ ਨਵਾਂ ਆਇਆ ਤੇ ਮੈਨੂੰ ਪਤਾ ਨਹੀਂ ਲੱਗਦਾ, ਜੇ ਤੂੰ ਕਿਰਪਾ ਕਰੇ ਤੂੰ ਮੈਨੂੰ ਲਿਜਾ ਸਕਣਾ। ਮੈਂ ਜੱਥੇ ਤੋਂ ਵਿਛੜ ਗਿਆ। ਕਹਿਣ ਲੱਗੇ, ਕੋਈ ਗੱਲ ਨਹੀਂ ਬਾਪੂ ਜੀ। ਸਮਾਨ ਵੀ ਚੁੱਕ ਲਿਆ, ਬਜ਼ੁਰਗ ਨੂੰ ਵੀ ਨਾਲ ਲੈ ਲਿਆ, ਨਾਲ ਲਿਜਾ ਕੇ ਜਿੱਥੇ ਜਿੱਥੇ ਸੰਗਤਾਂ ਦੇ ਵਾਸੇ ਸਨ ਉੱਥੇ ਇੱਕ ਬਿਸਤਰਾ ਲਾ ਦਿੱਤਾ। ਲਓ ਬਾਪੂ ਜੀ ਤੁਸੀਂ ਇੱਥੇ ਆਰਾਮ ਕਰੋ। ਕਹਿਣ ਲੱਗੇ, ਪੁੱਤ ਤੂੰ ਚੰਗੇ ਘਰ ਦਾ ਜਾਇਆ ਲੱਗਣਾ, ਤੇਰੇ ਮਾਪੇ ਬੜੇ ਚੰਗੇ ਹੋਣਗੇ। ਮੇਰਾ ਦਿਲ ਕਰਦਾ ਮੈਂ ਤੈਨੂੰ ਇੱਕ ਖੇਚਲ ਹੋਰ ਦਿਆਂ। ਕਹਿੰਦੇ, ਦੱਸੋ ਬਾਪੂ ਜੀ। ਕੋਈ ਚਿੰਤਾ ਨਹੀਂ, ਤੁਸੀਂ ਦੱਸੋ ਖੁੱਲ੍ਹ ਕੇ ਕੀ ਗੱਲ ਹੈ। ਕਹਿੰਦੇ, ਪੁੱਤ ਮੈਨੂੰ ਭੁੱਖ ਬੜੀ ਲੱਗੀ, ਰਾਤੀ ਨੀਂਦਰ ਨਹੀਂ ਆਉਣੀ। ਕਹਿੰਦੇ, ਬਾਪੂ ਜੀ ਮੈਂ ਤੁਹਾਡੇ ਜੋਗਾ ਪ੍ਰਸ਼ਾਦਾ ਲੈ ਕੇ ਆਉਣਾ। ਪ੍ਰਸ਼ਾਦਾ ਲਿਆਂਦਾ, ਪ੍ਰਸ਼ਾਦਾ ਛਕਾਇਆ, ਬਰਤਨ ਮਾਂਜੇ, ਬਰਤਨ ਸਾਫ਼ ਕੀਤੇ। ਉਹ ਬਜ਼ੁਰਗ ਨੂੰ ਕਹਿਣ ਲੱਗੇ, ਨੌਜਵਾਨ ਕਹਿਣ ਲੱਗੇ, ਬਾਪੂ ਜੀ ਬਾਕੀ ਗੱਲਾਂ ਤੇ ਤੁਹਾਡੇ ਮਨ ਦੀਆਂ ਕਰ ਦਿੱਤੀਆਂ, ਪਰ ਇੱਕ ਗੱਲ ਮੇਰੇ ਮਨ ਦੀ ਹੈ, ਮੈਂ ਉਹ ਕਰ ਸਕਣਾ। ਕਹਿੰਦੇ, ਦੱਸੋ। ਕਹਿਣ ਲੱਗੇ, ਮੇਰਾ ਦਿਲ ਕਰਦਾ ਹੈ ਮੈਂ ਤੁਹਾਡੇ ਪੈਰ ਘੁੱਟਾਂ, ਲੰਮਾ ਬੰਦ ਕਰਕੇ ਆਏ ਹੋ, ਮੈਂ ਤੁਹਾਡੀਆਂ ਲੱਤਾਂ ਘੁੱਟਾਂ, ਬਹੁਤ ਲੰਮਾ ਸਫ਼ਰ ਕਰਕੇ ਆਏ ਹੋ, ਥੱਕ ਗਏ ਹੋਵੋਗੇ। ਬਜ਼ੁਰਗ ਦੀਆਂ ਲੱਤਾਂ ਘੁੱਟੀਆਂ, ਉਹਨਾਂ ਦੇ ਪੈਰ ਘੁੱਟੇ। ਜਦੋਂ ਮਹਿਸੂਸ ਕੀਤਾ ਬਜ਼ੁਰਗ ਹੱਟ ਘੋਰੇ ਲੈ ਲੈ ਕੇ ਰੋ ਰਿਹਾ ਹੈ। ਪੁੱਛਿਆ, ਬਾਪੂ ਜੀ ਰੋਂਦੇ ਕਿਉਂ, ਦਰਦ ਹੁੰਦਾ ਹੈ? ਕਹਿੰਦੇ, ਪੁੱਤ ਦਰਦ ਪੈਰਾਂ ਵਿੱਚ ਨਹੀਂ ਹੁੰਦਾ, ਦਰਦ ਲੱਤਾਂ ਵਿੱਚ ਨਹੀਂ ਹੁੰਦਾ, ਦਰਦ ਦਿਲ ਵਿੱਚ ਹੁੰਦਾ ਹੈ। ਜਿਨ੍ਹਾਂ ਦੀ ਖਾਤਰ ਜ਼ਿੰਦਗੀ ਲੇਖੇ ਲਾਤੀ, ਕਦੇ ਪੈਰ ਉਹਨਾਂ ਨੇ ਵੀ ਨਹੀਂ ਘੁੱਟੇ, ਕਦੇ ਲੱਤਾਂ ਉਹਨਾਂ ਨੇ ਵੀ ਨਹੀਂ ਘੁੱਟੀਆਂ, ਸਾਰੀ ਜ਼ਿੰਦਗੀ ਉਹਨਾਂ ਦੇ ਲੇਖੇ ਲਾ ਦਿੱਤੀ। ਮੈਂ ਗੁਰੂ ਚਰਨਾਂ ਵਿੱਚ ਵੀ ਨਾ ਆ ਸਕਿਆ। ਤੂੰ ਕਿੱਡਾ ਚੰਗਾ ਜਵਾਨ ਬੱਚਾ ਹੈ, ਤੂੰ ਇੱਕ ਕੰਮ ਕਰੀਂ ਪੁੱਤ। ਹੁਣ ਦੱਸੋ। ਕਹਿਣ ਲੱਗੇ, ਕੱਲ੍ਹ ਮੈਂ ਅਰਦਾਸਾਂ ਤੇ ਆਪਣੇ ਪਰਿਵਾਰ ਦੀਆਂ ਹੀ ਕਰਨੀਆਂ ਸੀ, ਪਰ ਹੁਣ ਤੈਨੂੰ ਮੈਂ ਬੇਨਤੀ ਕਰਨਾ, ਤੂੰ ਕੱਲ੍ਹ ਆਵੀਂ, ਮੈਂ ਤੇਰੀ ਵੀ ਅਰਦਾਸ ਕਰਾਂਗਾ। ਮੈਂ ਗੁਰੂ ਅਰਜਨ ਪਾਤਸ਼ਾਹ ਨੂੰ ਮਿਲਣਾ ਹੈ, ਮੈਂ ਤੇਰੀ ਵੀ ਅਰਦਾਸ ਕਰਾਂਗਾ, ਤੂੰ ਬਹੁਤ ਨੇਕ ਬੱਚਾ ਹੈ ਕੋਈ। ਕਹਿੰਦੇ, ਠੀਕ ਹੈ ਬਾਪੂ ਜੀ, ਮੈਂ ਕੱਲ੍ਹ ਆਵਾਂਗਾ, ਤੁਸੀਂ ਮੇਰੀ ਵੀ ਅਰਦਾਸ ਕਰਿਓ। ਹੁਣ ਦੂਜਾ ਦਿਨ ਆਇਆ, ਅੰਮ੍ਰਿਤ ਵੇਲਾ। ਉਸ ਵੇਲੇ ਇਸ਼ਨਾਨ ਪਾਨ ਕੀਤਾ, ਭੇਟਾ ਲਈ, ਮਨ ਵਿੱਚ ਕਈ ਤਰ੍ਹਾਂ ਦੀਆਂ ਵਿਚਾਰਾਂ ਬਣਾਉਂਦਾ ਹੈ। ਮੈਂ ਅੱਜ ਇਹ ਅਰਦਾਸ ਕਰਨੀ ਹੈ, ਮੈਂ ਸਤਿਗੁਰੂ ਮੋਹ ਮਮਤਾ ਦੇ ਅਧੀਨ ਕਈ ਪਾਪ ਕਰ ਬੈਠਾ, ਕਈ ਕੁਕਰਮ ਕਰ ਬੈਠਾ। ਲੰਮੀ ਲਿਸਟ ਜ਼ਿੰਦਗੀ ਦੀ ਅੱਖਾਂ ਦੇ ਸਾਹਮਣੇ ਹੈ। ਕਦੇ ਆਹ ਅਰਦਾਸ ਕਰਾਂਗਾ, ਕਦੇ ਇਹ ਅਰਦਾਸ ਕਰਾਂਗਾ। ਬੜੀਆਂ ਗੱਲਾਂ ਬਣਾ ਕੇ ਆਪਣੇ ਮਨ ਵਿੱਚ ਗੁਰੂ ਚਰਨਾਂ ਵਿੱਚ ਆ ਗਿਆ। ਜਦੋਂ ਗੁਰੂ ਦਰਬਾਰ ਵਿੱਚ ਆਇਆ, ਤੁਰਨਾ ਹੋਇਆ, ਲੱਤਾਂ ਨੇ ਸਾਥ ਨਾ ਦਿੱਤਾ, ਤੁਰਨਾ ਹੋਇਆ। ਦਰਵਾਜ਼ੇ ਕੋਲ ਹੀ ਬੈਠ ਗਿਆ ਤੇ ਇੰਨਾ ਫੁੱਟ ਫੁੱਟ ਕੇ ਰੋਣ ਲੱਗ ਪਿਆ। ਗੁਰੂ ਅਰਜਨ ਪਾਤਸ਼ਾਹ ਜੀ ਤਖਤ ਤੋਂ ਉੱਠੇ ਤੇ ਬਜ਼ੁਰਗ ਦੇ ਕੋਲ ਜਾ ਕੇ ਬੈਠ ਗਏ। ਬੜੇ ਪਿਆਰ ਨਾਲ ਕਹਿਣ ਲੱਗੇ, ਬਾਪੂ ਜੀ ਰੋਂਦੇ ਕਿਉਂ ਹੈ? ਇਸ ਘਰ ਵਿੱਚ ਆਇਆ ਹੋਇਆ ਸਿੱਖ ਉਹ ਤੇ ਜ਼ਬਾਨੋਂ ਬੋਲ ਕੇ ਜਾਂਦਾ ਹੈ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਇੱਥੇ ਆਇਆ ਸਿੱਖ ਤੇ ਗੁਰੂ ਦਾ ਧੰਨਵਾਦ ਕਰਦਾ ਹੈ ਤੇ ਤੁਹਾਡੀਆਂ ਅੱਖਾਂ ਵਿੱਚ ਪਾਣੀ ਤੇ ਡੂੰਘੇ ਹੌਂਕੇ ਨੇ। ਬਜ਼ੁਰਗ ਨੇ ਆਪਣਾ ਆਪ ਸੰਭਾਲਿਆ। ਕਹਿਣ ਲੱਗੇ, ਪਾਤਸ਼ਾਹ ਬਸ ਮੈਨੂੰ ਇੱਕ ਗੱਲ ਦੱਸ ਦੇ, ਭਈ ਜੇ ਕੋਈ ਬੰਦਾ ਬਾਹਰ ਪਾਪ ਕਰ ਲਵੇ ਤੇ ਉਹ ਗੁਰੂ ਚਰਨਾਂ ਵਿੱਚੋਂ ਬਖਸ਼ਾ ਲੈਂਦਾ, ਪਰ ਜੇ ਪਾਪ ਹੀ ਗੁਰੂ ਚਰਨਾਂ ਵਿੱਚ ਕਰ ਲਵੇ ਤੇ ਬਖਸ਼ਾਵੇ ਕਿੱਥੇ? ਸਾਹਿਬ ਕਹਿੰਦੇ, ਕੀ ਗੱਲ ਹੋ ਗਈ? ਕਹਿਣ ਲੱਗੇ, ਉਹ ਮੇਰਾ ਦਿਆ ਸਾਈਆਂ, ਰਾਤੀ ਵਡੇਰੀ ਉਮਰ ਧੋਖਾ ਦੇ ਗਈ,
ਵੱਡੀ ਉਮਰ ਧੋਖਾ ਦੇ ਗਈ। ਮੈਂ ਰਾਤ ਨਹੀਂ ਪਛਾਣਿਆ, ਮੈਂ ਹੁਣ ਪਛਾਣਿਆ ਤੁਹਾਡੇ ਬੋਲਾਂ ਤੋਂ। ਜਿਹੜਾ ਰਾਤ ਮੈਨੂੰ ਭੁੱਲੇ ਭਟਕੇ ਨੂੰ ਦੱਸ ਕੇ ਗਿਆ, ਜਿਹੜਾ ਰਾਤ ਮੇਰਾ ਸਮਾਨ ਚੁੱਕ ਕੇ ਲੈ ਕੇ ਆਇਆ, ਜਿਹੜਾ ਰਾਤ ਮੇਰੇ ਜੋੜੇ ਝਾੜਦਾ ਸੀ, ਜਿਹੜਾ ਰਾਤ ਮੇਰੀਆਂ ਲੱਤਾਂ ਘੁੱਟਦਾ ਸੀ, ਜਿਹੜਾ ਰਾਤ ਮੇਰੇ ਪੈਰ ਘੁੱਟਦਾ ਸੀ, ਜਿਹੜਾ ਮੇਰੇ ਝੂਠੇ ਭਾਂਡੇ ਮਾਂਜਦਾ ਸੀ, ਮੈਂ ਪਛਾਣਿਆ ਨਹੀਂ ਉਹ ਦਾਤਿਆ। ਉਹ ਗੁਰੂ ਅਰਜਨ ਪਾਤਸ਼ਾਹ ਤੂੰ ਹੀ ਸੀ, ਮੈਨੂੰ ਪਤਾ ਹੋਣ ਲੱਗਿਆ। ਸਤਿਗੁਰੂ ਨੇ ਬੜੇ ਪਿਆਰ ਨਾਲ ਉਹਨੂੰ ਗਲਵੱਕੜੀ ਪਾ ਲਈ। ਕਹਿੰਦੇ ਬਾਪੂ ਤੂੰ ਪਾਪ ਨਹੀਂ ਕੀਤਾ, ਤੂੰ ਤਾਂ ਬਹੁਤ ਵੱਡਾ ਪੁੰਨ ਕੀਤਾ ਹੈ। ਪਾਤਸ਼ਾਹ ਕਿਹੋ ਜਿਹਾ ਪੁੰਨ ਹੈ? ਕਹਿੰਦੇ ਪੁੰਨ ਹੈ ਮੈਂ ਸਿੱਖ ਨੂੰ ਰੋਜ਼ ਕਹਿਣਾ, ਲਿਆ ਆਪਣੇ ਔਗਣਾਂ ਦੀ ਭੇਟਾ ਮੈਨੂੰ ਦੇ ਦੇ, ਮੈਂ ਤੇਰੀ ਝੋਲੀ ਗੁਣਾਂ ਨਾਲ ਭਰ ਦਿਆਂ। ਲਿਆ ਆਪਣੇ ਅਪਰਾਧ ਮੈਨੂੰ ਦੇ ਦੇ, ਮੈਂ ਤੇਰੀ ਜ਼ਿੰਦਗੀ ਰੱਬੀ ਬਚਨਾਂ ਨਾਲ ਭਰ ਦਿਆਂ। ਸਿੱਖ ਆਟਾ ਤੇ ਦੇ ਜਾਂਦਾ, ਮਿੱਠਾ ਤੇ ਦੇ ਜਾਂਦਾ, ਕੱਪੜੇ ਵਸਤਰ ਤੇ ਦੇ ਜਾਂਦਾ, ਧਨ ਦੌਲਤ ਤੇ ਦੇ ਜਾਂਦਾ, ਪਰ ਕੋਈ ਸਿੱਖ ਆਪਣੇ ਔਗਣ ਨਹੀਂ ਦੇ ਕੇ ਜਾਂਦਾ। ਕਿਤੇ ਇਹ ਔਗਣ ਦੇ ਜਾਏ, ਮੈਂ ਉਹਦੀ ਝੋਲੀ ਗੁਣਾਂ ਨਾਲ ਭਰਦੇ ਹਾਂ। ਬਾਪੂ ਤੂੰ ਤੇ ਔਗਣ ਭੇਟਾ ਕਰੇ ਨੇ ਗੁਰੂ ਘਰ ਵਿੱਚ, ਇਹੋ ਜਿਹੀ ਭੇਟਾ ਰੱਖਣ ਵਾਲਾ ਤਾਂ ਕੋਈ ਵਿਰਲਾ ਹੁੰਦਾ ਹੈ। ਮੈਂ ਬੇਨਤੀ ਕਰਾਂ ਪਿਆਰ ਵਾਲਿਓ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਜਿਹੜਾ ਸਿੱਖ ਗੁਰੂ ਦਾ ਸਿੱਖ ਹੈ, ਜਿਹੜਾ ਕਿਸੇ ਕਬਰਾਂ ਦਾ ਸਿੱਖ ਹੈ, ਜਿਹੜਾ ਕਿਸੇ ਪਖੰਡੀਆਂ ਦਾ ਸਿੱਖ ਹੈ, ਜਿਹੜਾ ਕਿਸੇ ਕਰਮਕਾਂਡੀਆਂ ਦਾ ਸਿੱਖ ਹੈ, ਉਹਦੇ ਲਈ ਕੋਈ ਮਰਿਆਦਾ ਨਹੀਂ। ਪਰ ਗੁਰੂ ਰਾਮਦਾਸ ਜੀ ਆਖਦੇ ਨੇ, ਕਹਿੰਦੇ ਜਿਹੜਾ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਜੇ ਤੂੰ ਗੁਰੂ ਦਾ ਸਿੱਖ ਹੋਣਾ, ਤੇਰੇ ਨਾਲ ਗੁਰੂ ਸ਼ਬਦ ਜੁੜਿਆ ਹੋਇਆ ਵੀ ਇਹ ਗੁਰੂ ਗੋਬਿੰਦ ਸਿੰਘ ਦਾ ਸਿੱਖ ਹੈ, ਇਹ ਗੁਰੂ ਨਾਨਕ ਦਾ ਸਿੱਖ ਹੈ, ਫਿਰ ਤੇਰੇ ਜੀਵਨ ਵਿੱਚੋਂ ਸਿੱਖਿਆਵਾਂ ਗੁਰੂ ਵਾਲੀਆਂ ਪ੍ਰਗਟ ਹੋਣੀਆਂ ਚਾਹੀਦੀਆਂ ਨੇ। ਤੇਰੇ ਜੀਵਨ ਦੀ ਵਿਚਾਰ ਗੁਰੂ ਵਾਲੀ ਹੋਣੀ ਚਾਹੀਦੀ ਹੈ। ਸੱਚ ਕਰਕੇ ਜਾਣਿਓ, ਜਦੋਂ ਵੀ ਸਿੱਖ ਗੁਰੂ ਚਰਨਾਂ ਵਿੱਚ ਆਉਂਦਾ ਹੈ, ਗੁਰੂ ਉਹਨੂੰ ਬਹੁਤ ਪਿਆਰ ਕਰਦੇ ਨੇ, ਬਹੁਤ ਪਿਆਰ ਕਰਦੇ ਨੇ। ਦੁਨੀਆ ਦੀ ਤਾਂ ਗੱਲ ਛੱਡੀਓ ਮਨਾ, ਇਹੋ ਜਿਹਾ ਕੌਣ ਹੋ ਸਕਦਾ ਹੈ ਜਿਹੜਾ ਚਾਰੇ ਪੁੱਤ ਵਾਰ ਕੇ ਵੀ ਤੈਨੂੰ ਪੁੱਤ ਆਪਣਾ ਸਮਝ ਲਵੇ? ਇਹੋ ਜਿਹਾ ਗੁਰੂ ਤੋਂ ਬਿਨਾਂ ਹੋਰ ਕੋਈ ਨਹੀਂ ਹੋ ਸਕਦਾ। ਯਾਦ ਰੱਖਿਓ, ਅਸੀਂ ਹੁਕਮਨਾਮਾ ਵੀ ਗੁਰੂ ਗ੍ਰੰਥ ਸਾਹਿਬ ਦਾ ਗੁਰੂ ਦਾ ਲੈਂਦੇ ਹਾਂ, ਤੇ ਇੱਥੇ ਖਲੋ ਕੇ ਅਰਦਾਸ ਕਰਨ ਲੱਗਿਆਂ ਵੀ ਇਹ ਗੱਲ ਕਹਿੰਦੇ ਹੈ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ। ਅਗਲੀ ਗੱਲ ਕੀ ਹੈ ਜੀ? ਸਭ ਸਿੱਖਣ ਕੋ ਹੁਕਮ ਹੈ। ਇਹ ਹੁਕਮ ਹੈ। ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇ। ਅਗਲੀ ਲਾਈਨ ਬੜੀ ਪਿਆਰੀ ਹੈ, ਜੇ ਤੂੰ ਰੱਬ ਨੂੰ ਮਿਲਣਾ ਚਾਹੁੰਦਾ ਤੈਨੂੰ ਕੀ ਕਰਨਾ ਚਾਹੀਦਾ ਹੈ? ਜੋ ਪ੍ਰਭ ਕੋ ਮਿਲਬੋ ਚਾਹੇ ਖੋਜ ਸ਼ਬਦ ਮੈਲੇ। ਜੇ ਤੇਰੇ ਬੱਚਾ ਬੱਚੀ ਦਾ ਵਿਆਹ ਹੋਵੇ ਤਾਂ ਤੂੰ ਗੁਰੂ ਕੋਲ ਆਉਣਾ, ਘਰ ਨਵਾਂ ਲਿਆ ਹੋਵੇ ਤਾਂ ਤੂੰ ਗੁਰੂ ਕੋਲ ਆਉਣਾ, ਦੁੱਖ ਸੁੱਖ ਹੋਵੇ ਤਾਂ ਤੂੰ ਗੁਰੂ ਕੋਲ ਆਉਣਾ। ਫਿਰ ਮਨਾ ਗੁਰੂ ਦਾ ਸਿੱਖ ਕਹਾਉਣਾ, ਤੇ ਫਿਰ ਆਸੇ ਪਾਸੇ ਨਾ ਭਟਕ, ਗੁਰੂ ਚਰਨਾਂ ਵਿੱਚ ਆ ਜਾ। ਗੁਰੂ ਦਰ 'ਤੇ ਆਏ ਹੋਏ ਦੀ ਜਿਹਦੀ ਬਾਂਹ ਗੁਰੂ ਪਕੜ ਲੈਂਦਾ, ਯਕੀਨ ਕਰਕੇ ਜਾਣਿਓ ਉਹਦੇ ਜੀਵਨ ਦੀ ਭਟਕਣਾ ਮੁੱਕ ਜਾਂਦੀ ਹੈ, ਉਹਦੇ ਜੀਵਨ ਨੂੰ ਕੋਈ ਮੰਜ਼ਿਲ ਮਿਲ ਜਾਂਦੀ ਹੈ। ਉਹਦੇ ਜੀਵਨ ਵਿੱਚ ਕਦੇ ਵਿਕਾਰਾਂ ਦਾ ਅਸਰ ਨਹੀਂ ਹੁੰਦਾ, ਉਹਦੇ ਜੀਵਨ ਵਿੱਚ ਕਦੇ ਮਾਇਆ ਦਾ ਅਸਰ ਨਹੀਂ ਹੁੰਦਾ। ਅਗਰ ਅਸੀਂ ਚਾਹੁੰਦੇ ਹਾਂ ਵੀ ਆਪਣੇ ਘਰਾਂ 'ਚ ਸੁੱਖ ਹੋਵੇ, ਘਰ ਘਰ ਅੰਦਰ ਧਰਮਸ਼ਾਲ ਹੋਵੇ, ਫਿਰ ਆਓ ਕੋਸ਼ਿਸ਼ ਕਰੀਏ ਗੁਰੂ ਦਾ ਸਿੱਖ ਕਹਾਉਂਦਿਆਂ ਹੋਇਆਂ ਆਪਣੀ ਜ਼ਿੰਦਗੀ ਗੁਰੂ ਦੇ ਅਨੁਸਾਰ ਗੁਜ਼ਾਰਨ ਦੀ ਕੋਸ਼ਿਸ਼ ਕਰੀਏ। ਜਿੱਥੇ ਵੀ ਜਾਈਏ ਉੱਥੇ ਗੁਰੂ ਦੇ ਅੰਮ੍ਰਿਤ ਬੋਲਾਂ ਨਾਲ ਆਪਣੇ ਆਪ ਨੂੰ ਸ਼ਿੰਗਾਰੀਏ। ਇੱਕ ਬਚਨ ਕਹਿ ਕੇ ਮੈਂ ਸਮਾਪਤੀ ਕਰਨ ਲੱਗਾ, ਵਕਤ ਹੋ ਗਿਆ। ਬੜੇ ਧਿਆਨ ਨਾਲ ਸੁਣਿਓ, ਸਤਿਗੁਰੂ ਜੀ ਦਾ ਪਾਵਨ ਬਚਨ ਹੈ। ਹਜ਼ੂਰ ਆਖਦੇ, ਕਹਿੰਦੇ ਜਿੱਥੇ ਮਰਜੀ ਭਟਕ ਲੈ ਮਨਾ, ਨੰਬਰ 1 ਤਾਂ ਤੇਰੇ ਅੰਦਰ ਦਾ ਹਨੇਰਾ ਦੂਰ ਨਹੀਂ ਹੋਣਾ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੇ। ਜੇ ਸੋ ਚੰਦਾ ਉਗਵੇ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦੇ ਆ ਗੁਰ ਬਿਨ ਘੋਰ ਅੰਧਾਰ।
ਮਨਾ ਗੁਰੂ ਕੋਲ ਆ। ਗੁਰੂ ਤੈਨੂੰ ਆਵਾਜ਼ਾਂ ਮਾਰਦਾ ਹੈ। ਜਿਸ ਦਿਨ ਗੁਰੂ ਕੋਲ ਆ ਗਏ, ਮਤ ਕੋ ਭਰਮ ਭੁੱਲੇ ਸੰਸਾਰ, ਗੁਰ ਬਿਨ ਕੋਈ ਨਾ ਉਤਰ ਸਪਾਰ। ਗੁਰੂ ਤੋਂ ਬਿਨਾ ਤੇਰੀ ਜ਼ਿੰਦਗੀ ਪਾਰ ਨਹੀਂ ਹੋ ਸਕਦੀ। ਆਓ ਪਿਆਰਿਓ, ਇਹਨਾਂ ਦਿਨਾਂ ਵਿੱਚ ਆਪਾਂ ਇਸੇ ਸ਼ਬਦ ਦੀ ਵਿਆਖਿਆ ਅੱਗੇ ਅੱਗੇ ਤੋਰਾਂਗੇ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਜੇ ਤੂੰ ਗੁਰੂ ਦਾ ਸਿੱਖ ਅਖਾਉਣਾ ਫਿਰ ਤੇਰੇ ਲਈ ਕੀ ਮਰਿਆਦਾ ਹੈ। ਇਹ ਗੱਲਾਂ ਸਾਰੀਆਂ ਇਸ ਸ਼ਬਦ ਵਿੱਚੋਂ ਮਿਲਣਗੀਆਂ। ਆਉਣ ਵਾਲੇ ਦਿਨਾਂ 'ਚ ਮੈਂ ਸਾਂਝ ਪਾਵਾਂਗੇ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਆਉਣ ਵਾਲਾ ਸਮਾਂ ਬਹੁਤ ਸਫਲਾ ਹੋਣ ਵਾਲਾ, ਤੁਹਾਡਾ ਸਟੇਜ ਤੋਂ ਜਾਣੂ ਕਰਵਾਇਆ ਜਾਏਗਾ। ਮੇਰੀਆਂ ਭੁੱਲਾਂ ਦੀ ਖਿਮਾ। ਅਦਬ ਸਤਿਕਾਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਕਥਾ ਵਿਚਾਰ ਸਰਵਣ ਕਰਾਈ। ਸੋ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਮੂਹ ਸਾਧ ਸੰਗਤ ਵੱਲੋਂ ਭਾਈ ਸਾਹਿਬ ਹੋਣਾ ਨੂੰ ਜੀ ਆਇਆਂ ਵੀ ਆਖਦੇ ਹਾਂ। ਅੱਜ ਤੋਂ 2 ਸਾਲ ਪਹਿਲਾਂ ਭਾਈ ਸਾਹਿਬ ਹੋਣੀ ਇਸ ਗੁਰੂ ਘਰ ਦੇ ਵਿੱਚ ਸ਼ਬਦ ਵਿਚਾਰ ਦੀ ਸਾਂਝ ਪਾ ਕੇ ਗਏ ਸੀ। ਸੋ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਦੁਬਾਰਾ ਇਹਨਾਂ ਨੇ ਦਰਸ਼ਨ ਦੇਣ ਦੀ ਕਿਰਪਾਲਤਾ ਕੀਤੀ। ਸੋ ਆਓ ਦਾਸ ਬੇਨਤੀ ਕਰਦਾ ਭਾਈ ਸਾਹਿਬ ਭਾਈ ਸਰੂਪ ਸਿੰਘ ਜੀ ਕੜਿਆਣਾ ਦੇ, ਉਹਨਾਂ ਦਾ ਜਥਾ 9 ਵਜੇ ਤੱਕ ਆਪ ਸੰਗਤਾਂ ਨੂੰ ਢਾਡੀ ਦਾ ਸਰਵਣ ਕਰਾਉਣਗੇ। ਉਸ ਉਪਰੰਤ ਅੱਜ ਦੇ ਦੀਵਾਨ ਦੀ ਸਮਾਪਤੀ ਹੈ ਜੀ। ਸੋ ਆਓ ਢਾਡੀ ਜਥੇ ਕੋਲ ਢਾਡੀ ਵਾਲਾ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਵਾਹਿਗੁਰੂ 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 ਜੀ, ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ।
ਮਾਨਯੋਗ ਸਤਿਗੁਰੂ ਜੀ ਦੀ ਸਾਜੀ ਨਵਾਜੀ ਰੱਬ ਵਰਗੀ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਆਪਣੇ ਚਰਨਾਂ ਵਿੱਚ ਖਲੋਤੇ ਦਾਸਰਿਆਂ ਦੀ ਹਾਜ਼ਰੀ ਦਰ ਪ੍ਰਵਾਨ ਕਰੋ। ਗੁਰੂ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਵਿੱਚ ਆਪਣੇ ਅਵਗੁਣਾ ਭਰੇ ਸਿਰ ਨੂੰ ਝੁਕਾ ਕੇ ਸਾਰੀ ਸੰਗਤ ਰਲ ਕੇ ਆਪਾਂ ਫਤਿਹ ਦਾ ਸਿਮਰਨ ਕਰੀਏ, ਫਤਿਹ ਦਾ ਜਾਪ ਕਰੀਏ। ਸਿਮਰਨ ਵਾਲੀ ਭਾਵਨਾ ਬਣਾ ਕੇ ਸਾਰੀ ਸੰਗਤ ਇੱਕੋ ਵਾਰ ਕਹਿਣ ਤੇ ਗੱਜ ਵੱਜ ਕੇ ਫਤਿਹ ਬੁਲਾਓ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਲੰਮੇਰੇ ਸਮੇਂ ਤੋਂ ਆਪ ਜੀ ਤਪੱਸਿਆ ਕਰ ਰਹੇ ਹੋ। ਆਪ ਜੀ ਦੀ ਸਰਵਣ ਭਗਤੀ ਨੂੰ ਮੈਂ ਨਮਸਕਾਰ ਕਰਦਾ। ਗੁਰੂ ਜੀ ਦਾ ਧੰਨਵਾਦ ਜਿਹੜੇ ਕਿ ਹਰ ਰੋਜ਼ ਆਪਣੇ ਚਰਨਾਂ ਦਾ ਨਿੱਘ ਆਪਾਂ ਨੂੰ ਸਾਰਿਆਂ ਨੂੰ ਬਖਸ਼ਿਸ਼ ਕਰਦੇ ਆ। ਮੇਰੇ ਤੋਂ ਪਹਿਲਾਂ ਜਿੰਨੇ ਬੁਲਾਰੇ ਬੋਲ ਕੇ ਗਏ ਸਭ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਚਰਨਾਂ ਵਿੱਚ ਅਰਦਾਸ ਕਰਦਾ ਹਾਂ। ਬਹੁਤ ਹੀ ਸਨਮਾਨਯੋਗ ਸਾਡੇ ਪਰਮ ਪਿਆਰੇ ਮਿੱਤਰ, ਵਿਦਵਾਨਾਂ ਦੀ ਦੁਨੀਆ ਦੇ ਵਿੱਚੋਂ ਪਹਿਲੀ ਕਤਾਰ ਵਿੱਚ ਗਿਣਿਆ ਜਾਣ ਵਾਲਾ ਬੜਾ ਆਦਰਯੋਗ ਨਾਮ ਹੈ ਗਿਆਨੀ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ। ਉਹਨਾਂ ਤੋਂ ਬਾਅਦ ਵਿੱਚ ਬੋਲਣ ਲੱਗੇ ਲਗਭਗ ਹਰ ਬੁਲਾਰੇ ਨੂੰ ਫਿਕਰ ਪੈ ਜਾਂਦਾ ਹੈ ਕਿ ਸੰਗਤ ਬੈਠੀ ਦੀ ਜਿਹੜੀ ਇਕਾਗਰਤਾ ਹੈ ਕਿ ਇਸੇ ਤਰ੍ਹਾਂ ਮੈਂ ਬਰਕਰਾਰ ਰੱਖ ਸਕਾਂਗਾ। ਗੁਰੂ ਸਾਹਿਬ ਕਿਰਪਾ ਕਰਨ, ਮੈਂ ਆਪ ਜੀ ਦੀ ਸੇਵਾ ਦੇ ਵਿੱਚ ਬਾਬੇ ਦੀਆਂ ਗੱਲਾਂ ਕਰਨ ਲੱਗਾ। ਇਤਿਹਾਸ ਨੂੰ ਸੁਣਨ ਦੇ ਨਾਲ ਮਨ ਅੰਦਰ ਸਿੱਖੀ ਦੇ ਬੂਟੇ ਦੀਆਂ ਜੜ੍ਹਾਂ ਮਜ਼ਬੂਤ ਹੁੰਦੀਆਂ। ਜਦੋਂ ਮੈਂ ਪੰਜਾਬ ਤੋਂ ਆਇਆ ਆਪਣੇ ਮਨ ਅੰਦਰ ਕੋਈ ਪ੍ਰਕਰਣ ਨਹੀਂ ਸੀ ਉਲੀਕ ਕੇ ਆਇਆ ਕਿ ਕਿਹੜਾ ਪ੍ਰਕਰਣ ਅਸੀਂ ਲਗਾਤਾਰ ਸੰਗਤ ਦੀ ਸੇਵਾ ਵਿੱਚ ਕਹਿਣਾ ਹੈ। ਸੁਭਾਵਕ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਦਿਹਾੜਾ 19 ਤਰੀਕ ਨੂੰ ਆਇਆ ਤੇ 19 ਤਰੀਕ ਨੂੰ ਆਪਾਂ ਪ੍ਰੋਗਰਾਮ ਦੀ ਆਰੰਭਤਾ ਕੀਤੀ ਤੇ ਉੱਥੋਂ ਹੀ ਲੜੀ ਛਿੜੀ ਤੇ ਉਸ ਲੜੀ ਨੂੰ ਆਪਾਂ ਲਗਾਤਾਰਤਾ ਦੇਣ ਦਾ ਯਤਨ ਕਰ ਰਹੇ ਹਾਂ। ਆਪ ਜੀ ਦੀ ਸੇਵਾ ਦੇ ਵਿੱਚ ਮੈਂ ਬੇਨਤੀ ਰੂਪ ਅੰਦਰ ਸ਼ਬਦ ਕਹਿ ਚੁੱਕਾ ਹਾਂ ਕਿ ਗੁਰੂ ਰਾਮਦਾਸ ਮਹਾਰਾਜ ਜੀ ਨੇ ਧਰਮ ਦੀਆਂ ਕਰੜੀਆਂ ਪ੍ਰੀਖਿਆਵਾਂ ਦੇ ਵਿੱਚੋਂ ਨਿਕਲ ਕੇ ਉਹ ਮਰਤਬਾ ਪ੍ਰਾਪਤ ਕੀਤਾ ਹੈ ਜਿਹੜਾ ਭਾਗਾਂ ਤੋਂ ਬਿਨਾਂ ਨਹੀਂ ਮਿਲ ਸਕਦਾ। ਦਾਤ ਜੋਤ ਖਸਮੈ ਵਡਿਆਈ, ਅਕਾਲ ਪੁਰਖ ਵਾਹਿਗੁਰੂ ਦੀ ਉਹਨਾਂ ਦੇ ਉੱਤੇ ਕਿਰਪਾ ਹੋ ਗਈ। ਭਾਵੇਂ ਬਹੁਤ ਸਾਰੇ ਲੋਕ ਕਹਿ ਦਿੰਦੇ ਨੇ ਬੀਬੀ ਭਾਨੀ ਨੂੰ ਵਰ ਪ੍ਰਾਪਤ ਹੋਇਆ, ਐਸੀ ਕੋਈ ਗੱਲਬਾਤ ਨਹੀਂ। ਉਹਨਾਂ ਨੇ ਧਰਮ ਦੀ ਪ੍ਰੀਖਿਆ ਜੋ ਉਹਨਾਂ ਦੇ ਜੀਵਨ ਅੰਦਰ ਰੱਬੀ ਗੁਣਾਂ ਦੀ ਲੋੜ ਸੀ ਉਹ ਸਾਰੀ ਦੀ ਸਾਰੀ ਜਦੋਂ ਪੂਰੀ ਹੋਈ ਤੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਉਹ ਜ਼ਿੰਮੇਵਾਰੀਆਂ ਬਖਸ਼ਿਸ਼ ਕੀਤੀਆਂ। ਸੋਢੀ ਸ੍ਰਿਸ਼ਟ ਸਕਲ ਤਾਰਨ ਕੋ ਅਬ ਗੁਰੂ ਰਾਮਦਾਸ ਕੋ ਮਿਲੀ ਬੜਾਈ। ਧੰਨ ਧੰਨ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ, ਉਹਨਾਂ ਨੇ ਆਪਣੇ ਜੀਵਨ ਅੰਦਰ ਵੱਡੇ ਪਰਉਪਕਾਰ ਕੀਤੇ ਕੌਮ ਦੇ ਭਲੇ ਵਾਸਤੇ। ਮਸੰਦ ਪ੍ਰਥਾ ਸ਼ੁਰੂ ਕਰਨੀ, ਅੰਮ੍ਰਿਤਸਰ ਸਾਹਿਬ ਦਾ ਨਿਰਮਾਣ ਕਰਨਾ, ਉਹਨਾਂ ਨੇ ਤੀਰਥ ਸਥਾਨ ਕਾਇਮ ਕਰਕੇ ਸਿੱਖੀ ਦਾ ਝੰਡਾ ਹੋਰ ਬੁਲੰਦ ਕਰਨਾ, ਬਹੁਤ ਉੱਚੇ ਮਰਤਬੇ ਹਨ। ਉਹ ਸਾਰੀ ਗਾਥਾ ਮੈਂ ਆਪ ਜੀ ਦੀ ਸੇਵਾ ਦੇ ਵਿੱਚ ਬਿਆਨ ਕਰਨ ਦਾ ਯਤਨ ਕੀਤਾ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ 1558 ਈਸਵੀ ਨੂੰ ਇੱਕ ਸਾਹਿਬਜ਼ਾਦਾ ਪ੍ਰਗਟ ਹੁੰਦਾ ਹੈ। ਉਹਨਾਂ ਦਾ ਨਾਮ ਬਾਬਾ ਪ੍ਰਿਥੀ ਚੰਦ ਹੈ। ਬਾਬਾ ਸ਼ਬਦ ਕਹਿਣਾ ਪੈ ਰਿਹਾ, ਸਟੇਜ ਦੀ ਮਰਜ਼ਾਦਾ ਹੈ, ਪਰ ਉਹਦਾ ਜਦੋਂ ਮੈਂ ਸਮੁੱਚਾ ਜੀਵਨ ਪੜ੍ਹਦਾ ਤੇ ਬਾਬਾ ਕਹਿਣ ਵਾਸਤੇ ਅੰਤਰ ਆਤਮਾ ਤਿਆਰ ਨਹੀਂ ਹੁੰਦਾ। ਉਹਦਾ ਕੋਈ ਬਾਬਿਆਂ ਵਾਲਾ ਕਰਨੀਨਾਮਾ ਨਹੀਂ ਨਜ਼ਰ ਆ ਰਿਹਾ। ਜਿੰਨਾ ਉਹਨੇ ਸਾਡੇ ਸਤਿਗੁਰੂ ਮਹਾਰਾਜ ਦੇ ਪਰਿਵਾਰ ਵਿੱਚ ਇਤਿਹਾਸ ਨੂੰ ਕਲੰਕਿਤ ਕਰਨ ਵਾਸਤੇ ਆਪਣੇ ਆਪ ਨੂੰ ਗਿਰਾਇਆ, ਉਹ ਬਹੁਤ ਵੱਡੀ ਇੱਕ ਦੁੱਖਾਂ ਭਰੀ ਕਹਾਣੀ ਆ। ਸਿੱਖ ਇਤਿਹਾਸ ਦਾ, ਗੁਰੂ ਇਤਿਹਾਸ ਦਾ ਇੱਕ ਕਾਲਾ ਪੰਨਾ ਆ। ਬਾਬਾ ਪ੍ਰਿਥੀ ਚੰਦ ਤੋਂ ਬਾਅਦ ਵਿੱਚ 2 ਸਾਲ ਛੋਟਾ ਇੱਕ ਹੋਰ ਸਾਹਿਬਜ਼ਾਦਾ, ਉਹਦਾ ਨਾਮ ਹੈ ਬਾਬਾ ਮਹਾਦੇਵ। ਬਾਬਾ ਮਹਾਦੇਵ, ਉਹਨੂੰ ਸਾਡੇ ਬਹੁਤੇ ਵਿਦਵਾਨ ਕਹਿੰਦੇ ਨੇ ਕਿ ਉਹ ਬਹੁਤ ਵੱਡਾ ਆਤਮ ਦ੍ਰਿਸ਼ਟੀ ਵਾਲੇ ਮਹਾਂਪੁਰਖ ਸਨ। ਬਹੁਤ ਵੱਡਾ ਉਹਨਾਂ ਦਾ ਮਾਣ ਸਨਮਾਨ ਸੀ। ਪਰ ਜਦੋਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਨੂੰ ਪੜ੍ਹਦੇ ਤਾਂ ਇਸ ਗੱਲ ਦੇ ਉੱਤੇ ਉਹ ਕਾਟਾ ਮਾਰ ਦਿੰਦੇ ਨੇ। ਉਹ ਕਹਿੰਦੇ ਮਹਾਦੇਵ ਅਹਮੇਵ ਕਰ ਬੇਮੁਖ ਕੁੱਤਾ ਭੌਂਕਾਇਆ। ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਗੁਰਗੱਦੀ ਮਿਲੀ ਤੇ ਬਾਬਾ ਮਹਾਦੇਵ ਦਾ ਕਿਆ ਅੱਗੋਂ ਉੱਤਰ ਸੀ, ਉਹ ਸਾਰੀ ਗੱਲ ਭਾਈ ਗੁਰਦਾਸ ਜੀ ਨੇ ਲਿਖੀ ਹੈ। ਇਹ ਵੀ ਮੈਂ ਅੱਜ ਦੇ ਪ੍ਰਕਰਣ ਵਿੱਚ ਆਪ ਜੀ ਦੀ ਸੇਵਾ ਦੇ ਵਿੱਚ ਆਖਾਂਗਾ। ਸਭ ਤੋਂ ਛੋਟੇ ਤੇ ਗੁਣਾਂ ਵਿੱਚ ਸਾਰਿਆਂ ਤੋਂ ਵੱਡੇ ਬਾਬਾ ਅਰਜਨ ਦੇਵ ਜੀ ਮਹਾਰਾਜ ਹਨ। 15 ਅਪ੍ਰੈਲ ਵਾਲੇ ਦਿਨ 1563 ਈਸਵੀ ਨੂੰ ਉਹਨਾਂ ਦਾ ਪਾਵਨ ਪ੍ਰਕਾਸ਼ ਹੁੰਦਾ ਹੈ। ਤਿੰਨਾਂ ਭਰਾਵਾਂ ਨੇ ਇੱਕ ਮਾਂ ਦਾ ਦੁੱਧ ਚੁੰਗਿਆ, ਪਰ ਉਹਨਾਂ ਦੀ ਸੋਚ ਵਿੱਚ ਲਹਿੰਦੇ ਚੜ੍ਹਦੇ ਜਿੰਨਾ ਅੰਤਰ ਆ। ਉਹਨਾਂ ਦੀ ਸੋਚ ਵਿੱਚ ਬਹੁਤ ਫਰਕ ਹੈ ਜ਼ਮੀਨ ਅਸਮਾਨ ਦਾ। ਗੁਰੂ ਰਾਮਦਾਸ ਮਹਾਰਾਜ ਜੀ ਨੇ ਕੁੱਲ ਸੰਸਾਰ ਨੂੰ ਤਾਰਦਿਆਂ ਹੋਇਆਂ ਆਪਣੀ ਧਰਮ ਦੀ ਕਸਵੱਟੀ ਦੇ ਉੱਤੇ ਪਰਖ ਜਿਹੜੀ ਕੀਤੀ ਆ, ਉਹ ਪਰਖ ਦੇ ਅੰਦਰ ਬਾਬਾ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੂੰ ਆਪਾਂ 5ਵੇਂ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਹਨ। ਗੁਰਬਾਣੀ ਦੇ ਵਿੱਚ ਉਹਨਾਂ ਨੂੰ ਕਿੱਡਾ ਆਦਰ ਦਿੱਤਾ ਗਿਆ। ਧਰਨ ਗਗਨ ਨਭ ਖੰਡ ਮੈਂ ਜੋਤ ਸਵਰੂਪੀ ਰਹਿਓ ਭਰ, ਭੰਨ ਮਥਰਾ ਕਿਛ ਭੇਦ ਨਹੀਂ ਗੁਰੂ ਅਰਜਨ ਪ੍ਰਤੱਖ ਹਰ। ਸਾਖਸ਼ਾਤ ਰੱਬ ਦਾ ਰੂਪ। ਭਾਈ ਸਾਹਿਬ ਭਾਈ ਗੁਰਦਾਸ ਜੀ ਦੀਆਂ ਵਾਰਾਂ ਨੂੰ ਜਦੋਂ ਪੜ੍ਹਦੇ ਆ ਤਾਂ ਉਹ ਕਹਿੰਦੇ ਆ ਕਿ ਪ੍ਰਿਥੀ ਚੰਦ ਨੂੰ ਇਕੱਲੇ ਨੂੰ ਹੀ ਗੁਰੂ ਬਣਨ ਦਾ ਝੱਲ ਪੁਣਾ ਨਹੀਂ ਸੀ ਚੜਿਆ।
ਬਹੁਤ ਲੋਕਾਂ ਨੂੰ ਚੜਿਆ ਹੋਇਆ ਸੀ। ਗੁਰੂ ਦੇ ਸਾਹਿਬਜ਼ਾਦਿਆਂ ਦੀ ਗੱਲ ਭਾਈ ਗੁਰਦਾਸ ਜੀ ਲਿਖਦੇ ਨੇ, ਕਹਿੰਦੇ ਬਾਲ ਜਤੀ ਹੈ ਸ੍ਰੀ ਚੰਦ ਬਾਬਾਣਾ ਦਿਓਹਰਾ ਬਣਾਇਆ। ਉਹਨਾਂ ਨੇ ਆਪਣੇ ਬਾਪ ਦੇ ਨਾਮ ਦੇ ਉੱਤੇ ਦਿਓਹਰਾ ਬਣਾਇਆ, ਇੱਕ ਯਾਦਗਾਰ ਬਣਵਾਈ। ਉਹ ਡੇਰੇ ਨੂੰ ਅੱਜ ਕੱਲ੍ਹ ਆਪਾਂ ਡੇਰਾ ਬਾਬਾ ਨਾਨਕ ਕਹਿੰਦੇ ਹਾਂ, ਗੁਰਦਾਸਪੁਰ ਜ਼ਿਲ੍ਹੇ ਵਿੱਚ ਪੈਂਦਾ ਹੈ। ਉੱਥੇ ਗੁਰੂ ਨਾਨਕ ਸਾਹਿਬ ਜੀ ਦੇ ਚਰਨੀ ਪਏ, ਗੁਰੂ ਜੀ ਦੀ ਯਾਦ ਅੰਦਰ ਇਹ ਨਗਰ ਵਸਿਆ ਸੀ। ਇਸ ਨਗਰ ਦਾ ਨੀਂਹ ਪੱਥਰ ਧੰਨ ਗੁਰੂ ਅੰਗਦ ਦੇਵ ਮਹਾਰਾਜ ਨੂੰ ਰੱਖਣ ਵਾਸਤੇ ਨਹੀਂ ਸੀ ਸੱਦਿਆ ਗਿਆ, ਨੀਂਹ ਪੱਥਰ ਰੱਖਣ ਵਾਸਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਸੱਦਿਆ ਗਿਆ ਸੀ। ਫਿਰ ਅਗਲੀ ਗੱਲ ਭਾਈ ਗੁਰਦਾਸ ਜੀ ਕਹਿੰਦੇ ਆ, ਕਹਿੰਦੇ ਲక్ష్ਮੀ ਦਾਸੋਂ ਧਰਮਚੰਦ ਪੋਤਾ ਹੋਏ ਕੇ ਆਪ ਗਣਾਇਆ। ਲక్ష్ਮੀ ਦਾਸ ਸਾਹਿਬਜ਼ਾਦਾ ਲక్ష్ਮੀ ਦਾਸ, ਉਹਨਾਂ ਦਾ ਅੱਗੋਂ ਜਿਹੜਾ ਪੁੱਤਰ ਹੈ ਉਹਦਾ ਨਾਮ ਹੈ ਬਾਬਾ ਧਰਮਦਾਸ। ਉਹਨੂੰ ਵੀ ਚਾਹ ਕਿ ਮੈਂ ਵੀ ਗੁਰੂ ਬਣਾ ਤੇ ਮੈਨੂੰ ਵੀ ਲੋਕ ਮੱਥੇ ਟੇਕਣ। ਮੰਜੀ ਦਾਸ ਬਹਾਲਿਆ ਸਾਹਿਬਜ਼ਾਦਾ ਬਾਬਾ ਦਾਤੂ ਜੀ ਧੰਨ ਗੁਰੂ ਅੰਗਦ ਦੇਵ ਮਹਾਰਾਜ ਦਾ ਸਾਹਿਬਜ਼ਾਦਾ, ਉਹਨੇ ਵੀ ਆਪਣੀ ਮੰਜੀ ਢਾ ਲਈ, ਕਿਉਂਕਿ ਉਹਦੇ ਮਨ ਅੰਦਰ ਵੀ ਚਾਹ ਸੀ ਵੀ ਮੈਨੂੰ ਵੀ ਮੱਥੇ ਟੇਕਣ। ਦਾਤਾ ਸਿੱਧ ਆਸਣ ਸਿੱਖ ਆਇਆ, ਇੱਕ ਦਾਤਾ ਦਾਤੂ ਸਾਹਿਬਜ਼ਾਦਾ ਦਾਤੂ, ਉਹ ਯੋਗ ਵਿਧੀਆਂ ਸਿੱਖ ਕੇ ਆ ਗਿਆ, ਰਿਧੀਆਂ ਸਿੱਧੀਆਂ ਜਿਹੀਆਂ ਸਿੱਖ ਕੇ ਆ ਗਿਆ। ਸਿੱਧ ਆਸਣ ਇੱਕ ਯੋਗ ਮਤ ਦਾ ਆਸਣ ਆ। ਉਹ ਯੋਗ ਮਤ ਜਿਹੜਾ ਇੱਕ ਵਾਰ ਨਹੀਂ ਪਤਾ ਨਹੀਂ ਕਿੰਨੀ ਵਾਰ ਗੁਰਮਤ ਦੇ ਕੋਲੋਂ ਹਾਰਿਆ। ਅੱਜ ਭਾਵੇਂ ਬੜਾ ਜਨੂਨ ਹੈ ਯੋਗਾ ਦਾ, ਸੰਗਤ ਵਿੱਚ ਵੀ ਬੈਠੇ ਕਈ ਬੰਦੇ ਨਹੁੰ ਮਲਦੇ ਰਹਿੰਦੇ ਆ, ਪਰ ਯਾਦ ਰੱਖਿਓ ਜਿਹਨੂੰ ਗੁਰਮਤ ਵਿੱਚੋਂ ਕੁਝ ਨਹੀਂ ਮਿਲਿਆ ਉਹਨੂੰ ਯੋਗ ਮਤ ਵਿੱਚੋਂ ਕੁਝ ਨਹੀਂ ਜੇ ਮਿਲਣ ਵਾਲਾ। ਇਸ ਗੱਲ ਨੂੰ ਆਪਣੀ ਦਿਲ ਦੀ ਪੱਟੀ ਦੇ ਉੱਤੇ ਲਿਖਿਓ। ਅਗਲੀ ਗੱਲ ਭਾਈ ਗੁਰਦਾਸ ਜੀ ਲਿਖਦੇ ਆ, ਕਹਿੰਦੇ ਮੋਹਨ ਕਮਲਾ ਹੁਆ। ਸਾਹਿਬਜ਼ਾਦਾ ਬਾਬਾ ਮੋਹਨ ਜੀ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੇ ਸਾਹਿਬਜ਼ਾਦੇ, ਉਹਨੂੰ ਵੀ ਕਮਲਪੁਣਾ ਚੜਿਆ, ਝੱਲਪੁਣਾ ਚੜਿਆ ਵੀ ਮੈਂ ਵੀ ਗੁਰੂ ਬਣਾ। ਵੇਖੋ ਸਤ ਸੰਗਤ, ਹੋਰਾਂ ਦੀਆਂ ਗੱਲਾਂ ਤਾਂ ਛੱਡੋ, ਗੁਰੂ ਘਰ ਦੇ ਵਿੱਚ ਪੈਦਾ ਹੋਣ ਵਾਲੇ ਗੁਰੂ ਨੂੰ ਸਮਝ ਨਾ ਸਕੇ। ਭਾਈ ਗੁਰਦਾਸ ਜੀ ਦੇ ਇਹ ਬਚਨ ਹੈ, ਕਹਿੰਦੇ ਮੋਹਨ ਕਮਲਾ ਹੁਆ ਚੁਬਾਰਾ ਮੋਹਰੀ ਮਨਾਇਆ। ਉਹਨੇ ਸਾਹਿਬਜ਼ਾਦਾ ਬਾਬਾ ਮੋਹਰੀ ਜੀ ਦੇ ਚੁਬਾਰੇ ਦੇ ਉੱਤੇ ਕਬਜ਼ਾ ਕਰ ਲਿਆ। ਜਿਹੜੇ ਚੁਬਾਰੇ ਬਾਬਤਾਮ ਕਿਹਾ ਜਾਂਦਾ ਹੈ ਕਿ ਗੁਰੂ ਅਰਜਨ ਦੇਵ ਜੀ ਉੱਥੋਂ ਪੋਥੀਆਂ ਲੈਣ ਗਏ, ਉਹ ਚੁਬਾਰਾ ਬਾਬੇ ਮੋਹਰੀ ਦਾ ਸੀ ਤੇ ਬਾਬੇ ਮੋਹਨ ਨੇ ਧੱਕੇ ਨਾਲ ਕਬਜ਼ਾ ਕਰ ਲਿਆ ਸੀ ਕਿ ਇੱਥੇ ਮੈਨੂੰ ਮੱਥਾ ਟੇਕਿਆ ਜਾਏਗਾ। ਬਾਬਾ ਮੋਹਰੀ ਜਿਹੜੇ ਨੇ ਉਹਨਾਂ ਦੇ ਬਾਰੇ ਆਦਰਯੋਗ ਸ਼ਬਦਾਵਲੀ ਮਹਾਰਾਜ ਦੇ ਅੰਦਰ ਧੰਨ ਧੰਨ ਬਾਬਾ ਸੁੰਦਰ ਜੀ ਮਹਾਰਾਜ ਨੇ ਉਹਨਾਂ ਨੇ ਵਰਤੀ ਹੈ। ਉਹ ਕਹਿੰਦੇ ਨੇ ਮੋਹਰੀ ਪੁੱਤ ਸਨਮੁਖ ਹੋਇਆ ਰਾਮਦਾਸ ਹੈ ਪੈਰੀ ਪਾਏ ਜੀਓ। ਫਿਰ ਇਸ ਤੋਂ ਅਗਲੀ ਗੱਲ ਭਾਈ ਗੁਰਦਾਸ ਜੀ ਕਹਿੰਦੇ ਨੇ ਮੀਣਾ ਹੁਆ ਪ੍ਰਿਥੀਆ, ਜਿਹੜਾ ਪ੍ਰਿਥੀ ਚੰਦ ਹੈ ਉਹਨੂੰ ਐਡਾ ਝੱਲਪੁਣਾ ਚੜਿਆ ਵੀ ਮੈਂ ਗੁਰੂ ਬਣਨਾ ਤੇ ਪੰਜਵਾਂ ਪਾਤਸ਼ਾਹ ਬਣਨਾ ਹੈ। ਉਹ ਮੀਣੇ ਦਾ ਮਤਲਬ ਹੁੰਦਾ ਮੀਸਣਾ, ਮਿੰਨਾ ਮੀਸਣਾ। ਮੀਣਾ ਹੋਆ ਪ੍ਰਿਥੀਆ ਕਰ ਕਰ ਟੇਢਕ ਬਰਲ ਚਲਾਇਆ, ਉਹਨੇ ਬਹੁਤ ਝੱਲਪੁਣਾ ਖਿਲਾਰਿਆ। ਅਗਲੀ ਗੱਲ ਬਾਬਾ ਮਹਾਦੇਵ ਜੀ ਦੀ ਹੈ। ਸਾਡੇ ਬਹੁਤੇ ਪ੍ਰਚਾਰਕ, ਮੈਂ ਵੀ ਕਈ ਵਾਰ ਭੁਲੇਖੇ ਦੇ ਵਿੱਚ ਸ਼ਬਦ ਵਰਤੇ ਹੈ ਕਿ ਉਹ ਬਹੁਤ ਵੱਡੇ ਆਤਮ ਦ੍ਰਿਸ਼ਟੀ ਵਾਲੇ ਮਹਾਂਪੁਰਖ ਸਨ, ਪਰ ਭਾਈ ਗੁਰਦਾਸ ਜੀ ਕਹਿੰਦੇ ਜਦੋਂ ਗੁਰੂ ਅਰਜਨ ਦੇਵ ਜੀ ਨੂੰ ਗੁਰਗੱਦੀ ਮਿਲੀ ਤੇ ਬਾਬੇ ਮੋਹਨ ਦਾ ਅੱਗੋਂ ਰਿਐਕਸ਼ਨ ਕੀ ਸੀ, ਇਹ ਬਾਬੇ ਇਹਦਾ ਮਹਾਦੇਵ ਦਾ ਕੀ ਰਿਐਕਸ਼ਨ ਸੀਗਾ। ਉਹ ਕਹਿੰਦੇ ਮਹਾਦੇਵ ਅਹਮੇਵ ਕਰ ਬੇਮੁਖ ਕੁੱਤਾ ਭੌਂਕਾਇਆ, ਕੁੱਤੇ ਵਾਂਗੂ ਭੌਂਕਦਾ ਪਿਆ ਸੀ ਵੀ ਇਹ ਤਾਂ ਮੇਰਾ ਛੋਟਾ ਭਾਈ ਆ, ਇਹਨੂੰ ਪੰਜਵਾਂ ਗੁਰੂ ਅਸੀਂ ਕਿੱਦਾਂ ਮੰਨ ਲਈਏ। ਉਹਨੇ ਵੀ ਰੱਜ ਕੇ ਵਿਰੋਧ ਕੀਤਾ। ਸੱਚੇ ਪਾਤਸ਼ਾਹ ਜੀ ਦੀ ਗੱਦੀ ਖੋਹਣ ਵਾਸਤੇ ਗੁਰੂ ਜੀ ਦੇ ਵੱਡੇ ਭਾਈ ਸਾਹਿਬ ਬਾਬਾ ਪ੍ਰਿਥੀ ਚੰਦ ਨੇ, ਬਾਬਾ ਸ਼ਬਦ ਮੈਨੂੰ ਕਹਿਣਾ ਪੈ ਰਿਹਾ, ਮੈਂ ਪਹਿਲਾਂ ਵੀ ਆਪ ਜੀ ਦੀ ਸੇਵਾ 'ਚ ਬੇਨਤੀ ਕੀਤੀ ਹੈ, ਉਹਨੇ ਬਹੁਤ ਜ਼ਿਆਦਾ ਧਰੋਹ ਕਮਾਏ, ਉਹਨੇ ਬੜੇ ਜ਼ੁਲਮ ਢਾਉਣ ਦਾ ਯਤਨ ਕੀਤਾ ਹੈ ਤੇ ਆਖਰਕਾਰ ਉਹਦੇ ਪੱਲੇ ਲਾਹਣਤਾਂ ਤੋਂ ਸਿਵਾਇਆ ਕੁਝ ਨਹੀਂ ਪਿਆ। ਉਹਨੇ ਨਾਕੇ ਲਾ ਕੇ ਸੰਗਤ ਨੂੰ ਵੀ ਲੁੱਟਿਆ। ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਨਹੀਂ ਜਾਣ ਦਿੱਤਾ ਜਾਂਦਾ, ਸੰਗਤ ਨੂੰ ਆਪਣੇ ਡੇਰੇ ਵਿੱਚ ਮੱਥਾ ਟਿਕਾਉਂਦਾ ਹੈ। ਆਪਣੇ ਆਪ ਨੂੰ ਉਹ ਪੰਜਵਾਂ ਪਾਤਸ਼ਾਹ ਬਾਬਾ ਪ੍ਰਿਥੀ ਚੰਦ ਪੰਜਵਾਂ ਸਤਿਗੁਰੂ ਕਹਾਉਂਦਾ ਹੈ ਤੇ ਲੰਗਰ ਪ੍ਰਸ਼ਾਦੇ ਦੇ ਟਾਈਮ ਸੰਗਤ ਗੁਰੂ ਅਰਜਨ ਦੇਵ ਮਹਾਰਾਜ ਵੱਲ ਆ ਜਾਂਦੀ। ਦੁੱਖ ਨਾ ਕਹਿੰਦਾ ਕਿ ਲੰਗਰ ਮਸਤਾਨਾ ਵੀ ਹੋ ਗਿਆ ਸੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ। ਪ੍ਰਿਥੀ ਚੰਦ ਨੂੰ ਕੋਈ ਗੁਰੂ ਨਹੀਂ ਮੰਨ ਰਿਹਾ। ਬਾਬਾ ਬੁੱਢਾ ਸਾਹਿਬ ਜੀ ਮਹਾਂਪੁਰਖ, ਉਹਨਾਂ ਨੇ ਡਾਂਗ ਫੜੀ ਹੱਥ ਵਿੱਚ, ਭਾਈ ਗੁਰਦਾਸ ਜੀ ਨੂੰ ਨਾਲ ਲੈ ਕੇ ਅੰਮ੍ਰਿਤਸਰ ਦੀਆਂ ਗਲੀਆਂ ਦੇ ਉੱਤੇ ਚੌਂਕਾਂ ਵਿੱਚ ਨਾਕੇ ਲਾ ਕੇ ਸੰਗਤ ਨੂੰ ਦੱਸਿਆ ਕਿ ਪ੍ਰਿਥੀਆ ਝੂਠ ਬੋਲਦਾ, ਪੰਜਵਾਂ ਗੁਰੂ ਅਰਜਨ ਦੇਵ ਮਹਾਰਾਜ ਹੈ। ਇਹਨਾਂ ਦਿਨਾਂ ਦੇ ਅੰਦਰ ਅਕਬਰ ਬਾਦਸ਼ਾਹ ਲਾਹੌਰ ਦੀ ਧਰਤੀ ਤੇ ਆਇਆ। ਇਹ 1586 ਈਸਵੀ ਦੀ ਘਟਨਾ ਆ। ਇਹ ਅਕਬਰ ਬਾਦਸ਼ਾਹ ਦੇ ਕੋਲ ਪਹੁੰਚਾ। ਅਕਬਰ ਨੂੰ ਬੜਾ ਚਾਅ ਚੜਿਆ ਕਿ ਗੁਰੂ ਅਮਰਦਾਸ ਮਹਾਰਾਜ ਜੀ ਦੀ ਗੁਰਗੱਦੀ ਦੇ ਉੱਤੇ ਬਹਿਣ ਵਾਲਿਆਂ ਦਾ ਸਾਹਿਬਜ਼ਾਦਾ ਆਇਆ। ਉਹਨੇ ਬੜਾ ਆਦਰ ਦਿੱਤਾ ਇਹਨੂੰ। ਪ੍ਰਿਥੀ ਚੰਦ ਚਿੱਟੀ ਚਾਦਰ ਦੇ ਉੱਤੇ ਬਹਿ ਗਿਆ। ਅਕਬਰ ਬਾਦਸ਼ਾਹ ਨੇ ਆਦਰ ਨਾਲ ਪੁੱਛਿਆ ਕਿ ਬਾਬਾ ਜੀ ਕੀ ਹੁਕਮ ਹੈ। ਇਹ ਕਹਿਣ ਲੱਗਾ ਮੇਰੇ ਬਾਪ ਨੇ ਮੇਰਾ ਹੱਕ ਮਾਰ ਲਿਆ, ਮੇਰੇ ਛੋਟੇ ਭਾਈ ਨੇ ਮੇਰੇ ਨਾਲ ਧਰੋਹ ਕਮਾਇਆ,
ਮੇਰੇ ਬਾਪ ਨੂੰ ਪਤਾ ਨਹੀਂ ਮੇਰੇ ਬਰਖਲਾਫ ਕਿਆ ਲੂਤੀਆਂ ਲਾ ਕੇ ਭੜਕਾ ਦਿੱਤਾ ਕਿ ਮੇਰਾ ਹੱਕ ਖੋ ਕੇ ਲੈ ਗਏ। ਅਕਬਰ ਬਾਦਸ਼ਾਹ ਕਹਿੰਦਾ ਤੁਸੀਂ ਚਾਹੁੰਦੇ ਕੀ ਹੋ, ਤੁਹਾਡੀ ਕੀ ਮੰਗ ਹੈ ਮੇਰੇ ਕੋਲ, ਮੈਂ ਤੁਹਾਡੀ ਕੀ ਸੇਵਾ ਕਰਾਂ। ਉਹ ਕਹਿੰਦਾ ਮੈਂ ਤੁਹਾਡੇ ਕੋਲ ਇੱਕ ਮੰਗ ਮੰਗਣ ਆਇਆ ਵੀ ਜੋ ਮਰਜ਼ੀ ਹੋ ਜਾ ਮੈਨੂੰ ਪੰਜਵਾਂ ਗੁਰੂ ਬਣਾਓ, ਮੈਨੂੰ ਗੁਰੂ ਬਣਾਓ ਤੇ ਅਰਜਨ ਦੇਵ ਨੂੰ ਗੱਦੀ ਤੋਂ ਲਾਓ, ਮੈਨੂੰ ਗੱਦੀ ਲਾ ਕੇ ਦਿਓ। ਅਕਬਰ ਬਾਦਸ਼ਾਹ ਮਨ ਵਿੱਚ ਸੋਚਦਾ ਹੈ ਵੀ ਫਕੀਰਾਂ ਦੇ ਘਰ ਦੀ ਕਹਾਣੀ, ਦਰਵੇਸ਼ੀ ਲੋਕਾਂ ਦੀ ਗਾਥਾ ਰਾਜਨੀਤਿਕ ਲੀਡਰਾਂ ਦੇ ਕੋਲ ਤੇ ਸਮਝੀ ਨਹੀਂ ਜਾ ਸਕਦੀ, ਤੇ ਰਾਜਨੀਤਿਕ ਬੰਦੇ ਅਸੀਂ ਕਿਵੇਂ ਸੁਲਝਾ ਸਕਦੇ ਹਾਂ। ਉਹਨੇ ਬੜੇ ਵਿਸਥਾਰ ਨਾਲ ਬੜੇ ਪਿਆਰ ਨਾਲ ਇਹਦੀ ਗੱਲ ਸੁਣੀ ਤੇ ਇਹ ਆਪਣੀ ਗੱਲ ਅਕਬਰ ਬਾਦਸ਼ਾਹ ਨੂੰ ਸੁਣਾ ਰਿਹਾ ਹੈ। ਢਾਡੀ ਕਲਾ ਦੀ ਇੱਕ ਸੁੰਦਰ ਬੰਦਗੀ ਹੈ ਪੱਖੀ ਛੰਦ। ਪੱਖੀ ਛੰਦ ਕਹਿਣ ਲੱਗੇ ਆ। ਇਹ ਪੱਖੀ ਛੰਦ ਨੂੰ ਜਦੋਂ ਸੁਣੀਦਾ ਤੇ ਮਨ ਅੰਦਰ ਬਹੁਤ ਚਾਅ ਪੈਦਾ ਹੁੰਦਾ। ਵੇਖੋ ਢਾਡੀ ਕਲਾ ਦੀ ਸੁੰਦਰ ਬੰਦਗੀ ਹੈ। ਪ੍ਰਿਥੀ ਚੰਦ ਗੱਦੀ ਪ੍ਰਾਪਤ ਕਰਨ ਵਾਸਤੇ, ਰਾਜਨੀਤਿਕ ਲੋਕਾਂ ਦੀ ਤਾਕਤ ਪ੍ਰਾਪਤ ਕਰਨ ਵਾਸਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਰਖਲਾਫ ਜਿਵੇਂ ਭੜਕਾਉਣ ਦਾ ਯਤਨ ਕਰ ਰਿਹਾ, ਉਹ ਕਹਾਣੀ ਆਪ ਜੀ ਦੀ ਸੇਵਾ 'ਚ ਕਢਿਆਣੇ ਵਾਲਾ ਢਾਡੀ ਜੱਥਾ ਇਉਂ ਬਿਆਨ ਕਰਦਾ ਹੈ। ਬਾਦਸ਼ਾਹ ਨੂੰ ਕਹਿੰਦਾ ਚੱਲ ਹੋਰ ਪੈਂਦਾ, ਅਕਬਰ ਬਾਦਸ਼ਾਹ ਨੂੰ ਕਹਿੰਦਾ ਸਾਡੇ ਘਰ ਵਾਲਾ ਰਹਿੰਦਾ, ਸਾਡੇ ਘਰ ਵਾਲਾ ਰਹਿੰਦਾ ਇੱਕ ਨਫ਼ਰਤਾਂ ਦੇ ਬੀਜ ਗੱਡੀ ਲੈ ਦਿਓ ਮੈਂ ਬਣ ਜੂ ਤੁਸਾਂ ਦਾ ਮਰੀਦ, ਗੱਦੀ ਲੈ ਦਿਓ। ਛੋਟਾ ਸਤਕਾਰਿਆ ਬਾਪ ਮੇਰੇ ਮਾਰਿਆ ਮੈਨੂੰ ਛੋਟਾ ਸਤਕਾਰਿਆ, ਮੈਨੂੰ ਜਾਣ ਕੇ ਵਿਸਾਰਿਆ, ਮੈਨੂੰ ਜਾਣ ਕੇ ਵਿਸਾਰਿਆ, ਬੈਠਾ ਬਣ ਕੇ ਪਰੀਤ, ਗੱਦੀ ਲੈ ਦਿਓ ਮੈਂ ਬਣ ਜੂ ਤੁਸਾਂ ਦਾ ਮਰੀਦ, ਗੱਦੀ ਲੈ ਦਿਓ। ਮੱਥੇ ਵੀ ਟਿਕਾਉਂਦਾ, ਖੁਦਾ ਨੂੰ ਕਹਾਉਂਦਾ ਨਾਲੇ ਮੱਥਾ ਟਿਕਾਉਂਦਾ, ਅੱਲਾਹ ਖੁਦ ਨੂੰ ਕਹਾਉਂਦਾ, ਮੱਥੇ ਵੀ ਟਿਕਾਉਂਦਾ, ਖੁਦ ਨੂੰ ਕਹਾਉਂਦਾ ਨਾਲੇ
तुसां दा मरीद गद्दी लै दो तुसां दा मुरीद गद्दी लै दो तुसां दा मरीद गद्दी लै दो स्वरूप कटियाना बिना नहीं ठिकाना लिखता स्वरूप कटियाना तुसी सुलझाना तुसी सुलझाना रोले उसने शहीद गद्दी लै दो मैं बन जू तुसां दा मुरीद गद्दी लै दो मैं बन जू तुसां दा मुरीद गद्दी लै दो। ਸਨਮਾਨਯੋਗ ਗੁਰੂ ਸੰਗਤ ਜੀ, ਤੁਸੀਂ ਬਹੁਤ ਪਿਆਰ ਨਾਲ ਸੁਣਦੇ ਹੋ। ਮੈਂ ਆਪ ਜੀ ਦਾ ਕਰਜ਼ਦਾਰ ਹੈ। ਜਿੱਥੇ ਗੁਰਮੁਖ ਪਿਆਰੇ ਸਰੋਤੇ ਦੂਰ ਦੁਰਾਡੇ ਤੋਂ ਚੱਲ ਕੇ ਆਏ ਹੈ, ਆਪਣਾ ਬਹੁਤ ਵਿਅਸਤ ਜੀਵਨ ਦੇ ਵਿੱਚੋਂ ਸਨਮਾਨਯੋਗ ਪ੍ਰਬੰਧਕ ਸਾਹਿਬਾਨ ਉਹ ਸਾਰੇ ਜਣੇ ਬਹਿ ਕੇ ਸੁਣ ਰਹੇ ਆ। ਸੱਚਾਈ ਇਹ ਹੈ ਕਿ ਆਮ ਤੌਰ ਤੇ ਪ੍ਰਬੰਧਕ ਸੰਗਤ ਵਿੱਚ ਬਹੁਤ ਟਾਵੇਂ ਬੈਠਦੇ ਹੁੰਦੇ ਆ। ਜੁਬਾ ਸਿਟੀ ਦੇ ਪ੍ਰੋਗਰਾਮ ਦੇ ਵਿੱਚ ਇੱਕ ਖਾਸੀਅਤ ਹੁੰਦੀ ਹੈ ਕਿ ਤੁਸੀਂ ਸਾਰੇ ਬਹਿ ਕੇ ਗਰੀਬ ਨਵਾਜੀ ਕਰਦੇ ਹੋ। ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸਾਡੇ ਕੌਮ ਦੇ ਵਿਦਵਾਨਾਂ ਦੇ ਵਿੱਚੋਂ ਸਤਿਕਾਰਯੋਗ ਗਿਆਨੀ ਹਰਜਿੰਦਰ ਸਿੰਘ ਜੀ ਬੱਲ ਸਾਹਿਬ ਬੜੇ ਪੜ੍ਹੇ ਲਿਖੇ ਨੇ, ਬੜੇ ਚੰਗੇ ਢਾਡੀ ਬੁਲਾਰੇ ਹਨ, ਉਹ ਵੀ ਸੰਗਤ ਵਿੱਚ ਬਰਾਜੇ ਹਨ। ਮੈਂ ਦਿਲੋਂ ਸਤਿਕਾਰ ਕਰਦਾ ਹਾਂ। ਆਪਣੇ ਪ੍ਰਕਰਣ ਨੂੰ ਲਗਾਤਾਰਤਾ ਦੇਣ ਲੱਗਾ ਹਾਂ। ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੇ ਬਰਖਲਾਫ ਲੂਤੀਆਂ ਲਾਉਂਦਾ, ਬਹੁਤ ਝੂਠ ਅਵਾ ਤਬਾ ਬੋਲਦਾ, ਜੋ ਮੂੰਹ ਆਉਂਦਾ ਕੱਢ ਰਿਹਾ ਹੈ। ਮੇਰੇ ਉਸਤਾਦ ਸੱਚਖੰਡ ਵਾਸੀ ਬਾਪੂ ਸੋਹਣ ਸਿੰਘ ਸੀਤਲ ਜੀ ਅਕਸਰ ਇਹ ਗੱਲ ਕਹਿੰਦੇ ਹੁੰਦੇ ਸੀ, ਪਰਮਾਤਮਾ ਕਿਸੇ ਦੀ ਇੱਜ਼ਤ ਨਾ ਉਤਾਰੇ, ਬੰਦਾ ਕੌਣ ਹੁੰਦਾ ਕਿਸੇ ਨੂੰ ਬੇਪਤ ਕਰਨ ਵਾਲਾ। ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਆਪਣੀ ਸ਼ਬਦਾਵਲੀ ਹੈ, 520 ਅੰਗ ਦੇ ਉੱਤੇ ਗੁਰਬਾਣੀ ਦੇ ਵਿੱਚ ਲਿਖਿਆ। ਦਾਤਾ ਜੀ ਕਹਿੰਦੇ, ਜਿਸ ਪਤ ਰੱਖੈ ਸੱਚਾ ਸਾਹਿਬ, ਨਾਨਕ ਮੇਟ ਨਾ ਸਕੈ ਕੋਈ। ਜਿਹਦੀ ਰੱਬ ਇੱਜ਼ਤ ਰੱਖੇ, ਉਹਨੂੰ ਦੁਨੀਆਦਾਰ ਲੋਕ ਭਾਵੇਂ ਜੋ ਮਰਜ਼ੀ ਕਰ ਦੇਣ, ਉਹਦੀ ਇੱਜ਼ਤ ਨੂੰ ਕਦੇ ਦਾ ਨਹੀਂ ਲਾ ਸਕਦੇ, ਉਹਦੀ ਇੱਜ਼ਤ ਨੂੰ ਕਦੇ ਡੈਂਟ ਨਹੀਂ ਪਾ ਸਕਦੇ, ਕਦੇ ਕੋਈ ਖਤਰਾ ਨਹੀਂ ਪੈਦਾ ਕਰ ਸਕਦੇ। ਪ੍ਰਿਥੀ ਚੰਦ ਨੇ ਬਹੁਤ ਯਤਨ ਕੀਤੇ। ਇਹਨੇ
ਸਰੀਰਕ ਤੌਰ ਉੱਤੇ ਹੀ ਗੁਰੂ ਮਹਾਰਾਜ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਚਾਹਿਆ, ਇਹਨੇ ਸਾਹਿਤਕ ਹਮਲੇ ਵੀ ਬਹੁਤ ਕਰੇ ਸਨ। ਸਾਹਿਤਕ ਹਮਲੇ, ਪ੍ਰਿਥੀ ਚੰਦ ਇਹਦਾ ਪੁੱਤ ਬਾਬਾ ਮਨੋਹਰ ਦਾਸ ਮਿਹਰਬਾਨ, ਉਹ ਬੜਾ ਉੱਚ ਕੋਟੀ ਦਾ ਵਿਦਵਾਨ ਸੀ, ਬੜਾ ਉੱਚ ਕੋਟੀ ਦਾ ਵਿਦਵਾਨ। ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਗੋਦ ਵਿੱਚ ਹੀ ਉਹ ਪਲਿਆ ਸੀ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਉਹ ਬੜਾ ਕਰੀਬ ਰਿਹਾ। ਉਹਦੀਆਂ ਜਿਹੜੀਆਂ ਲਿਖਤਾਂ ਨੇ ਤੁਸੀਂ ਹੈਰਾਨ ਹੋਵੋਗੇ। 760 ਸਫ਼ਿਆਂ ਦਾ ਇਹਨਾਂ ਨੇ ਆਪਣਾ ਇੱਕ ਗ੍ਰੰਥ ਲਿਖ ਲਿਆ ਸੀ। 760 ਸਫ਼ਿਆਂ ਦਾ ਆਪਣਾ ਗ੍ਰੰਥ ਲਿਖ ਲਿਆ ਸੀ ਇਹਨਾਂ ਨੇ। ਇਹਨਾਂ ਦੀ ਬਾਣੀ ਜਿਹੜੀ ਹੈ ਉਹ ਅੱਜ ਵੀ ਕਈ ਸਿੱਖਾਂ ਨੂੰ ਬੜੀ ਯਾਦ ਹੈ। ਜਿਵੇਂ ਆਪਾਂ ਕਹਿ ਦਿੰਦੇ ਹਾਂ, ਸਾਰੇ ਨਸ਼ੇ ਜਹਾਨ ਕੇ ਉਤਰ ਜਾਤ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਨਹੀਂ ਹੈ, ਇਹ ਬਾਬੇ ਮਿਹਰਬਾਨ ਦੀ ਬਾਣੀ ਹੈ। ਆਮ ਤੌਰ ਦੇ ਉੱਤੇ ਆਪਾਂ ਕਈ ਗ੍ਰੰਥੀ ਸਿੰਘਾਂ ਨੂੰ ਵੇਖ ਲੈਂਦੇ ਆ, ਅਰਦਾਸ ਤੋਂ ਬਾਅਦ ਇੱਕ ਦੋਹਰਾ ਪੜ੍ਹਦੇ ਆ, ਨਾਨਕ ਨਾਮ ਜਹਾਜ਼ ਹੈ ਚੜੇ ਸੋਤਰੇ ਪਾਰ। ਇਹ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਥੋੜ੍ਹੀ ਆ, ਇਹ ਬਾਬੇ ਮਿਹਰਬਾਨ ਹੋਣਾ ਦੀ ਬਾਣੀ ਹੈ। ਇਹ ਬਾਬੇ ਮਿਹਰਬਾਨ ਹੋਣਾ ਨੇ ਬਹੁਤ ਕੁਝ ਐਸਾ ਗੁਰੂ ਨਾਨਕ ਦੇ ਨਾਮ ਥੱਲੇ ਲਿਖਿਆ। ਇਹਨਾਂ ਦੇ ਸਾਹਿਤਕ ਹਮਲੇ ਬਹੁਤ ਵੱਡੇ ਸਨ। ਇਹਨਾਂ ਦੇ ਅੱਗੇ ਅੱਗੇ ਗੱਦੀ ਜਿਹੜੀ ਚਲਦੀ ਗਈ ਹੈ, ਇਹਨਾਂ ਦੀ ਗੱਦੀ ਦੇ ਉੱਤੇ ਹੋਰ ਬਹੁਤ ਬੰਦੇ ਐਸੇ ਵਿਦਵਾਨ ਵੀ ਬੈਠੇ। ਉਹਨਾਂ ਵਿੱਚੋਂ ਬਾਬਾ ਹਰੀਆ ਜੀ, ਉਹਦਾ ਲਿਖਿਆ ਗ੍ਰੰਥ ਅੱਜ ਕੱਲ੍ਹ ਵੀ ਮੋਗੇ ਜ਼ਿਲ੍ਹੇ ਦੇ ਵਿੱਚ ਬੈਰੋ ਕੇ ਪਿੰਡ ਵਿੱਚ ਪਿਆ। ਤੇ ਇਹਨਾਂ ਵਿੱਚ ਇੱਕ ਬਾਬਾ ਬਾਲਾ ਜੀ, ਉਹਦੀਆਂ ਆਪਣੀਆਂ ਲਿਖਤਾਂ ਬਹੁਤ ਵੱਡੀਆਂ ਨੇ ਜਿਹੜੀਆਂ ਪੰਥ ਵਿੱਚ ਪ੍ਰਮਾਣਿਤ ਨੇ। ਪੰਥ ਬਹੁਤ ਸਤਿਕਾਰ ਦਿੰਦਾ ਉਹਨਾਂ ਲਿਖਤਾਂ ਨੂੰ। ਪਰ ਜਦੋਂ ਅਸੀਂ ਉਹਨਾਂ ਦੀਆਂ ਲਿਖਤਾਂ ਪੜ੍ਹਦੇ ਹਾਂ ਤੇ ਕਈ ਸਵਾਲ ਮਨ ਅੰਦਰ ਨਾ ਚਾਹੁੰਦਿਆਂ ਹੋਇਆਂ ਵੀ ਪ੍ਰਗਟ ਹੋ ਜਾਂਦੇ ਆ, ਕਿਉਂਕਿ ਅਸਲ ਔਰ ਨਕਲ ਦੋਨਾਂ ਵਿੱਚ ਲਹਿੰਦੇ ਚੜ੍ਹਦੇ ਜਿੰਨਾ ਫਰਕ ਹੁੰਦਾ ਹੈ। ਇਹਨਾਂ ਦੇ ਅੱਗੇ ਗੱਦੀ ਦੇ ਉੱਤੇ ਬਹਿਣ ਵਾਲੇ ਬੰਦਿਆਂ ਵਿੱਚੋਂ ਇੱਕ ਬਾਬਾ ਦਰਬਾਰੀ ਦਾਸ ਜੀ ਹੋਏ। ਬਾਬਾ ਦਰਬਾਰੀ ਦਾਸ, ਉਹਨੇ ਲਗਭਗ 1833 ਸਫ਼ਿਆਂ ਦਾ ਗ੍ਰੰਥ ਲਿਖਿਆ। ਉਹ ਗ੍ਰੰਥ ਵੀ ਅੱਜ ਕੱਲ੍ਹ ਬੜਾ ਮਕਬੂਲ ਹੈ। 15 ਭਗਤ ਸਾਹਿਬਾਨ ਦੇ ਜੀਵਨ ਦੀਆਂ ਪਰਚੀਆਂ ਵੀ ਲਿਖੀਆਂ ਉਹਨਾਂ ਨੇ, ਬੜੇ ਵਿਦਵਾਨ ਸਨ। ਹੁਣ ਇੱਕ ਮੇਰਾ ਛੋਟਾ ਜਿਹਾ ਸ਼ਬਦ ਜਿਹੜਾ ਮੈਂ ਮੂੰਹੋਂ ਕੱਢਣਾ ਚਾਹੁੰਦਾ, ਕੋਈ ਦਰਬਾਰ ਸਾਹਿਬ ਵਰਗੀ ਇਮਾਰਤ ਵੀ ਬਣਾ ਲਏਗਾ। ਪ੍ਰਿਥੀ ਚੰਦ ਨੇ ਬਣਾਈ ਸੀ ਦਰਬਾਰ ਸਾਹਿਬ ਵਰਗੀ ਇਮਾਰਤ। ਦਰਬਾਰ ਸਾਹਿਬ ਵਰਗੀ ਇਮਾਰਤ ਵੀ ਬਣਾ ਲਏਗਾ, 760 ਸਫ਼ਿਆਂ ਦਾ ਗ੍ਰੰਥ ਵੀ ਲਿਖ ਲਏਗਾ। ਪਰ ਸਵਾਲ ਹੈ ਕਿ ਬੰਦ ਕਟਵਾਉਣ ਵਾਲਾ ਗ੍ਰੰਥੀ ਕਿੱਥੋਂ ਲੈ ਕੇ ਆਓਗੇ? ਸਵਾਲ ਤਾਂ ਇਹ ਆ ਨਾ ਕਿ ਬੰਦ ਕਟਵਾਉਣ ਵਾਲੇ ਗ੍ਰੰਥੀ ਕਿੱਥੇ ਲੈ ਕੇ ਆਓਗੇ? ਇੱਥੇ ਸਾਡੇ ਧਰਮ ਅੰਦਰ ਬਾਣੀ ਦਾ ਤੇ ਬਾਣੀ ਪੜ੍ਹਨ ਵਾਲੇ ਦਾ ਬਹੁਤ ਸਤਿਕਾਰ ਆ। ਜੇ ਪੱਲੇ ਬਾਣੀ ਨਹੀਂ ਤਾਂ ਬਾਣਾ ਪਾਇਆ ਗਲ ਵਿੱਚ ਜਿਹੜੇ ਮਰਜ਼ੀ ਧਰਮ ਦਾ ਹੋਵੇ ਉਹ ਬੜਾ ਖਤਰਨਾਕ ਹੁੰਦਾ ਹੈ। ਇੱਕ ਉਰਦੂ ਦਾ ਸ਼ੇਰ ਚੇਤੇ ਆ ਗਿਆ, ਉਹ ਕਹਿੰਦੇ ਜਿਨਕੇ ਚਿਹਰੇ पे नकाब होते हैं उनके जुल्म बेहिसाब होते हैं। ਬਹੁਤ ਲੋਕ ਐਸੇ ਨੇ ਜਿਹੜੇ ਧਰਮ ਦਾ ਬਾਣਾ ਪਾ ਲੈਂਦੇ ਆ, ਪਰ ਧਰਮ ਦਾ ਬਾਣਾ ਆਪਣੀਆਂ ਕਰਤੂਤਾਂ ਲੁਕਾਉਣ ਵਾਸਤੇ ਪਾਉਂਦੇ ਆ। ਪ੍ਰਿਥੀ ਚੰਦ ਨੇ ਵੀ ਪਾਇਆ ਸੀ। ਪ੍ਰਿਥੀ ਚੰਦ ਨੇ ਅਕਬਰ ਬਾਦਸ਼ਾਹ ਨੂੰ ਕਿਹਾ ਵੀ ਪੰਜਵਾਂ ਗੁਰੂ ਤਾਂ ਮੈਂ ਹੈ, ਪੰਜਵਾਂ ਗੁਰੂ ਮੈਂ ਹੈ। ਮੇਰੇ ਕੋਲੇ ਵਕਤ ਨਹੀਂ, ਘੜੀ ਦੀ ਸੂਈ ਬੜਾ ਤੇਜ਼ ਭੱਜ ਰਹੀ ਹੈ। ਇੱਕ ਸਵਾਲ ਅੱਜ ਆਪ ਜੀ ਦੀ ਸੇਵਾ 'ਚ ਕਰ ਜਾਂਦਾ, ਉੱਤਰ ਆਪਾਂ ਆਉਣ ਵਾਲੇ ਦਿਨਾਂ ਵਿੱਚ ਦੇਵਾਂਗੇ। ਆਉਣ ਵਾਲੇ ਦਿਨਾਂ ਵਿੱਚ ਕੱਲ੍ਹ ਜਾਂ ਪਰਸੋਂ ਆਪਾਂ ਉੱਤਰ ਦੇ ਦਾਂਗੇ। ਸਵਾਲ ਕਰਨ ਲੱਗਾ ਹਾਂ, ਬਹੁਤ ਤਵੱਜੋ ਦੇ ਕੇ ਸੁਣਿਓ। ਅੰਦਰੋਂ ਝੰਜੋੜਨ ਵਾਲਾ ਸ਼ਬਦ ਹੈ। ਜਦੋਂ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ, ਸਾਰੇ ਜਣੇ ਕਹਿੰਦੇ ਧੰਨ ਗੁਰੂ ਰਾਮਦਾਸ, ਇਹੋ ਕਹਿੰਦੇ ਨਾ। ਜਦੋਂ ਦਰਬਾਰ ਸਾਹਿਬ ਜਾਂਦੇ ਆਪਾਂ ਕਹਿੰਦੇ ਗੁਰੂ ਰਾਮਦਾਸ ਜੀ ਦੇ ਘਰ ਮੱਥਾ ਟੇਕਣ ਆਏ ਆ। ਜਦੋਂ ਕਿ ਬੱਚੇ ਨੂੰ ਪਤਾ ਕਿ ਦਰਬਾਰ ਸਾਹਿਬ ਦਾ ਤਾਂ ਨੀਂਹ ਪੱਥਰ ਹੀ ਪੰਜਵੇਂ ਪਾਤਸ਼ਾਹ ਨੇ ਰਖਵਾਇਆ। ਸਾਈਂ ਮੀਆਂ ਵੀਰ ਵਰਗੇ ਮਹਾਂਪੁਰਖ ਮੌਜੂਦ ਸਨ ਉੱਥੇ। ਦਰਬਾਰ ਸਾਹਿਬ ਦਾ ਨੀਂਹ ਪੱਥਰ ਪੰਜਵੇਂ ਪਾਤਸ਼ਾਹ ਨੇ ਰਖਵਾਇਆ। ਸੰਪੂਰਨਤਾ ਤੱਕ ਦੀ ਕਾਰ ਸੇਵਾ ਪੰਜਵੇਂ ਪਾਤਸ਼ਾਹ ਮਹਾਰਾਜ ਨੇ ਕਰਵਾਈ, ਤੇ ਫਿਰ ਉਹਨੂੰ ਪੰਜਵੇਂ ਪਾਤਸ਼ਾਹ ਦਾ ਘਰ ਕਿਉਂ ਨਹੀਂ ਕਿਹਾ ਜਾਂਦਾ? ਬਈ ਇੱਕ ਬਹੁਤ ਵੱਡਾ ਸਵਾਲ ਹੈ। ਉਹਨੂੰ ਪੰਜਵੇਂ ਪਾਤਸ਼ਾਹ ਦਾ ਦਰਬਾਰ ਕਿਉਂ ਨਹੀਂ ਕਿਹਾ ਜਾਂਦਾ? ਉੱਥੇ ਜਾ ਕੇ ਧੰਨ ਗੁਰੂ ਅਰਜਨ ਦੇ ਮੂੰਹੋਂ ਕਿਉਂ ਨਹੀਂ ਨਿਕਲਦਾ? ਇਸ ਸਵਾਲ ਦਾ ਉੱਤਰ ਮੈਂ ਆਉਣ ਵਾਲੇ ਵਕਤ ਦਿਆਂਗਾ, ਕਿਉਂਕਿ ਅੱਜ ਘੜੀ ਦੀ ਸੂਈ ਮੈਨੂੰ ਥੋੜਾ ਡਰਾ ਰਹੀ ਹੈ। ਮੈਂ ਆਪ ਜੀ ਦੀ ਸੇਵਾ 'ਚ ਸਾਕਾ ਕਹਿ ਕੇ ਤੁਹਾਡੀ ਅਸੀਸ ਦਾ ਪਾਤਰ ਬਣਨ ਲੱਗਾ ਹਾਂ। ਸਾਕਾ ਢਾਡੀ ਕਲਾ ਦੀ ਸੁੰਦਰ ਬੰਦਗੀ ਹੈ। ਇਹਨੂੰ ਅਲੱਗ-ਅਲੱਗ ਗਾਉਣ ਦੇ ਤਰੀਕੇ ਨੇ। ਇਹ ਸਾਕੇ ਨੂੰ ਗਾਇਆ ਬਹੁਤ ਵੱਖਰੇ ਢੰਗਾਂ ਦੇ ਨਾਲ ਜਾਂਦਾ ਹੈ। ਮੈਂ ਆਪਣੇ ਸਾਥੀਆਂ ਨਾਲ ਸਾਕੇ ਨੂੰ ਲਗਭਗ 23-24 ਤਰ੍ਹਾਂ ਗਾ ਲੈਂਦਾ। 23-24 ਤਰ੍ਹਾਂ ਮੇਰੇ ਨਾਲ ਦੇ ਸਿੰਘ ਗਾ ਲੈਂਦੇ ਆ। ਤੇ ਹੁਣ ਤੁਹਾਡੀ ਸੇਵਾ ਵਿੱਚ ਜਿਹੜਾ ਇਹ ਸਾਕਾ ਕਹਿਣ ਲੱਗਿਆ, ਇਹਦੇ ਬਾਰੇ ਮੈਂ ਦੋ ਗੱਲਾਂ ਤੁਹਾਡੀ ਸੇਵਾ 'ਚ ਕਹਿ ਕੇ ਕਵਿਤਾ ਪੇਸ਼ ਕਰਵਾਉਣਾ। ਸ਼ਰਵਣ ਕਰਨਾ ਜੀ। ਅਕਬਰ ਬਾਦਸ਼ਾਹ ਨੇ ਜਦੋਂ ਕਹਾਣੀ ਸੁਣੀ ਵੀ ਇਹ ਤਾਂ ਗੁਰਗੱਦੀ ਦਾ ਮਸਲਾ ਹੈ, ਅਕਬਰ ਨੇ ਆਪਣੇ ਖਾਸ ਵਜ਼ੀਰ ਦੇ ਨਾਲ ਸਲਾਹ ਕੀਤੀ ਵੀ ਕੀ ਹੋਣਾ ਚਾਹੀਦਾ। ਉਹ ਕਹਿਣ ਲੱਗੇ ਜੀ ਇਹ ਫਕੀਰਾਂ ਦੀ ਗੱਦੀ ਦਾ ਝਗੜਾ ਆ, ਫਕੀਰਾਂ ਦੇ ਫੈਸਲੇ ਵਜ਼ੀਰ ਨਹੀਂ ਕਰ ਸਕਦੇ।
ਫਕੀਰਾਂ ਦੇ ਫੈਸਲੇ ਵਜ਼ੀਰਾਂ ਕੋਲੋਂ ਥੋੜੀ ਹੋ ਸਕਦੇ। ਇਸ ਲਈ ਇਹਨਾਂ ਨੂੰ ਕਹੋ ਵੀ ਭਾਈ ਕੋ ਨਾਮ ਜਪਣ ਵਾਲੇ ਬੰਦਿਆਂ ਦਾ ਇਕੱਠ ਬੁਲਾਓ, ਸਿਮਰਨ ਵਾਲੀਆਂ ਰੂਹਾਂ ਬਹਿ ਕੇ ਗੱਲਬਾਤ ਕਰੋ, ਨਾਲੇ ਜੋ ਵੱਡੇ ਸਤਿਗੁਰੂ ਕਰ ਗਏ ਆ ਅਸੀਂ ਉਹਨੂੰ ਕਿਵੇਂ ਚੁਣੌਤੀ ਦੇ ਸਕਦੇ ਹਾਂ। ਮੁੱਕਦੀ ਗੱਲ, ਅਕਬਰ ਬਾਦਸ਼ਾਹ ਨੇ ਪ੍ਰਿਥੀ ਚੰਦ ਦੀ ਦਰਖਾਸਤ ਨਾ ਮਨਜ਼ੂਰ ਕਰ ਦਿੱਤੀ। ਇਹਨੂੰ ਬੜੀ ਨਮੋਸ਼ੀ ਚੱਲਣੀ ਪਈ। ਪ੍ਰਿਥੀ ਚੰਦ ਨੇ ਹੁਣ ਸਕੀਮਾਂ ਲੜਾਉਣੀਆਂ ਸ਼ੁਰੂ ਕਰ ਦਿੱਤੀਆਂ ਵੀ ਮੈਂ ਕਿਸੇ ਨਾ ਕਿਸੇ ਤਰੀਕੇ ਹੱਥ ਕੰਡੇ ਵਰਤਾਂ, ਰਾਜਸੀ ਤਾਕਤ ਮੇਰੇ ਹੱਕ ਵਿੱਚ ਆ ਜਾਏ। ਇਹਨੂੰ ਹੱਥ ਪੈਰ ਮਾਰਦੇ ਇਹ ਗੱਲ ਦਾ ਪਤਾ ਲੱਗਾ ਵੀ ਅਕਬਰ ਬਾਦਸ਼ਾਹ ਦਾ ਜਿਹੜਾ ਖਾਸ ਇੱਕ ਬੰਦਾ ਹੈ, ਉਹਦੇ ਸਹੁਰੇ ਤੇ ਮੇਰੇ ਸਹੁਰੇ ਇੱਕੋ ਹੀ ਪਿੰਡ ਵਿੱਚ ਹੈ। ਉਹਦਾ ਨਾਮ ਸੀ ਸੁਲਹੀ ਖਾਨ। ਸੁਲਹੀ ਖਾਨ ਫੌਜਦਾਰ ਸੀ। ਉਹ ਫੌਜਦਾਰ ਕੀ ਹੁੰਦਾ ਦੱਸਣਾ ਚਾਹੁੰਦਾ। ਪੁਰਾਣੇ ਸਮੇਂ ਦੀ ਬੋਲੀ ਤੇ ਅੱਜ ਦੀ ਬੋਲੀ 'ਚ ਫਰਕ ਹੈ। ਉਦੋਂ ਕਹਿੰਦੇ ਹੁੰਦੇ ਸੀ ਸੂਬੇਦਾਰ, ਅੱਜ ਕੱਲ੍ਹ ਕਹਿੰਦੇ ਆ ਮੁੱਖ ਮੰਤਰੀ। ਉਦੋਂ ਕਹਿੰਦੇ ਹੁੰਦੇ ਸੀ ਕੋਤਵਾਲ, ਅੱਜ ਕੱਲ੍ਹ ਕਹਿੰਦੇ SHO। ਉਦੋਂ ਕਹਿੰਦੇ ਹੁੰਦੇ ਸੀ ਚੌਧਰੀ, ਅੱਜ ਕੱਲ੍ਹ ਕਹਿੰਦੇ ਆ ਸਰਪੰਚ। ਉਦੋਂ ਕਿਹਾ ਜਾਂਦਾ ਹੁੰਦਾ ਸੀ ਫੌਜਦਾਰ, ਅੱਜ ਦੀ ਭਾਸ਼ਾ ਵਿੱਚ ਕਹਿੰਦੇ ਨੇ DGP। ਅੱਜ ਦੀ ਭਾਸ਼ਾ 'ਚ DGP ਹੁੰਦਾ ਹੈ। ਉਹ ਜਿਹੜਾ ਉਸ ਟਾਈਮ ਦਾ DGP ਆ, ਉਹਦੇ ਸਹੁਰੇ ਹੇਰਾ ਪਿੰਡ ਵਿੱਚ ਹੈ ਤੇ ਪ੍ਰਿਥੀਏ ਦੇ ਸਹੁਰੇ ਵੀ ਹੇਰਾ ਪਿੰਡ ਵਿੱਚ ਆ। ਬੀਬੀ ਕਰਮੋ ਇਹਦੀ ਪਤਨੀ ਸੀ। ਬੀਬੀ ਕਰਮੋ ਨੇ ਵੀ ਬਹੁਤ ਲਾਲਸਾ ਮਨ ਵਿੱਚ ਰੱਖੀ ਸੀ ਵੀ ਮੈਨੂੰ ਵੀ ਮੱਥੇ ਟਿਕਣ ਜਿਵੇਂ ਮਾਤਾ ਗੰਗਾ ਜੀ ਨੂੰ ਟਿਕਦੇ ਆ। ਉਹਦੇ ਮਨ ਅੰਦਰ ਵੀ ਬੜਾ ਚਾਅ ਸੀ ਵੀ ਮੈਂ ਵੀ ਗੁਰਗੱਦੀ ਦੇ ਉੱਤੇ ਆਪਣਾ ਕਬਜ਼ਾ ਜਮਾਵਾਂ। ਤੇ ਪ੍ਰਿਥੀ ਚੰਦ ਨੇ ਆਪਣੀ ਘਰਵਾਲੀ ਨੂੰ ਆਖਿਆ, ਕਹਿੰਦਾ ਕਰਮਾਂ ਵਾਲੀਏ ਜਾਪ ਦਾ ਗੱਲ ਬਣ ਚੱਲੀ ਆ, ਮੈਂ ਸੁਲਹੀ ਖਾਨ ਨਾਲ ਯਾਰੀ ਪਾਉਣੀ ਹੈ। ਜਿੱਦਣ ਘਰੇ ਆਇਆ ਤੇ ਤੂੰ ਜੀਜਾ ਜੀ ਕਹਿ ਕੇ ਬੁਲਾਉਣਾ ਹੈ। ਆਪਣੇ ਪੁੱਤ ਮਿਹਰਬਾਨ ਨੂੰ ਕਹਿੰਦਾ ਜਦੋਂ ਫੌਜਦਾਰ ਸਾਹਿਬ ਆ ਗਏ ਭੱਜ ਕੇ ਮਾਸੜ ਜੀ ਕਹਿ ਕੇ ਮੱਥਾ ਟੇਕੀ, ਮਾਸੜ ਜੀ ਕਹਿ ਕੇ ਬੁਲਾਈ। ਆਪਣੀ ਰਿਸ਼ਤੇਦਾਰੀ ਬੜੀ ਗੂੜੀ ਪੈਣ ਲੱਗੀ ਆ। ਕੱਲ ਦੇ ਦੀਵਾਨ ਵਿੱਚ ਮੈਂ ਇੱਕ ਸ਼ਬਦ ਵਰਤਿਆ ਸੀ ਕਿ ਆਪਾਂ ਸੰਸਾਰੀ ਲੋਕ ਹੈ। ਇਸ ਸਟੇਜ ਦੇ ਉੱਤੇ ਗੱਲਾਂ ਸੰਸਾਰੀ ਲੋਕਾਂ ਦੀਆਂ ਨਹੀਂ, ਗੱਲਾਂ ਹੁੰਦੀਆਂ ਨਿਰੰਕਾਰੀ ਲੋਕਾਂ ਦੀਆਂ। ਸੰਸਾਰੀ ਬਾਤ ਹੋਰ ਹੈ ਤੇ ਨਿਰੰਕਾਰੀ ਹੋਰ ਹੈ। ਸੰਸਾਰੀ ਬੰਦੇ ਕਹਿੰਦੇ ਆ ਭੈਣ ਕਰ ਭਾਈ ਤੇ ਸਹੁਰਿਆਂ ਕਰ ਜਵਾਈ ਚੰਗਾ ਨਹੀਂ ਹੁੰਦਾ। ਮੈਂ ਕੱਲ ਦੇ ਦੀਵਾਨ 'ਚ ਕਿਹਾ ਸੀ ਭੈਣ ਕਰ ਭਾਈ ਨਾ ਰਵੇ, ਸਹੁਰਿਆਂ ਕਰ ਜਵਾਈ ਨਾ ਰਵੇ। ਅਕਸਰ ਇਹ ਸੋਚ ਹੈ ਨਾ। ਤੁਸੀਂ ਸਾਰੇ ਜਾਣਦੇ ਹੋ ਕਿ ਗੁਰੂ ਨਾਨਕ ਦੇਵ ਮਹਾਰਾਜ ਆਪਣੀ ਸਕੀ ਭੈਣ ਦੇ ਘਰ ਬੇਬੇ ਨਾਨਕੀ ਦੇ ਘਰ 15.5 ਸਾਲ ਰਹੇ। ਨਾ ਕੋਈ ਆਪ ਉਲਾਂਭਾ ਖਟਿਆ, ਨਾ ਕੋਈ ਆਪਣੀ ਭੈਣ ਨੂੰ ਉਲਾਂਭਾ ਦਵਾਇਆ। ਸਹੁਰੇ ਕਰ ਜਵਾਈ ਆਪਾਂ ਕਹਿੰਦੇ ਠੀਕ ਨਹੀਂ। ਧੰਨ ਗੁਰੂ ਰਾਮਦਾਸ ਸਾਹਿਬ ਜੀ ਦਾ ਬੀਬੀ ਭਾਨੀ ਜੀ ਦੇ ਨਾਲ ਜਦੋਂ ਆਨੰਦ ਕਾਰਜ ਹੋ ਜਾਂਦਾ ਹੈ, ਉਹ ਰਹਿੰਦਾ ਹੀ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਰਿਸ਼ਤਾ ਤੇ ਸਹੁਰੇ ਜਵਾਈ ਦਾ ਹੀ ਆ ਨਾ। ਤੇ ਇੱਕ ਰਿਸ਼ਤਾ ਹੋਰ ਆਪਾਂ ਕਹਿੰਦੇ ਆ ਸਾਡੂ ਦਾ ਰਿਸ਼ਤਾ ਚੰਗਾ ਨਹੀਂ ਹੁੰਦਾ, ਅਕਸਰ ਕਹਿ ਦਿੰਦੇ ਆ। ਪਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉਹਨਾਂ ਦੇ ਕਰਨੀ ਵਾਲੇ ਸਿੱਖਾਂ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਨਾਂ ਵੀ ਉਹਨਾਂ ਦੇ ਸਕੇ ਸਾਡੂ ਭਾਈ ਸਾਈਂ ਦਾਸ ਜੀ ਦਾ ਹੁੰਦਾ। ਭਾਈ ਸਾਈਂ ਦਾਸ ਛੇਵੇਂ ਪਾਤਸ਼ਾਹ ਜੀ ਦੇ ਵੱਡੇ ਸਾਡੂ ਸਾਹਿਬ ਲੱਗਦੇ ਸਨ। ਬਹੁਤ ਪ੍ਰੇਮ ਸੀ ਮਹਾਰਾਜ ਦਾ। ਇੱਥੋਂ ਤੱਕ ਜਿੱਦਣ ਛੇਵੇਂ ਪਾਤਸ਼ਾਹ ਦੇ ਘਰ ਵੱਡਾ ਸਾਹਿਬਜ਼ਾਦਾ ਪ੍ਰਗਟ ਹੋਇਆ, ਉਹ ਆਪਣੇ ਪਰਿਵਾਰ ਸਮੇਤ ਆਪਣੀ ਸਾਲੀ ਤੇ ਸਾਡੂ ਦੇ ਘਰ ਜਾ ਕੇ ਰਹਿੰਦੇ। ਉਹਨਾਂ ਦੇ ਵੱਡੇ ਸਾਹਿਬਜ਼ਾਦਾ ਬਾਬਾ ਗੁਰਦਿੱਤਾ ਜੀ ਦਾ ਜਨਮ ਹੀ ਆਪਣੀ ਮਾਸੀ ਦੇ ਘਰ ਵਿੱਚ ਜਾ ਕੇ ਹੁੰਦਾ। ਮੈਂ ਆਪਣੀ ਗੱਲ ਇਧਰਲੇ ਪਾਸੇ ਵੀ ਨਾ ਲੈ ਕੇ ਜਾਵਾਂ। ਸਾਡੂ ਦਾ ਰਿਸ਼ਤਾ, ਮੈਂ ਕੱਲ ਬੇਨਤੀ ਦੇ ਰੂਪ ਅੰਦਰ ਸ਼ਬਦ ਅਖੀਰ ਤੇ ਇਸ ਗੱਲ ਨੂੰ ਸਮਾਪਤੀ ਦਿੰਦਿਆਂ ਹੋਇਆ ਕਹੇ ਸਨ, ਰਿਸ਼ਤੇ ਸਾਰੇ ਚੰਗੇ ਰਹਿੰਦੇ ਆ ਜੇ ਮਨ ਚੰਗਾ ਹੋਵੇ। ਜੇ ਮਨ ਚੰਗਾ ਨਹੀਂ ਤਾਂ ਫਿਰ ਸਕੇ ਭਰਾ ਵੀ ਇੱਕ ਦੂਜੇ ਦਾ ਸਿਰ ਪਾੜ ਦਿੰਦੇ ਆ, ਸਕੀਆਂ ਭੈਣਾਂ ਵੀ ਗੁੱਤਮ ਗੁੱਤੀ ਹੋ ਜਾਂਦੀਆਂ। ਜੇ ਮਨ ਚੰਗਾ ਤਾਂ ਰਿਸ਼ਤੇ ਸਾਰੇ ਹੀ ਚੰਗੇ ਆ। ਉੱਥੇ ਫਿਰ ਸਹੁਰੇ ਕਰ ਜਵਾਈ ਵੀ ਚੰਗਾ, ਭੈਣ ਕਰ ਭਾਈ ਵੀ ਚੰਗਾ ਤੇ ਸਾਡੂ ਦਾ ਰਿਸ਼ਤਾ ਵੀ ਚੰਗਾ। ਜੇ ਮਨ ਚੰਗਾ, ਜੇ ਮਨ ਚੰਗਾ ਨਹੀਂ, ਮਨ ਵਿੱਚ ਖਟਾਸ ਆ ਗਈ, ਫਿਰ ਕੁਛ ਵੀ ਚੰਗਾ ਨਹੀਂ ਹੈ। ਜੇ ਮਨ ਚੰਗਾ ਤੇ ਫਿਰ ਸਾਰਾ ਕੁਝ ਹੀ ਚੰਗਾ ਹੈ। ਮਨ ਵਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਗੁਰੂ ਦੀ ਕਿਰਪਾ ਹੋਵੇ ਤਾਂ ਮਨ ਕਾਬੂ ਵਿੱਚ ਆਉਂਦਾ ਹੈ। ਯਾਦ ਰੱਖਣਾ, ਧਰਮ ਦੀ ਦੁਨੀਆ ਦੇ ਅੰਦਰ ਜਿੰਨਾ ਉਪਦੇਸ਼ ਹੈ ਸਾਰਾ ਮਨ ਨੂੰ ਹੀ ਕਾਬੂ ਕਰਨ ਦਾ ਹੈ। ਜੇ ਮਨ ਕਾਬੂ ਆ ਗਿਆ ਤੇ ਸਮਝ ਲਓ ਬਾਤ ਬਣ ਗਈ। ਹੁਣ ਇਹਦਾ ਮਨ ਭਟਕਦਾ ਪਿਆ ਪ੍ਰਿਥੀ ਚੰਦ ਦਾ। ਸੁਲਹੀ ਖਾਨ ਨੂੰ ਜੱਫੀ ਪਾਈ ਇਹਨੇ, ਕਹਿੰਦਾ ਨਿੱਕਾ ਜਿਹਾ ਕੰਮ ਕਰਦੇ ਮੇਰਾ। ਉਹ ਕਹਿੰਦਾ ਤੂੰ ਮੇਰਾ ਸਾਡੂ ਲੱਗਦਾ, ਦੱਸ ਕਰਾਉਣਾ ਕੀ ਆ? ਉਹ ਕਹਿੰਦਾ ਕਰਨਾ ਇਹ ਆ ਵੀ ਮੇਰੇ ਭਾਈ ਨੂੰ ਗੱਦੀ ਤੋਂ ਲਾਉਣਾ, ਉਹਨੂੰ ਜੇਲ੍ਹ ਵਿੱਚ ਸੁੱਟਣਾ ਤੇ ਮੈਨੂੰ ਗੱਦੀ ਉੱਤੇ ਬਿਠਾ ਲੈਣਾ। ਸੁਲਹੀ ਖਾਨ ਕਹਿੰਦਾ ਉਹਦਾ ਕੋਈ ਕਸੂਰ, ਕੋਈ ਉਹਦੇ ਉੱਤੇ ਦੋਸ਼, ਕੋਈ ਉਹਦੀ ਗਲਤੀ ਤਾਂ ਦੱਸ, ਮੈਂ ਫੌਜਾਂ ਚੜ੍ਹ ਦਿਆਂਗਾ ਤੇ ਭਾਈ ਇਹਨੂੰ ਫੜ ਕੇ ਲਾ ਕੇ ਆਓ। ਕੌਣ ਹੈ ਗੁਰੂ ਅਰਜਨ ਅਖਵਾਉਣ ਵਾਲਾ, ਗੁਰੂ ਅਖਵਾਉਣ ਵਾਲਾ? ਮੈਂ ਆਪਣੇ ਸਾਡੂ ਨੂੰ ਗੁਰੂ ਬਣਾਵਾਂਗਾ। ਇੱਕ ਸ਼ਬਦ ਆਪਣੇ ਮਨ ਵਿੱਚ ਹੋਰ ਵਸਾਉਣਾ, ਧਰਮ ਦੇ ਨਾਲ ਜਦੋਂ ਵੀ ਰਾਜਨੀਤੀ ਟਕਰਾਈ
ਧਰਮ ਨੂੰ ਸੋਭਾ ਮਿਲੀ ਤੇ ਰਾਜਨੀਤੀ ਦੇ ਜੁੱਤੀਆਂ ਪਈਆਂ। ਰਾਜਨੀਤੀ ਦੇ ਛਿੱਤਰ ਪੈਂਦੇ ਆ। ਕਦੇ ਵੀ ਧਰਮ ਦਾ ਝੰਡਾ ਨੀਵਾਂ ਨਹੀਂ ਹੋਇਆ ਅੱਜ ਤੱਕ। ਜਿਨ੍ਹਾਂ ਲੋਕਾਂ ਨੇ ਵੀ ਧਰਮ ਦੇ ਨਾਲ ਟੱਕਰ ਲੈਂਦਿਆਂ ਆਪਣੀ ਰਾਜਸੀ ਤਾਕਤ ਦਾ ਮੁਜ਼ਾਹਰਾ ਕੀਤਾ, ਉਹਨਾਂ ਲੋਕਾਂ ਦੇ ਸਿਰ ਸੁਆਹ ਬੜੀ ਪਈ। ਹੁਣ ਇਹ ਰਾਜਸੀ ਬੰਦਾ ਕਹਿੰਦਾ ਮੈਂ ਗੁਰੂ ਅਰਜਨ ਨੂੰ ਗੱਦੀ ਤੋਂ ਲਾਹ ਦਿਆਂਗਾ ਤੇ ਤੈਨੂੰ ਗੁਰੂ ਬਣਾ ਦਿਆਂਗਾ, ਪਰ ਇੱਕ ਗਲਤੀ ਦੱਸ ਦੇ ਉਹਦੀ ਕੋਈ, ਇੱਕ ਗਲਤੀ ਦੱਸ ਦੇ। ਗਲਤੀ ਤੇ ਆਈ ਕੋਈ ਨਹੀਂ। ਪ੍ਰਿਥੀ ਚੰਦ ਨੇ ਗਲਤੀ ਕੀ ਦੱਸੀ ਆ? ਕਹਿੰਦਾ ਮੇਰੇ ਪੁੱਤ ਨੂੰ ਉਹਨੇ ਆਪਣਾ ਗੋਦ ਲੈ ਕੇ ਪੁੱਤ ਬਣਾਇਆ ਸੀ, ਪਰ ਹੁਣ ਉਹਦੇ ਆਪਣੇ ਘਰ ਪੁੱਤਰ ਪੈਦਾ ਹੋਣ ਦੇ ਆਸਾਰ ਨੇ ਉਹਨੇ ਮੇਰੇ ਪੁੱਤ ਨੂੰ ਘਰੋਂ ਕੱਢ ਦਿੱਤਾ। ਉਹ ਕਹਿੰਦੇ ਕੋਈ ਲਿਖਤੀ ਸਬੂਤ ਤੇਰੇ ਕੋਲ, ਕੋਈ ਤੇਰੇ ਕੋਲ ਗਵਾਹ ਤੇ ਤੇਰੇ ਪੁੱਤ ਨੂੰ ਉਹਨਾਂ ਨੇ ਗੋਦ ਲਿਆ ਸੀ? ਕਹਿੰਦਾ ਨਹੀਂ ਸਬੂਤ। ਉਹ ਕਹਿੰਦਾ ਕੋਈ ਹੋਰ ਕਸੂਰ? ਇਹਨੇ ਕਸੂਰ ਦੱਸਿਆ। ਕਹਿੰਦਾ ਗੁਰੂ ਅਰਜਨ ਨੂੰ ਚੜਾਵਾ ਬਹੁਤ ਚੜਦਾ, ਉਹ ਸਰਕਾਰ ਨੂੰ ਟੈਕਸ ਨਹੀਂ ਭਰਦਾ, ਸਰਕਾਰ ਨੂੰ ਟੈਕਸ ਨਹੀਂ ਭਰਦਾ। ਟੈਕਸ ਅਗਰਾਉਣ ਦੇ ਬਹਾਨੇ ਗੁਰੂ ਅਰਜਨ ਨੂੰ ਗ੍ਰਿਫਤਾਰ ਕਰ ਲਓ। ਸੁਲਹੀ ਖਾਨ ਉਹਨੇ ਆਪਣੇ ਸਕੇ ਭਤੀਜੇ ਸੁਲਭੀ ਖਾਨ ਨੂੰ ਕਿਹਾ, ਨਾਮ ਰਲਦੇ ਮਿਲਦੇ ਆ, ਸੁਲਭੀ ਖਾਨ ਅਤੇ ਸੁਲਹੀ ਖਾਨ। ਸੁਲਭੀ ਖਾਨ ਜਿਹੜਾ ਉਹ ਭਤੀਜਾ, ਸੁਲਹੀ ਖਾਨ ਚਾਚਾ ਲੱਗਦਾ। ਆਪਣੇ ਭਤੀਜੇ ਨੂੰ ਉਹ ਸੁਨੇਹਾ ਘੱਲਦਾ ਵੀ ਤੂੰ ਜਲੰਧਰ ਗਿਆ ਹੋਇਆ, ਜਲੰਧਰ ਤੋਂ ਜਦੋਂ ਵਾਪਸ ਲਾਹੌਰ ਨੂੰ ਆਉਣਾ, ਫੌਜਾਂ ਤੇਰੇ ਨਾਲ ਹੈਗੀਆਂ, ਥੋੜ੍ਹੀਆਂ ਫੌਜਾਂ ਮੈਂ ਇੱਧਰੋਂ ਘੱਲਦਾ ਤੇ ਆਉਂਦਿਆਂ ਹੋਇਆਂ ਅੰਮ੍ਰਿਤਸਰ ਵਿੱਚ ਗੇੜਾ ਮਾਰ ਕੇ ਆਉਣਾ। ਗੁਰੂ ਅਰਜਨ ਨੂੰ ਗ੍ਰਿਫਤਾਰ ਕਰਨਾ। ਚੜਾਵਾ ਉਹਨੂੰ ਬਹੁਤ ਚੜ੍ਹਦਾ, ਲੋਕ ਮੱਥੇ ਟੇਕਦੇ ਆ, ਪਰ ਟੈਕਸ ਦੀ ਦੁੱਖੀ ਨਹੀਂ ਭਰਦੇ ਹੋ। ਹਾਲਾਂਕਿ ਧਰਮ ਅਸਥਾਨਾਂ ਦੇ ਉੱਤੇ ਜਿਹੜੀ ਮਾਇਆ ਆਉਂਦੀ ਹੁੰਦੀ ਹੈ, ਇਹ ਕਦੇ ਕਿਸੇ ਨੂੰ ਮਜਬੂਰ ਕਰਕੇ ਨਹੀਂ ਲਈ ਜਾਂਦੀ, ਕੋਈ ਸੌਦਾ ਵੇਚ ਕੇ ਥੋੜ੍ਹੀ ਲਈ ਜਾਂਦੀ। ਇੱਥੇ ਤੇ ਅਸੀਂ ਆ ਕੇ ਭੇਟ ਕਰਦੇ ਹਾਂ, ਅਰਪਣ ਕਰਦੇ ਹਾਂ, ਆਪਣੀ ਸ਼ਰਧਾ ਦੇ ਫੁੱਲ ਅਰਪਣ ਕਰਦੇ ਹਾਂ ਗੁਰੂ ਚਰਨਾਂ ਦੇ ਵਿੱਚ। ਇਹਦੇ ਉੱਤੇ ਭਲਾ ਟੈਕਸ ਕਾਹਦਾ? ਕੋਈ ਵੀ ਹਕੂਮਤ ਟੈਕਸ ਨਹੀਂ ਲਾਉਂਦੀ। ਤੁਹਾਡੇ ਇੱਥੇ ਅਮਰੀਕਾ ਸਰਕਾਰ ਦਾ ਮੈਨੂੰ ਪਤਾ ਨਹੀਂ। ਅਕਸਰ ਹੀ ਧਰਮ ਸਥਾਨਾਂ ਦੇ ਉੱਤੇ ਜਿਹੜੀ ਡੋਨੇਸ਼ਨ ਹੁੰਦੀ ਹੈ, ਡੋਨੇਸ਼ਨ ਦਾ ਵੈਸੇ ਅਰਥ ਹੁੰਦਾ ਦਾਨ, ਤੇ ਇਹ ਵੀ ਗੱਲ ਨੂੰ ਮਨ ਵਿੱਚ ਵਸਾ ਲਿਓ, ਦਾਨ ਦੇਣ ਵਾਲਾ ਵੱਡਾ ਹੁੰਦਾ ਹੈ ਤੇ ਦਾਨ ਲੈਣ ਵਾਲਾ ਛੋਟਾ ਹੁੰਦਾ ਹੈ। ਦਾਨ ਗੁਰਦੁਆਰੇ ਵਿੱਚ ਨਹੀਂ ਦਿੱਤਾ ਜਾਂਦਾ। ਗੁਰਦੁਆਰੇ ਦਾਨ ਦੇਣ ਵਾਲਾ ਕੌਣ ਜੰਮਿਆ ਦੁਨੀਆ ਦੇ ਉੱਤੇ? ਇੱਥੇ ਤੇ ਅਸੀਂ ਮੰਗਣ ਆਉਂਦੇ ਹਾਂ। ਸਗੋਂ ਇੱਥੇ ਦਾਨ ਉਹ ਹੁੰਦਾ ਕਿਸੇ ਦੇ ਪਾਟੇ ਕੱਪੜਿਆਂ ਵੱਲ ਵੇਖ ਕੇ ਤਰਸ ਆ ਗਿਆ, ਰਹਿਮ ਆ ਗਿਆ ਤੇ ਉਹਦੇ ਉੱਤੇ ਤਰਸ ਖਾ ਕੇ ਤੁਸੀਂ ਪਸੀਜ ਕੇ ਰੁਪਈਏ ਦਿੱਤੇ, ਉਹ ਹੁੰਦਾ ਦਾਨ। ਗੁਰਦੁਆਰਿਆਂ ਵਿੱਚ ਅਸੀਂ ਦਾਨ ਨਹੀਂ ਦਿੰਦੇ। ਗੁਰਦੁਆਰਿਆਂ ਵਿੱਚ ਤਾਂ ਅਸੀਂ ਆ ਕੇ ਸੁਖਣਾ ਦਸਵੰਧ ਕਾਰ ਭੇਟ ਆ ਕੇ ਅਰਪਣ ਕਰਦੇ ਹਾਂ। ਲਓ ਜੀ, ਟੈਕਸ ਦੀ ਮਾਇਆ ਅਗਰਾਉਣ ਦੇ ਬਹਾਨੇ ਸੁਲਭੀ ਖਾਨ ਨੂੰ ਹੁਕਮ ਹੋ ਗਿਆ ਕਿ ਤੂੰ ਫੌਜਾਂ ਨਾਲ ਹਮਲਾ ਕਰਨਾ। ਪ੍ਰਿਥੀ ਚੰਦ ਦੇ ਦੱਸੇ ਮੁਤਾਬਕ ਗੁਰੂ ਅਰਜਨ ਦੇਵ ਜੀ ਦੇ ਨਿਕਟ ਵਰਤੀਆਂ ਦੇ ਵਿੱਚੋਂ 3-4 ਬੰਦੇ ਨਾਲ ਫੜਨੇ, ਇੱਕ ਬਾਬਾ ਬੁੱਢਾ, ਇੱਕ ਭਾਈ ਗੁਰਦਾਸ, ਇਹਨਾਂ ਨੂੰ ਜ਼ਰੂਰ ਨਾਲ ਲੂੜ ਕੇ ਲੈ ਕੇ ਆਉਣਾ। ਰੱਬ ਦੇ ਘਰ ਦੇ ਉੱਤੇ ਹਮਲਾ ਹੋਣ ਲੱਗਾ ਹੈ। ਆਹ ਸ਼ਬਦ ਕਹਿ ਕੇ ਮੈਂ ਕਵਿਤਾ ਕਹਾਉਣਾ ਹੈ। ਯਾਦ ਰੱਖਿਓ, ਦਰਬਾਰ ਸਾਹਿਬ ਦੇ ਉੱਤੇ ਅੱਜ ਤੱਕ 16-17 ਹਮਲੇ ਹੋਏ ਆ। ਆ ਪਹਿਲਾ ਹਮਲਾ ਆ ਜਿਹੜਾ ਸੱਚਖੰਡ ਦਰਬਾਰ ਸਾਹਿਬ ਦੇ ਉੱਤੇ ਹੋਣ ਲੱਗਾ ਹੈ। ਸੁਲਭੀ ਖਾਨ ਹਾਲ ਕਰਦਾ ਜਲੰਧਰ ਤੋਂ ਚੜਿਆ। ਜਦੋਂ ਬਿਆਸਾ ਦਰਿਆ ਪਾਰ ਕਰਨ ਲੱਗਾ ਤੇ ਹਸਨ ਅਲੀ ਨੂੰ ਕਹਿੰਦਾ ਹੈ, ਹਸਨ ਅਲੀ ਉਹਦਾ ਵੱਡਾ ਥਾਣੇਦਾਰ ਹੈ, ਹਸਨ ਅਲੀ ਨੂੰ ਕਹਿੰਦਾ, ਇਹ ਜਲੰਧਰ ਦਾ ਰਹਿਣ ਵਾਲਾ ਸੀ ਹਸਨ ਅਲੀ। ਕਹਿੰਦਾ ਹਸਨ ਅਲੀ ਨਿੱਕਾ ਜਿਹਾ ਕੰਮ ਕਰਨਾ, ਲਾਹੌਰ ਨੂੰ ਜਾਂਦਿਆਂ ਉਹ ਪੰਜਵੇਂ ਗੁਰੂ ਦਾ ਡੇਰਾ ਆਪਾਂ ਲੁੱਟ ਕੇ ਲੈ ਕੇ ਜਾਣਾ। ਜਿੰਨੀ ਲੁੱਟ ਦੀ ਕਮਾਈ ਹੋ ਗਈ ਉਹ ਆਪਣੀ ਆ, ਤੇ ਗੁਰੂ ਅਰਜਨ ਨੂੰ ਆਪਾਂ ਕੈਦ ਵਿੱਚ ਪਾਉਣਾ ਤੇ ਆਪਣੇ ਚਾਚਾ ਜੀ ਦੇ ਸਾਧੂ ਸਾਹਿਬ, ਸਾਡੇ ਮਾਸੜ ਜੀ ਲੱਗਦੇ ਆ ਬਾਬਾ ਪ੍ਰਿਥੀ ਚੰਦ, ਉਹਨਾਂ ਨੂੰ ਆਪਾਂ ਗੁਰੂ ਬਣਾਉਣਾ ਹੈ। ਹਸਨ ਅਲੀ ਕਹਿੰਦਾ ਮੌਤ ਦੇ ਮੂੰਹ 'ਚ ਛਾਲਾ ਮਾਰਨ ਨੂੰ ਸਾਨੂੰ ਕਹਿੰਦੇ ਤਨਖਾਹ ਸਾਡੀ ਵਧਾਉਂਦੇ ਨੇ, ਤਨਖਾਹ ਸਾਨੂੰ ਦਿੰਦੇ ਨਹੀਂ। ਤਨਖਾਹ ਦੇ ਮਸਲੇ ਨੂੰ ਲੈ ਕੇ ਗੱਲੋ ਗੱਲੀ ਲੜਾਈ ਗਲੋ ਗਲੀ ਤੱਕ ਬਦਲ ਗਈ। ਗੱਲੋ ਗੱਲੀ ਲੜਾਈ ਗਲੋ ਗਲੀ ਤੱਕ ਬਦਲ ਗਈ ਤੇ ਦੋਨਾਂ ਪਾਸਿਆਂ ਤੋਂ ਕਿਰਪਾਨਾਂ ਨਿਕਲ ਆਈਆਂ। ਹਸਨ ਅਲੀ ਦੇ ਨਾਲ ਉਲਝਣ ਲੱਗਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਮਾਰਨ ਆਉਣ ਵਾਲਾ ਉਹ ਰਸਤੇ ਦੇ ਵਿੱਚ ਕਿਵੇਂ ਉਲਝਣ ਲੱਗਾ, ਕਿਵੇਂ ਉਹਨੂੰ ਦੰਡ ਮਿਲਣ ਲੱਗਾ। ਰੱਬ ਦੇ ਘਰ ਮੱਥਾ ਟੇਕਣ ਵਾਲੇ ਬਣੀਏ, ਕਿਤੇ ਮੱਥਾ ਲਾਉਣ ਵਾਲੇ ਨਾ ਬਣ ਜਾਈ। ਜਿਨ੍ਹਾਂ ਨੇ ਮੱਥਾ ਟੇਕਿਆ ਉਹ ਸਤਿਕਾਰੇ ਗਏ, ਜਿਹੜਾ ਮੱਥਾ ਲਾਉਣ ਆ ਰਿਹਾ ਸੀ ਉਹਦਾ ਕੀ ਹਾਲ ਹੋਣ ਲੱਗਾ। ਆਪ ਜੀ ਦੀ ਸੇਵਾ ਦੇ ਵਿੱਚ ਸਾਕੇ ਦੀ ਤਰਜ਼ ਤੇ ਗਾ ਕੇ ਜੰਡਿਆਲੇ ਵਾਲੇ 3 ਭਰਾਵਾਂ ਦਾ ਜੱਥਾ ਇਹਨੂੰ ਦੱਸਦਾ ਹੈ।
ਸਤਿਗੁਰ ਦੇ ਦਰਬਾਰ ਨੂੰ ਚੜਿਆ ਹੰਕਾਰੀ ਨੌਣਾ ਹੈ ਕਰਮ ਦਾ ਹੁਣ ਦਿਲ ਵਿੱਚ ਧਾਰੀ ਦਿਲ ਵਿੱਚ ਧਾਰੀ ਧੌਣਾ ਹੈ ਕਰ ਰੱਬ ਦਾ ਹੁਣ ਦਿਲ ਵਿੱਚ ਧਾਰੀ ਰਸਤੇ ਤੇ ਕਰਤਿਆ ਬਾਣਾ ਕਰਤਾਰੀ ਹਾਂ ਕਰਤਾਰੀ ਰਸਤੇ ਦੇ ਵਿੱਚ ਵਰਤਿਆ ਬਾਣਾ ਕਰਤਾਰੀ ਹਸਨਾਲੀ ਨਾ ਉਲਝਿਆ ਅਣਜਾਣ ਸ਼ਿਕਾਰੀ ਹਾਂ ਸ਼ਿਕਾਰੀ ਇੱਕ ਦੂਜੇ ਤੇ ਮਾਰਦੇ ਇੱਕ ਦੂਜੇ ਦੇ ਮਾਰਦੇ ਕਰਕੇ ਹੁਸ਼ਿਆਰੀ ਸੁਲਭੀ ਕਾ ਸਿਰ ਕੋਕਦੀ ਨਾ ਮੌਤ ਉਡਾਰੀ ਮੌਤ ਉਡਾਰੀ ਸੁਲਭੀ ਕਾ ਸਿਰ ਕੋਕਦੀ ਨਾ ਮੌਤ ਉਡਾਰੀ ਹਸਨ ਅਲੀ ਤੋਂ ਨੇ बनती तैयारी हाँ तैयारी हसने अली तो गुरारे बनती तैयारी देना कैसे उठया तर होया भिखारी होया भिखारी होया भिखारी ਆਉਂਦਾ ਸੀ ਚੜ੍ਹਾਈ ਕਰ ਗੁਰੂ ਦਰਬਾਰ ਉੱਤੇ ਰਸਤੇ 'ਚ ਗੁੱਗਾ ਉਹਦਾ ਪੂਜਿਆ ਦਤਾਰ ਨੇ ਬਿਨਾਂ ਸੇਮੀਆਂ ਗੁੱਗਾ ਪੂਜਿਆ ਗਿਆ
ਹਸਨ ਅਲੀ ਦੇ ਹੱਥੋਂ, ਆਪਣੇ ਜਰਨੈਲ ਹੱਥੋਂ ਮਾਰਿਆ ਗਿਆ। ਘੜੀ ਦੀ ਸੂਈ ਨੇ ਆਪਣਾ ਪੰਧ ਤੈਅ ਕਰ ਲਿਆ। ਇਸ ਲਈ ਹੁਣ ਇਸ ਪ੍ਰਕਰਨ ਨੂੰ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਇੱਥੋਂ ਸ਼ੁਰੂ ਕਰਾਂਗੇ। ਸਾਰੀ ਸੰਗਤ ਨੇ ਪਿਆਰ ਨਾਲ ਸੁਣਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਗਲਤੀਆਂ ਸਾਡੀਆਂ ਨੇ, ਚੰਗੀਆਂ ਗੱਲਾਂ ਗੁਰੂ ਸਾਹਿਬ ਦੀਆਂ ਨੇ। ਸਾਡੀਆਂ ਗਲਤੀਆਂ ਨੂੰ ਮੁਆਫ ਕਰਦੇ ਹੋਏ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਢਾਡੀ ਸਰੂਪ ਸਿੰਘ ਜੀ ਕੜਿਆਣਾ ਤੇ ਉਹਨਾਂ ਦੇ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਗੁਰ ਇਤਿਹਾਸ ਅਰਪਣ ਕਰਾਇਆ। ਸੋ ਅੱਜ ਇਹ ਦੀਵਾਨ ਦੀ ਸਮਾਪਤੀ ਹੈ ਜੀ। ਆਓ ਅਰਦਾਸ ਵਿੱਚ ਜੁੜਦੇ ਹਾਂ। ਉਸ ਉਪਰੰਤ ਹੁਕਮਨਾਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੈ ਸੂਤਰ ਤਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਾਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਤੇ ਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜੇ ਡਿਠਾ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਕਰਨਾ ਨਿਧ ਆਵੇ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਿਦਾਰ ਕਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ 40 ਮੁਕਤੀਆਂ ਹਟੀਆਂ ਜਪੀਆਂ ਤਪੀਆਂ। ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ। ਦੇਖ ਚਲਾਈ ਤੇਗ ਵਾਹੀ ਦੇਖ ਕੇ ਅੰਡਟ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ। ਬੰਦ ਬੰਦ ਕਟਵਾਏ। ਖੋਪਰੀਆਂ ਲੋਹਾਈਆਂ ਚੜਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਰਵਾਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ। ਪ੍ਰਥਮ ਹੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਂਜ ਪੰਥ ਕੀ ਜੀ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ। ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗਿਆ ਟਲ। ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਾਨੀ ਵਾ ਮਤ ਉੱਚੀ। ਮਤ ਪਾਦੇ ਰਾਖਿਆ ਆਪ ਅਕਾਲ ਪੁਰਖ ਵਾਹਿਗੁਰੂ। ਆਪਣੇ ਪੰਥ ਦੇ ਸਦਾ ਸਹਾਈ ਦਤਾਰ ਪਿਤਾ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਜੀ। ਖੁੱਲੇ ਦਰਸ਼ਨ ਦਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸਤਿਗੁਰੂ ਜੀਓ। ਆਪ ਜੀ ਦੇ ਚਰਨ ਕਮਲਾਂ ਅੰਦਰ ਅਰਦਾਸ ਬੇਨਤੀ ਹੈ ਜੀ। ਪਾਤਸ਼ਾਹ ਜੀਓ ਸ਼ਾਮਾਂ ਦੇ ਟਾਈਮ ਆਪ ਜੀ ਦੇ ਹਜ਼ੂਰ
ਸੋ ਦਰ ਰਹਿਰਾਸ ਸਾਹਿਬ ਜੀ ਦੇ ਪਾਠ, ਰੱਬੀ ਬਾਣੀ ਦੇ ਕੀਰਤਨ ਹੋਏ, ਕਥਾ ਵਿਚਾਰਾਂ ਹੋਈਆਂ, ਢਾਡੀ ਵਾਰਾਂ ਗਾਈਆਂ ਗਈਆਂ। ਪਾਤਸ਼ਾਹ ਜੀ ਉਹ ਬਾਣੀ ਪੜ੍ਹਦਿਆਂ, ਸੇਵਾ ਕਰਦਿਆਂ, ਆਪ ਜੀ ਦੇ ਚਰਨ ਪਰਸਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ, ਸਰਬੱਤ ਸੰਗਤ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਲਾਉਣੇ, ਘਰ ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਸੰਗਤ ਦੀਆਂ ਤਿਲ ਫੁੱਲ ਪਟਾਵਾਂ ਦਰ ਤੇ ਪ੍ਰਵਾਨ ਕਰਨੀਆਂ, ਕਾਰੋਬਾਰਾਂ ਵਿੱਚ ਵਾਧੇ ਕਰਨੇ, ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ, ਸਰਬੱਤ ਨੂੰ ਦੇ ਆਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ, ਸ਼ੁਭ ਭਾਵਨਾਵਾਂ ਪੂਰਨ ਕਰਨੀਆਂ ਜੀ। ਨਾਮ ਬਾਣੀ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਜਿਨ੍ਹਾਂ ਸੰਗਤਾਂ ਵੱਲੋਂ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਜਾ ਰਹੀ, ਸੇਵਾ ਦਰ ਤੇ ਪ੍ਰਵਾਨ ਕਰਨੀ। ਇਲਾਹੀ ਅਤੇ ਦਰਗਾਹੀ ਫਰਮਾਨ, ਹੁਕਮਨਾਮੇ ਬਖਸ਼ਿਸ਼ ਕਰੋ ਅਤੇ ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰੋ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤੇ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈਆ ਕਾਲ ਕੀ, ਤਬੈ ਚਲਾਇਓ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ, ਜੋ ਪ੍ਰਭ ਕੋ ਮਿਲਬੋ ਚਾਹੇ, ਖੋਜ ਸ਼ਬਦ ਮੈਂ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ। ਖੁਆਰ ਹੋਏ ਸਾ ਮਿਲेंगे, ਬਚੇ ਸ਼ਰਨ ਜੋ, ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੇ। ਜੋ ਸ਼ਰਦਾ ਕਰ ਸੇਵੰਦੇ, ਗੁਰ ਪਾਰਿ ਉਤਾਰਨ, ਖੰਡਾ ਜਾਂ ਕੇ ਹਾਥ ਮੈਂ, ਕਲਗੀ ਸੋ ਹੈ। ਸੋ ਹਮਰੀ ਰਖਿਆ ਕਰੇ, ਗੁਰ ਕਲਗੀ ਧਾਰ ਜਗ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡਾਉਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਾਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਚੌਥਾ। ਹਰ ਨਾਮਾ ਹਰ ਰੰਗ ਹੈ, ਹਰ ਰੰਗ ਮੰਜੀਠੈ ਰੰਗ। ਗੁਰ ਤੁਠੈ ਹਰ ਰੰਗ ਚਾੜਿਆ, ਫਿਰ ਬਾਹੁੜ ਨਾ ਹੋਵੀ ਭੰਗ। ਹਰ ਨਾਮਾ ਹਰ ਰੰਗ ਹੈ, ਹਰ ਰੰਗ ਮੰਜੀਠੈ ਰੰਗ। ਗੁਰ ਤੁਠੈ ਹਰ ਰੰਗ ਚਾੜਿਆ, ਫਿਰ ਬਾਹੁੜ ਨਾ ਹੋਵੀ ਭੰਗ। ਮੇਰੇ ਮਨ ਹਰ ਰਾਮ ਨਾਮ ਕਰ ਰੰਗ। ਗੁਰ ਤੁਠੈ ਹਰ ਉਪਦੇਸਿਆ, ਹਰ ਭੇਟਿਆ ਰਾਉ ਨਿਸੰਗ ਰਹਾਉ।
ਮੁੰਦ ਇਆਣੀ ਮਨਮੁਖੀ ਫਿਰ ਆਵਣ ਜਾਣਾ ਅੰਗ। ਹਰ ਪ੍ਰਭ ਚਿਤਨਾ ਆਇਓ ਮਨ ਦੂਜਾ ਭਾਵ ਸਹਿਲੰ। ਹਮ ਮੈਲ ਭਰੇ ਦੁਹ ਚਾਰਿਆ ਹਰ ਰਾਖੋ ਅੰਗੀ ਅੰਗ। ਗੁਰ ਅੰਮ੍ਰਿਤ ਸਰ ਨਵ ਲਾਇਆ ਸਭ ਲਾਥੇ ਕਿਲ ਵਿਖ ਪੰਗ। ਹਰ ਦੀਨਾ ਦੀਨ ਦਇਆਲ ਪ੍ਰਭ ਸਤ ਸੰਗਤ ਮਿਲਹੁ ਸੰਗ। ਮਿਲ ਸੰਗਤ ਹਰ ਰੰਗ ਪਾਇਆ ਜਨ ਨਾਨਕ ਮਨ ਤਨ ਰੰਗ। ਹਰ ਦੀਨਾ ਦੀਨ ਦਇਆਲ ਪ੍ਰਭ ਸਤ ਸੰਗਤ ਮਿਲਹੁ ਸੰਗ। ਮਿਲ ਸੰਗਤ ਹਰ ਰੰਗ ਪਾਇਆ ਜਨ ਨਾਨਕ ਮਨ ਤਨ ਰੰਗ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹਿਲਾ ਰਾਗ ਗੌੜੀ ਦੀਪਕੀ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੈ ਘਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ ਤਿਤ ਕਰ ਗਾਵੋ। ਸੋਹਿਲਾ ਸਿਵਰੋ ਸਿਰਜਣਹਾਰੋ ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ। ਹਮ ਵਾਰੀ ਜਿਸ ਸੋਹਿਲਾ ਸਦਾ ਸੁਖ ਹੋਇ ਰਹਾਓ। ਨਿਤ ਨਿਤ ਜੀਅੜੇ ਸੰਭਾਲੇ ਦੇਖੇਗਾ ਦੇਵਨਹਾਰ। ਤੇਰੇ ਦਾਨੇ ਕੀਮਤ ਨਾ ਪਵੈ ਤਿਸ ਦਾਤੇ ਕਉਣ ਸੁਮਾਰ। ਸੰਬਤ ਸਾਹਾ ਲਿਖਿਆ ਮਿਲ ਕਰ ਪਾਓ ਤੇਲ। ਦੇਵ ਸੱਜਣ ਅਸੀਂ ਸੜਿਆ ਜਿਉ ਹੋਵੈ ਸਾਹਿਬ ਸਿਓ ਮੇਲ। ਘਰ ਘਰ ਇਹੋ ਪਾਉਚਾ ਸਦੜੇ ਨਿਤ ਪਵਨ। ਸਦਨਹਾਰਾ ਸਿਮਰੀਐ ਨਾਨਕ ਸੇ ਦੇ ਆਵਨ। ਰਾਗ ਆਸਾ ਮਹੱਲਾ ਪਹਿਲਾ। ਛੇ ਘਰ ਛੇ ਗੁਰ ਛੇ ਉਦੇਸ। ਗੁਰ ਗੁਰ ਏਕੋ ਵੇਸ ਅਨੇਕ ਬਾਬਾ। ਜੈ ਘਰ ਕਰਤੇ ਕੀਰਤ ਹੋਏ ਸੋ ਘਰ ਰਾਖ ਉਡਾਈ ਤੋਇ ਰਹਾਉ। ਵਿਸਵੇ ਚਸਿਆ ਘੜੀਆ ਪੈਰਾ ਥਿਤੀ ਵਾਰੀ ਮਾਂ ਹੋਆ। ਸੂਰਜ ਕੋ ਰੁਤ ਅਨੇਕ ਨਾਨਕ ਕਰਤੇ ਕੇ ਕੇਤੇ ਵੇਸ। ਰਾਗ ਧਨਾਸਰੀ ਮਹੱਲਾ ਪਹਿਲਾ। ਗਗਨ ਮੈਂ ਥਾਲ ਰਵ ਚਲ ਦੀਪਕ ਬਨੇ। ਤਾਰਕਾ ਮੰਡਲ ਜਨਕ ਮੋਤੀ। ਧੂਪ ਮਲ ਆਨ ਲੋ ਪਵਨ ਚਵਰੋ ਕਰੇ। ਸਗਲ ਬਨ ਰਾਏ ਫੂਲੰਤ ਜੋਤੀ। ਕੈਸੀ ਆਰਤੀ ਹੋਏ ਪਾਉ ਖੰਡਨਾ ਤੇਰੀ ਆਰਤੀ। ਅਨਹਤਾ ਸ਼ਬਦ ਵਾਜੰਤ ਭੇਰੀ ਰਹਾਉ। ਸਹਸ ਤਵ ਨੈਨ ਨਨ ਨੈਨ ਹੈ ਤੋਹਿ ਕਾਉ। ਸਹਸ ਮੂਰਤ ਨਨਾ ਏਕ ਤੋਹੀ। ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ। ਸਹਸ ਤਵ ਗੰਧ ਉਚਲਤ ਮੋਹੀ। ਸਭ ਮੈਂ ਜੋਤ ਜੋਤ ਹੈ ਸੋਏ। ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ। ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦੋ ਮਨੋ ਅੰਦਿਨੋ ਮੋਹਿ ਆਹੇ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰੰਕਾ ਹੋਏ। ਜਾਤੇ ਤੇਰੇ ਨਾਏ ਵਾਸਾ। ਰਾਗ ਗੌੜੀ ਪੂਰਬੀ ਮਹੱਲਾ ਚੌਥਾ। ਕਾਮ ਕਰੋਧ ਨਗਰ ਵੋ ਪਰਿਆ। ਮਿਲ ਸਾਧੂ ਖੰਡਲ ਖੰਡਾ ਹੈ। ਪੂਰਬ ਲਿਖਤ ਲਿਖੇ ਗੁਰ ਪਾਇਆ। ਮਨ ਹਰ ਲਿ ਮੰਡਲ ਮੰਡਾ ਹੈ। ਕਰ ਸਾਧੂ ਅੰਜੁਲੀ ਪੁਨ ਵੱਡਾ ਹੈ। ਕਰ ਡੰਡਾਉਤ ਪੁਨ ਵੱਡਾ ਹੈ ਰਹਾਉ। ਸਾਕਤ ਹਰ ਸਾਧਨਾ ਜਾਣਿਆ। ਤਿਨ ਅੰਤਰ ਹਉ ਮੈਂ ਕੰਡਾ ਹੈ। ਜਿਉ ਜਿਉ ਚਲਹਿ ਚੁਵੈ ਦੁਖ ਪਾਵਹਿ। ਜਮ ਕਾਲ ਸਹਿ ਸਿਰ ਡੰਡਾ ਹੈ। ਹਰ ਜਨ ਹਰ ਹਰ ਨਾਮ ਸਮਾਣੇ। ਦੁਖ ਜਨਮ ਮਰਨ ਪਾਉ ਖੰਡਾ ਹੈ। ਅਵਿਨਾਸੀ ਪੁਰਖ ਪਾਇ ਪਰਮੇਸ਼ਰ ਬਹੁ ਸੋਭ ਖੰਡ ਬ੍ਰਹਮੰਡਾ ਹੈ। ਹਮ ਗਰੀਬ ਮਸਕੀਨ ਪ੍ਰਭ ਤੇਰੇ। ਹਰ ਰਾਖ ਰਾਖ ਵਡ ਵੱਡਾ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ। ਹਰ ਨਾਮੇ ਹੀ ਸੁਖ ਮੰਡਾ ਹੈ। ਰਾਗ ਗੌੜੀ ਪੂਰਬੀ ਮਹੱਲਾ ਪੰਜਵਾ। ਕਰੋ ਬੇਨੰਤੀ ਸੁਣੋ ਮੇਰੇ ਮੀਤਾ। ਸੰਤ ਟਹਿਲ ਕੀ ਬੇਲਾ। ਇਹਾਂ ਖਾਟ ਚਲੋ ਹਰ ਲਾਹਾ। ਆਗੈ ਵਸਨ ਸੁਹੇਲਾ।
ਆਉਦ ਘਟੈ ਦਿਨ ਸੁਰੈਣਾ ਰੇ। ਮਨ ਗੁਰ ਮਿਲ ਕਾਜ ਸਵਾਰੇ ਰਹਾਉ। ਇਹੋ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ। ਜਿਸ ਹੈ ਜਗਾਏ ਪੀ ਆਵੈ ਇਹੋ ਰਸ ਅਕਥ ਕਥਾ ਤਿਨ ਜਾਨੀ। ਜਾ ਕੋ ਆਏ ਸੋਈ ਬਿਹਾਜੋ ਹਰ ਗੁਰ ਤੇ ਮਨ ਹੈ ਵਸੇਰਾ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ ਬਾਹਰ ਨਾ ਹੋਏ ਗੋ ਫੇਰਾ। ਅੰਤਰ ਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ ਮੁਖ ਕਰ ਸੰਤਨ ਕੀ ਤੂਰੇ। ਅੰਤਰ ਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ ਮੁਖ ਕਰ ਸੰਤਨ ਕੀ ਤੂਰੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ ਅਰਦਾਸ ਹਮਾਰੀ ਜਿਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨਾ ਜਾਣੇ ਮੇਰਾ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਿ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜੇ ਡਿਠਾ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਕਰਨਾਉ ਨਿਧ ਆਵੇ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਕਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਹੇ ਨਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨਿਉਟਿਆਂ ਦੀ ਓਟ ਸਤਿਗੁਰੂ ਜੀ। ਆਪ ਜੀ ਦੇ ਚਰਨ ਕਮਲਾਂ ਅੰਦਰ ਅਰਦਾਸ ਬੇਨਤੀ ਹੈ ਜੀ। ਆਪ ਜੀ ਦੇ ਹਜੂਰ 16 ਸਾਹਿਬ ਦੀ ਬਾਣੀ ਦੇ ਪਾਠ ਕੀਤੇ ਗਏ। ਆਪ ਜੀ ਦੇ ਸਰੂਪ ਦੀ ਟਹਿਤ ਸੇਵਾ ਕੀਤੀ ਗਈ। ਬਾਣੀ ਪੜ੍ਹਦਿਆਂ ਸੇਵਾ ਕਰਦਿਆਂ ਆਪ ਜੀ ਦੇ ਚਰਨ ਪਰਸਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ। ਆਪ ਜੀ ਦੇ ਸੁਖ ਆਸਨ ਤਿਆਰ ਹਨ। ਸੁਖ ਆਸਨਾਂ ਤੇ ਬਿਰਾਜਮਾਨ ਹੋਵੋ ਜੀ। ਸੰਗਤਾਂ ਨੂੰ ਖੁਸ਼ੀਆਂ ਬਖਸ਼ਿਸ਼ ਕਰੋ। ਅੰਮ੍ਰਿਤ ਵੇਲੇ ਫੇ ਦਰਸ਼ਨ ਦਿਦਾਰੇ ਦੇ ਕੇ ਨਿਹਾਲ ਕਰਨਾ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਜਿੱਥੈ ਜਾਏ ਬਹੈ ਮੇਰਾ ਸਤਿਗੁਰੂ ਸੋ ਥਨ ਸੁਹਾਵਾ। ਰਾਮ ਰਾਜੇ ਗੁਰ ਸਿੱਖੀ ਸੋ ਥਾਨ ਪਾਲਿਆ। ਲੈ ਧੁਰਮੁਖ ਲਾਵਾਂ ਧੁਰਮੁਖ ਲਾਵਾਂ ਗੁਰ ਸਿੱਖਾਂ ਕੀ ਕਾਲ ਥਾਏ। ਜਿਨ ਹਰ ਨਾਮ ਤੇ ਆਵਾਂ ਨਾਮ ਤੇ ਆਵਾਂ। ਜਿਨ ਨਾਨਕ ਸਤਿਗੁਰ ਪੂਜ ਤਿਨ ਹਰ ਪੂਜ ਕਰਾਵਾਂ। ਵਿਸਰ ਨਾਹੀ ਦਾਤਾਰ ਵਿਸਰ ਆਪਣਾ ਨਾਮ